ਸਰਦਾਰ ਰਾਜਵਿੰਦਰ ਸਿੰਘ ਰਾਹੀ ਸਾਡੇ ਨਾਲ ਇਸ ਵਕਤ ਲਾਈਨ ਤੇ ਬਣੇ ਹੋਏ ਨੇ ਜੀ ਆਇਆਂ ਨੂੰ ਜੀ ਪ੍ਰੋਗਰਾਮ ਕੌਮੀ ਆਵਾਜ਼ ਦੇ ਵਿੱਚ। ਸਤਿ ਸ੍ਰੀ ਅਕਾਲ ਜੀ, ਕੌਮੀ ਆਵਾਜ਼ ਦੇ ਸਰੋਤਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਰਾਜਵਿੰਦਰ ਜੀ, ਤੁਸੀਂ ਇਸ ਤੋਂ ਪਹਿਲਾਂ ਕਿਤਾਬ ਲਿਖ ਚੁੱਕੇ ਹੋ ਪਾਸ਼ ਦੇ ਸੰਬੰਧ ਦੇ ਵਿੱਚ, ਜਿੱਥੇ ਪਾਸ਼ ਰਹਿੰਦਾ ਹੈ। ਸੋ ਖਾਸ ਤੌਰ ਦੇ ਉੱਤੇ ਤੁਸੀਂ ਨੈਕਸਲਾਈਟ ਲਹਿਰ ਦੇ ਵਿੱਚ ਪਿਛੋਕੜ ਹੋਣ ਸਦਕਾ ਤੁਸੀਂ ਪਾਸ਼ ਨੂੰ ਨੇੜਿਓਂ ਵੀ ਜਾਣਦੇ ਹੋ, ਇਸੇ ਸਦਕਾ ਤੁਸੀਂ ਪਾਸ਼ ਦੇ ਸੰਬੰਧ ਦੇ ਵਿੱਚ ਕਿਤਾਬ ਲਿਖੀ ਹੈ। ਅਸੀਂ ਜਾਣਨਾ ਚਾਹਾਂਗੇ ਕਿ ਪਾਸ਼ ਬਾਰੇ ਚਰਚਾ ਬੜੀ ਛਿੜਦੀ ਰਹਿੰਦੀ ਹੈ ਅਤੇ ਵੱਖ ਵੱਖ ਸਮਿਆਂ 'ਤੇ ਅਖਬਾਰਾਂ ਰਸਾਲਿਆਂ ਦੇ ਵਿੱਚ ਉਹਨਾਂ ਦਾ ਜ਼ਿਕਰ ਆਉਂਦਾ ਰਹਿੰਦਾ ਹੈ। ਕੁਛ ਸੰਖੇਪ ਜਿਹਾ ਪਾਸ਼ ਦੇ ਬਾਰੇ ਦੱਸੋ। ਦੇਖੋ ਜੀ, ਜਿਹੜਾ ਪਾਸ਼ ਆ, ਇਹਦੀ ਚਰਚਾ 1988 ਤੋਂ ਬਾਅਦ ਬਹੁਤ ਜ਼ਿਆਦਾ ਹੋਈ ਆ ਜੀ। ਇਹਦੀ ਚਰਚਾ ਦਾ ਮੁੱਖ ਕਾਰਨ ਹੈ, ਖੱਬੇ ਪੱਖੀਆਂ ਵੱਲੋਂ ਵੀ ਇਹਦੀ ਬਹੁਤ ਜੈ ਜੈਕਾਰ ਕੀਤੀ ਗਈ ਆ ਜੀ, ਤੇ ਨਾਲ ਹੀ ਸਰਕਾਰੀ ਮੀਡੀਆ ਵੱਲੋਂ ਵੀ ਇਹਦੀ ਬਹੁਤ ਜੈ ਜੈਕਾਰ ਕੀਤੀ ਗਈ ਆ। ਕਈ ਇਹਦੇ ਪਾਠਕਾਂ ਨੂੰ, ਕਈ ਉਹਦੇ ਪ੍ਰਸ਼ੰਸਕਾਂ ਨੂੰ ਦੁੱਖ ਹੁੰਦਾ ਜਦੋਂ ਅਸੀਂ ਕਹਿੰਦੇ ਸਰਕਾਰੀ ਮੀਡੀਆ ਵੱਲੋਂ ਪਾਸ਼ ਨੂੰ ਬਹੁਤ ਚੱਕਿਆ ਗਿਆ, ਪਾਸ਼ ਦੀ ਬਹੁਤ ਜੈ ਜੈਕਾਰ ਕੀਤੀ ਗਈ ਜੀ, ਉਹਨੂੰ ਦੁੱਖ ਹੁੰਦਾ। ਇਹਦੇ ਕਾਰਨ ਨੇ ਬਹੁਤ। ਇਹਦੇ ਬਾਰੇ ਮੈਂ ਪਾਸ਼ ਦੀ ਜਿਹੜੀ ਕਿਤਾਬ ਲਿਖੀ ਹੈ ਜਿੱਥੇ ਪਾਸ ਰਹਿੰਦਾ ਹੈ, ਉਹਦੇ ਵਿੱਚ ਵੀ ਜ਼ਿਕਰ ਕੀਤਾ ਹੈ। ਪਿੱਛੇ ਜੀ ਮੇਰੀ ਕਿਤਾਬ ਆਈ ਹੈ ਸੰਤ ਰਾਮ ਉਦਾਸੀ ਸਿਮਰਤੀ ਗ੍ਰੰਥ, ਉਹਦੇ ਵਿੱਚ ਵੀ ਮੈਂ ਸਮੁੱਚੀ ਲਹਿਰ ਦਾ, ਨਕਸਲਵਾੜੀ ਲਹਿਰ ਦਾ, ਤੇ ਉਹਦੇ ਵਿੱਚ ਜਿਹੜੇ ਕਵੀਆਂ ਨੇ ਪਾਰਟਿਸਪੇਟ ਕੀਤਾ ਜਾਂ ਉਹ ਲਹਿਰ ਨਾਲ ਜੁੜ ਕੇ ਕਵੀ ਉੱਭਰ ਕੇ ਸਾਹਮਣੇ ਆਏ ਨੇ, ਉਹਨਾਂ ਦਾ ਕਾਫੀ ਮੁਲਾਂਕਣ ਕੀਤਾ। ਉਹਦੇ ਵਿੱਚ ਵੀ ਪਾਸ਼ ਦਾ ਕਾਫੀ ਵੇਰਵੇ ਭਰਪੂਰ ਜ਼ਿਕਰ ਹੈ ਜੀ। 1970 ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਨਕਸਲਵਾੜੀ ਲਹਿਰ ਚੱਲੀ ਜੀ, ਤਾਂ ਇਹਨੇ ਪੰਜਾਬ ਦੀ ਜਿਹੜੀ ਇੱਕ ਸਿੱਖ ਕਿਸਾਨੀ ਕਹਿ ਲਓ, ਸਿੱਖ ਕਿਸਾਨੀ ਨੂੰ, ਸਿੱਖ ਨੌਜਵਾਨ ਨੂੰ ਇੱਕ ਬਹੁਤ ਵੱਡਾ ਹੁਲਾਰਾ ਦਿੱਤਾ। ਉਹ ਜਿਹੜੇ ਪੰਜਾਬ ਦੀ ਸਿੱਖ ਕਿਸਾਨੀ ਸੀ, ਆਮ ਤੌਰ ਤੇ ਦੇਖਦੇ ਹਾਂ ਅਸੀਂ, ਉਹ ਚ ਬਹਾਦਰੀ, ਨਾਇਕ ਤਬ ਤੇ ਜਬਰ ਜ਼ੁਲਮ ਦੇ ਵਿਰੁੱਧ ਲੜਨ ਦੀ ਜਿਹੜੀ ਗੁਰੂ ਸਾਹਿਬ ਨੇ ਉਹਦੇ ਅੰਦਰ ਸਪਿਰਿਟ ਭਰੀ ਆ ਜੀ, ਤਾਂ ਜਦੋਂ ਵੀ ਕੋਈ ਲਹਿਰ ਜਬਰ ਜ਼ੁਲਮ ਦੇ ਵਿਰੁੱਧ ਚੱਲਦੀ ਆ ਤਾਂ ਸਿੱਖ ਜਿਹੜੀ ਕਿਸਾਨੀ ਹੈ ਜਾਂ ਸਿੱਖ ਭਾਈਚਾਰਾ ਉਸ ਲਹਿਰ ਦੇ ਵਿੱਚ ਵੱਧ ਚੜ ਕੇ ਸ਼ਮੂਲੀਅਤ ਕਰਦਾ ਹਮੇਸ਼ਾ ਹੀ। ਜਿਵੇਂ ਕਿ ਗਦਰ ਲਹਿਰ ਦੀ ਆਪਾਂ ਪਹਿਲਾਂ ਤੁਸੀਂ ਗੱਲ ਕੀਤੀ ਆ, ਗਦਰ ਲਹਿਰ ਦੇ ਵਿੱਚ ਵੀ 90% ਤੋਂ ਵੱਧ ਸਿੱਖਾਂ ਦੀਆਂ ਕੁਰਬਾਨੀਆਂ ਤੇ ਸਿੱਖਾਂ ਵੱਲੋਂ ਇਹ ਲਹਿਰ ਸ਼ੁਰੂ ਕੀਤੀ ਗਈ ਸੀ ਜੀ। ਉਸੇ ਤਰ੍ਹਾਂ ਜਦੋਂ ਨਕਸਲਵਾੜੀ ਲਹਿਰ ਸ਼ੁਰੂ ਹੋਈ ਤਾਂ ਪੰਜਾਬ ਦੇ ਜਿਹੜੇ ਸਿੱਖ ਨੌਜਵਾਨ ਸੀ ਬਹੁਤ ਵੱਡੀ ਗਿਣਤੀ 'ਚ ਸ਼ਾਮਿਲ ਹੋਏ ਜੀ। ਪਾਸ਼ ਦਾ ਪਿੰਡ ਨਕੋਦਰ ਕੋਲੇ ਤਲਵੰਡੀ ਸਲੇਮ ਆ ਜੀ, ਉਸ ਸਮੇਂ ਹਜੇ ਬਹੁਤ ਸਾਰੇ ਨੌਜਵਾਨ ਵੀ ਨਕਸਲਵਾੜੀ ਲਹਿਰ 'ਚ ਸ਼ਾਮਿਲ ਹੋਏ ਤੇ 8-9 ਕਵੀ ਨੇ ਨਕਸਲਵਾੜੀ ਲਹਿਰ ਦੇ, ਜਿਹਨਾਂ ਨੇ ਉਸ ਮੌਕੇ ਬੜੀ ਤੱਤੀ, ਬੜੀ ਕਰੜੀ ਹਕੂਮਤ ਨੂੰ ਬੰਗਾਰਨ ਵਾਲੀ ਕਵਿਤਾ ਲਿਖੀ। ਪਾਸ਼ ਉਹਨਾਂ ਦੇ ਵਿੱਚੋਂ ਸਰਮੌਰ ਕਵੀ ਬਣ ਕੇ ਉਭਰਿਆ ਜੀ, ਇਹ ਨਕਸਲਵਾੜੀ ਲਹਿਰ ਦੇ ਨਾਲ ਉਭਰਿਆ ਜੀ, ਤੇ ਇਹ ਗ੍ਰਿਫਤਾਰ ਵੀ ਹੋਇਆ, 5-6 ਮਹੀਨੇ ਜੇਲ੍ਹ ਵੀ ਨੇ ਕੱਟੀ, ਤੇ ਜੇਲ੍ਹ ਕੱਟਣ ਤੋਂ ਬਾਅਦ ਇਹਦਾ ਲਹਿਰ ਤੋਂ ਮੂੰਹ ਤੰਗ ਹੋ ਗਿਆ ਜੀ। 1972 ਦੇ ਵਿੱਚ ਨਕਸਲਵਾੜੀ ਲਹਿਰ ਤੋਂ ਵੱਖ ਹੋ ਗਿਆ ਤੇ ਲਹਿਰ ਨੂੰ ਗਾਲਾਂ ਕੱਢਦਾ ਰਿਹਾ ਦਿਲ ਚ ਇਹ ਜੀ, ਵੀ ਲਹਿਰ ਨੇ ਬੰਦੇ ਮਰਵਾਤੇ, ਲਹਿਰ ਤਾਂ ਕੁਛ ਨੀ, ਹੋਰ ਨੀ ਕੀਤੀ। ਪਰ ਇਹਨੇ 3 ਕਾਵਿ ਸੁਣਾਏ ਪੰਜਾਬੀਆਂ ਨੂੰ ਦਿੱਤੇ, ਸਾਡੇ ਸਮੇਂ ਵਿੱਚ ਉੜਦੇ ਬਾਜਾਂ ਮਗਰ ਤੇ ਲੋਕ ਕਥਾ ਜੀ, ਇਹਨੇ ਕਵਿਤਾ ਲਿਖੀ। ਤੇ ਉਸ ਤੋਂ ਬਾਅਦ ਕੀ ਹੋ ਗਿਆ ਵੀ ਪਾਸ਼ ਗਰਦਿਸ਼ ਦੇ ਵਿੱਚ ਗੁੰਮ ਹੋ ਗਿਆ, ਨਾ ਇਹਦਾ ਕੋਈ ਬਹੁਤਾ ਲਹਿਰ ਨਾਲ ਸੰਬੰਧ ਰਿਹਾ। ਪਰ ਇੱਕ ਪੰਜਾਬ ਦੇ ਵਿੱਚ ਨਾਗੀ ਰੇੜੀ ਨਾਂ ਦਾ ਗਰੁੱਪ ਸੀ ਨਕਸਲੀਆਂ ਦਾ, ਉਹਦੇ ਨਾਲ ਵੀ ਸਿੰਪਥੀ ਰਹੀ, ਕਿਉਂਕਿ ਉਹਦੇ ਨਾਲ ਉਹਦੇ ਕੁਛ ਬੰਦਿਆਂ ਨਾਲ ਇਹਦੀ ਰਿਸ਼ਤੇਦਾਰੀ ਵੀ ਸੀ ਪਰਸਨਲ ਤੌਰ ਤੇ, ਜਿਵੇਂ ਸਰਨ ਧੀਦੋ ਦਾ ਪੜੋਈਆ ਗਾ ਘੁੱਡੀ ਕੈਮ ਵਾਲਾ ਗਰੁੱਪ ਸੀ, ਉਹਦੇ ਨਾਲ ਇਹਦੀ ਸਿੰਪਥੀ ਰਹੀ। ਪਰ ਜੇ ਉਹਨੂੰ ਦੇਖੀਏ ਤਾਂ ਖੱਬੀ ਲਹਿਰ ਤੋਂ ਇੱਕ ਤਰ੍ਹਾਂ ਕਿਨਾਰਾ ਕਰ ਚੁੱਕਿਆ ਸੀ, ਪਲਾਨ ਕਰ ਚੁੱਕਿਆ ਸੀ ਆਪਣੇ ਤੌਰ ਤੇ ਹਾਂਜੀ। ਉਸ ਤੋਂ ਬਾਅਦ 1987 ਦੇ ਵਿੱਚ ਇਹ ਅਮਰੀਕਾ ਚਲਿਆ ਗਿਆ, ਅਮਰੀਕਾ ਜਾ ਕੇ ਇਹ ਜਿਸ ਸਮੇਂ ਕੇ ਖਾਰਕੂ ਲਹਿਰ ਚੱਲੀ, ਇੱਥੇ 1980 ਦੇ ਵਿੱਚ ਅਕਾਲੀ ਮੋਰਚਾ ਚੱਲ ਪਿਆ, ਉਸ ਤੋਂ ਬਾਅਦ ਪਾਸ਼ ਫੇਰ ਸਰਗਰਮ ਹੋਇਆ। ਸਰਗਰਮੀ ਪਿੱਛੇ ਥੋੜਾ ਜਿਹਾ ਜਾਣੇ ਆ ਕਿ ਜਦੋਂ ਪਾਸ਼ ਸਰਗਰਮ ਹੁੰਦਾ ਜਾਂ ਪਾਸ਼ ਜਦੋਂ ਤੋਂ ਆਮ ਲੋਕਾਂ ਦੇ ਵਿੱਚ ਵਿਚਰਨਾ ਪਾਸ਼ ਨੇ ਸ਼ੁਰੂ ਕੀਤਾ, ਇੱਕ ਐਜ਼ ਏ ਪਾਸ਼, ਜਿਹੜੇ ਪਾਸ਼ ਨੂੰ ਅਸੀਂ ਜਾਣਦੇ ਹਾਂ ਜਾਂ ਜਿਹੜੇ ਪਾਸ਼ ਬਾਰੇ ਸੁਣਿਆ, ਉਦੋਂ ਤੋਂ ਲੈ ਕੇ ਪਾਸ਼ ਦੀ ਦੇਣ ਕੀ ਰਹੀ ਹੈ? ਦੇਖੋ ਜੀ, ਪਾਸ਼ ਦੀ ਜਿਹੜੀ ਮੁੱਖ ਦੇਣ ਤਾਂ ਇਹ ਹੈ ਵੀ ਇਹਨੇ 3 ਕਾਵਿ ਹੰਗ ਰਹੇ ਉਹ ਪੰਜਾਬੀ ਸਾਹਿਤ ਦੀ ਝੋਲੀ ਪਾਏ ਜੀ। ਇਹਨੇ ਨਕਸਲਵਾੜੀ ਦੌਰ ਦੇ ਵਿੱਚ ਬਹੁਤ ਤੱਤੀ ਕਵਿਤਾ ਲਿਖੀ, ਉਹੋ ਜਿਹੀ ਕਵਿਤਾ ਨੌਜਵਾਨਾਂ ਨੂੰ ਉਦੋਂ ਤੁੰਬਦੀ ਸੀ, ਜਿਵੇਂ ਕਿ ਸੰਤ ਰਾਮ ਉਦਾਸੀ ਨੇ ਵੀ ਲਿਖੀ ਅਸੀਂ ਦਿੱਲੀ ਦੇ ਕੰਗਰੇ ਢਾ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਅਸੀਂ ਬਹੁ ਕਰ ਦਿਆਂਗੇ, ਉਹ ਜਿਹੜੀ ਤੱਤੀ ਕਵਿਤਾ ਸੀ, ਤੱਤੀ ਕਵਿਤਾ ਦੇ ਨਾਲ ਇਹ ਮਕਬੂਲ ਹੋਇਆ ਪੰਜਾਬੀਆਂ ਦੇ ਵਿੱਚ। ਅੱਛਾ ਜੀ, ਜਿਹੜੀ ਇਹਦੀ ਮੁੱਖ ਦੇਣ ਆ। ਸੋ ਇਹ ਤਾਂ ਇਹਦੀ ਦੇਣ, ਇਹ ਤਾਂ ਇਹਦੀ ਦੇਣ ਸਾਹਿਤਕ ਹੋ ਗਈ, ਸਮਾਜਿਕ ਲਹਿਰ ਦੇ ਵਿੱਚ ਪਾਸ਼ ਦੀ ਦੇਣ ਕੀ ਰਹੀ ਹੈ? ਪਾਸ਼ ਦੇ ਵਿੱਚ ਸਮਾਜਿਕ ਲਹਿਰ ਦੇ ਵਿੱਚ ਕੋਈ ਬਹੁਤੀ ਦੇਣ ਨੀ, ਕਿਉਂਕਿ ਪਹਿਲਾਂ ਵੀ ਆਪਾਂ ਜ਼ਿਕਰ ਕਰ ਸਕਦੇ ਵੀ 1972 ਦੇ ਵਿੱਚ ਹੀ ਲਹਿਰ ਤੋਂ ਵੱਖ ਹੋ ਗਿਆ। ਵੱਖ ਇਹ ਨੀ ਹੋਇਆ, ਲਹਿਰ ਨੂੰ ਗਾਲਾਂ ਵੀ ਕੱਢਦਾ ਰਿਹਾ ਇਹ, ਇਹਦਾ ਕਿਸੇ ਗਰੁੱਪ ਨਾਲ ਕਿਸੇ ਨਾਲ ਸੰਬੰਧ ਨੀ ਰਿਹਾ। ਪਰ ਸਿਰਫ ਆਪਾਂ ਗੱਲ ਕੀਤੀ ਵੀ ਨਾਗੀ ਜਿਹੜੀ ਗਰੁੱਪ ਨਾਲ ਸਿੰਪਥੀ ਰਹੀ, ਹਮਦਰਦੀ ਰਹੀ ਉਹਦੇ ਨਾਲ,
ਜੇ ਇਹਨੇ ਕੋਈ ਐਕਟਿਵਿਸਟ ਦੇ ਤੌਰ ਤੇ ਕੰਮ ਕੀਤਾ ਹੋਵੇ ਜਾਂ ਕੋਈ ਹੋਰ ਕੀਤਾ ਹੋਵੇ, ਉਹਨੇ ਨੇ ਕੀਤਾ। ਸੋ ਇਹ ਕਿਹਾ ਜਾਂਦਾ ਕਿ ਪਾਸ਼ ਦੇ ਖੇਤਰ ਦੀ ਦੇਣ ਕਹੀ ਜਾ ਸਕਦੀ ਹੈ। ਇਹ ਕਿਹਾ ਜਾਂਦਾ ਕਿ ਪਾਸ਼ ਇੱਕ ਨੈਕਸਲਾਈਟ ਸੀ, ਸੋ ਆਪਾਂ ਕਹਿ ਸਕਦੇ ਹਾਂ ਕਿ ਨੈਕਸਲਾਈਟ ਲਹਿਰ ਨੂੰ ਪਾਸ਼ ਦਾ ਕੋਈ ਬਹੁਤਾ ਯੋਗਦਾਨ ਨਹੀਂ ਰਿਹਾ। ਕਵਿਤਾ ਤੋਂ ਲਹਿਦਾ ਇੱਕ ਸੰਘਰਸ਼, ਜਿਹੜਾ ਇੱਕ ਲੋਕਾਂ ਦੇ ਨਾਲ ਚੱਲ ਕੇ ਸੰਘਰਸ਼ ਲੜਨਾ ਹੁੰਦਾ ਉਹਦੇ ਪੱਧਰ ਦੇ ਉੱਤੇ ਉਹ ਬਿਲਕੁਲ ਨਹੀਂ ਰਹਿ ਹੈਗਾ। ਉਹ ਇਸ ਤਰ੍ਹਾਂ ਦੀ ਐਕਟੀਵਿਟੀ ਦੀ ਕੋਈ ਹੈ ਨੀ ਗੀ ਵੀ ਲੋਕਾਂ ਦੇ ਨਾਲ ਸੰਘਰਸ਼ਾਂ ਦੇ ਵਿੱਚ ਸ਼ਾਮਿਲ ਹੋਇਆ ਹੋਇਆ ਹੋਵੇ। ਮੈਂ ਪਹਿਲਾਂ ਵੀ ਕਿਹਾ ਕਿ ਉਸ ਤੋਂ ਬਾਅਦ ਤਾਂ ਲਹਿਰ ਨੂੰ ਗਾਲਾਂ ਦਿੰਦਾ ਰਿਹਾ ਤੇ ਲਹਿਰ ਵਾਲੇ ਬੰਦੇ ਵੀ ਇਹਨੂੰ ਗਾਲਾਂ ਦਿੰਦੇ ਰਹੇ ਨੇ। ਅੱਛਾ ਜੀ, ਕਿ ਇਹ ਸ਼ਰਾਬੀ ਆ, ਇੱਕ ਬਾਬੇ ਇਹਨਾਂ ਦਾ ਕਿਹੋ ਜਿਹਾ ਟੋਲਾ ਜਿਹਾ ਬਣ ਗਿਆ ਲੇਖਕਾਂ ਦਾ, ਕਵਿਤਾ ਲਿਖਣ ਵਾਲਿਆਂ ਦਾ। ਇਹ ਸ਼ਰਾਬਾਂ ਪੀਂਦੇ ਸੀ, ਲੱਚਰ ਗੱਲਾਂ ਕਰਦੇ ਸੀ, ਉੱਥੇ ਫਿਰ ਨਸ਼ੇ ਕਰਦੇ ਸੀ। ਇਹਦੇ ਬਾਰੇ ਗੁਰਸ਼ਰਨ ਸਿੰਘ ਨੇ ਇਸ ਟੋਲੇ ਬਾਰੇ 1977 ਦੇ ਸਤੰਬਰ 1977 ਦੇ ਸਰਦਲ ਪਰਚੇ ਵਿੱਚ ਵੀ ਲਿਖਿਆ ਸੀ ਜੀ ਕਿ ਟੋਲਾ ਸ਼ਰਾਬਾਂ ਪੀਂਦਾ ਹੋਰ ਕਰਦਾ ਗੱਲਾਂ ਇਨਕਲਾਬ ਦੀਆਂ ਕਰਦਾ, ਤੈਨੂੰ ਆਪਣਾ ਕਰਤਾਰ ਸੁਧਾਰਨਾ ਚਾਹੀਦਾ ਹੈ ਜੀ। ਸੋ ਜਿਹੜਾ ਧਰਮ ਯੁੱਧ ਮੋਰਚਾ ਰਿਹਾ, ਜਿਵੇਂ ਤੁਸੀਂ ਪਾਸ਼ ਦਾ ਜਿਹੜਾ ਸਮਾਂ ਦੱਸਿਆ, ਪਾਸ਼ ਲਗਭਗ ਸਮਕਾਲੀ ਹੈ ਉਹਨਾਂ ਸਮਿਆਂ ਦਾ ਜਿਹਨਾਂ ਸਮਿਆਂ ਦੇ ਵਿੱਚ ਜਿਹੜੀ ਪਾਸ਼ ਜਿਹੜੀ ਲਹਿਰ ਨੂੰ ਸਮਰਪਿਤ ਰਿਹਾ, ਜਿਹਨੂੰ ਹਮਾਇਤ ਪਾਸ਼ ਦੀ ਰਹੀ, ਤੇ ਉਹਨਾਂ ਸਮਿਆਂ ਦੇ ਵਿੱਚ ਹੀ ਪੰਜਾਬ ਦੇ ਵਿੱਚ ਇੱਕ ਧਰਮ ਯੁੱਧ ਮੋਰਚਾ ਚੱਲ ਰਿਹਾ ਸੀ। ਸੋ ਇਸ ਮੋਰਚੇ ਦੇ ਬਾਰੇ ਪਾਸ਼ ਦਾ ਕੀ ਸਟੈਂਡ ਰਿਹਾ? ਦੇਖੋ, ਜਦੋਂ ਇਹ ਧਰਮ ਯੁੱਧ ਮੋਰਚਾ ਚੱਲਿਆ, ਅਕਾਲੀਆਂ ਵੱਲੋਂ ਚਲਾਇਆ ਗਿਆ ਮੋਰਚਾ ਜੀ, ਭਾਵੇਂ ਲਿਖਣ ਬੋਲਣ ਦੇ ਵਿੱਚ ਪਾਸ਼ ਦੀ ਅਮਲੀ ਸ਼ਖਸੀਅਤ ਦਾ ਵੀ ਸ਼ਾਮਿਲ ਸੀ, ਪਰ ਪਾਸ਼ ਨੇ ਉਹੀ ਲਾਈਨ ਅਖਤਿਆਰ ਕੀਤੀ ਜੋ ਇੱਥੋਂ ਦੇ ਖੱਬੇ ਪੱਖੀਆਂ ਨੇ, ਸੀਪੀਆਈ ਤੇ ਸੀਪੀਐਮ ਨੇ ਅਤੇ ਨਕਸਲੀ ਗਰੁੱਪਾਂ ਨੇ ਅਖਤਿਆਰ ਕੀਤੀ। ਉਹਨਾਂ ਦਾ ਇੱਕੋ ਇੱਕ ਫਾਰਮੂਲਾ ਵੀ ਧਰਮ ਜਿਹੜਾ ਹੈਗਾ ਲੋਕ ਵਿਰੋਧੀ ਹੁੰਦਾ, ਚਾਹੇ ਕੋਈ ਧਰਮ ਵੀ ਹੋਵੇ, ਜਿਹੜਾ ਧਰਮ ਦਾ ਅਸੀਂ ਵਿਰੋਧ ਕਰਨਾ ਹੀ ਕਰਨਾ। ਉਹਨਾਂ ਨੇ ਇਹ ਨੀ ਦੇਖਿਆ ਕਿ ਇਹ ਜਿਹੜਾ ਹੈਗਾ ਸਿੱਖਾਂ ਦੀਆਂ ਬਾਜਮ ਮੰਗਾਂ ਨੇ, ਇਹ ਪੰਜਾਬ ਦੇ ਪਾਣੀਆਂ ਦੀਆਂ, ਪੰਜਾਬ ਦੇ ਦਰਿਆਵੀ ਪਾਣੀਆਂ ਦੀਆਂ, ਪੰਜਾਬੀ ਭਾਸ਼ਾ ਦੀਆਂ ਮੰਗਾਂ ਨੇ। ਉਹਨਾਂ ਨੇ ਇੱਕ ਤੋਂ ਵੱਧ ਇਸ ਮੋਰਚੇ ਨੂੰ ਫਿਰਕੂ ਮੋਰਚਾ ਕਿਹਾ, ਕੁਰਸੀ ਯੁੱਧ ਕਿਹਾ। ਪਾਸ ਜਿਹੜਾ ਪੂਰਾ ਧੜਕ ਬੁਲਾਰਾ ਬਣ ਕੇ ਸਾਹਮਣੇ ਆਇਆ, ਇਹ ਕੁਰਸੀ ਯੁੱਧ ਅਕਾਲੀਆਂ ਦਾ, ਇਹ ਕੋਤਾ ਘੜੀਸ ਆ, ਇਹ ਫਿਰਕੂ ਆ, ਇਹ ਲੋਕਾਂ ਚ ਪਾੜਕ ਪਾਉਣ ਵਾਲਾ। ਇਹ ਜਿਹੜਾ ਇਹਨਾਂ ਵੱਲੋਂ ਪ੍ਰਚਾਰ ਕੀਤਾ ਗਿਆ ਉਹ ਕੇਂਦਰੀ ਸਰਕਾਰ ਦੇ ਬੜਾ ਰਾਸ ਬੈਠਦਾ ਸੀਗਾ। ਅੱਛਾ ਜੀ, ਸੋ ਖੱਬੇ ਪੱਖੀਆਂ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ, ਪਾਸ਼ ਵੱਲੋਂ ਵਿਰੋਧ ਕੀਤਾ ਗਿਆ, ਉਸ ਵਕਤ ਜਿਹੜਾ ਜੋ ਕੁਛ ਸਰਕਾਰ ਕਹਿੰਦੀ ਸੀਗੀ, ਕੇਂਦਰੀ ਸਰਕਾਰ ਮੋਰਚੇ ਨੂੰ ਬਦਨਾਮ ਕਰਨ ਦੀ ਖਾਤਰ ਜੋ ਸ਼ਬਦਾਵਲੀ ਵਰਤਦੀ ਸੀ, ਜਿਸ ਭਾਸ਼ਾ ਦੇ ਈਡੀਐਮ ਚ ਉਹ ਗੱਲ ਕਰਦੀ ਸੀ, ਉਸੇ ਈਡੀਐਮ ਚ ਖੱਬੇ ਪੱਖਿਆਂ ਨੇ, ਉਸੇ ਈਡੀਐਮ ਦੇ ਵਿੱਚ ਹੀ ਪਾਸ਼ ਨੇ ਗੱਲਾਂ ਕੀਤੀਆਂ ਨੇ। ਉਸੇ ਤਰ੍ਹਾਂ ਹੀ ਖਾੜਕੂ ਮੁੰਡੇ ਨੂੰ ਅੱਤਵਾਦੀ ਕਹਿੰਦਾ ਸੀ, ਉਸੇ ਤਰ੍ਹਾਂ ਹੀ ਇਹਨਾਂ ਨੂੰ ਕਾਲੇ ਉਹਨੂੰ ਫਿਰਕਾ ਪ੍ਰਸਤ ਕਹਿੰਦਾ ਸੀ, ਕਾਲੀਆਂ ਨੂੰ ਉਹਨਾਂ ਨੇ ਪਾਣੀ ਪੀ ਕੇ ਕੋਸਿਆ, ਨੌਲਿਆ, ਗੜਭੰਡਿਆ। ਜਿੱਥੋਂ ਤੱਕ ਸਰਕਾਰੀ ਮੀਡੀਆ ਦਾ ਸੰਬੰਧ ਆ, ਉਹਨਾਂ ਵੱਲੋਂ ਇਹਨਾਂ ਵਰਗ ਨੂੰ ਪੂਰੀ ਤਰ੍ਹਾਂ ਚੱਕਿਆ ਗਿਆ। ਸੋ ਇੱਥੇ ਗੱਲ, ਇੱਕ ਅਹਿਮ ਗੱਲ ਇਹ ਆਉਂਦੀ ਹੈ ਕਿ ਪਾਸ਼ ਖੁਦ ਜਿਹੜਾ ਆਪਣੇ ਆਪ ਨੂੰ ਜਾਂ ਕੁਛ ਸਮੇਂ ਤੱਕ ਆਪਣੇ ਆਪ ਨੂੰ ਇੱਕ ਲੋਕ ਲਹਿਰ ਦੇ ਨਾਲ ਸਮਰਪਿਤ ਮੰਨ ਕੇ ਚੱਲਦਾ ਰਿਹਾ, ਉਸ ਤੋਂ ਬਾਅਦ ਉਹ ਲੋਕ ਲਹਿਰ ਜਿਹੜੀ ਸਰਕਾਰ ਦੇ ਖਿਲਾਫ ਚੱਲਦੀ ਰਹੀ ਹੈ, ਅਤੇ ਉਸੇ ਸਰਕਾਰ ਦੇ ਖਿਲਾਫ ਚੱਲਣ ਵਾਲੀ ਇੱਕ ਲੋਕਾਂ ਦੀ ਲਹਿਰ ਸੀ ਜਿਹੜੀ ਧਰਮ ਯੁੱਧ ਮੋਰਚਾ, ਉਹ ਸਰਕਾਰ ਦੀਆਂ ਵਧੀਕੀਆਂ ਦੇ ਖਿਲਾਫ। ਸੋ ਉੱਥੇ ਜਦੋਂ ਧਰਮ ਯੁੱਧ ਮੋਰਚਾ ਆਉਂਦਾ ਹੈ ਅਤੇ ਉੱਥੇ ਪਾਸ਼ ਵਿਰੋਧੀ ਲਾਈਨ ਫੜ ਕੇ ਅਤੇ ਸਰਕਾਰ ਦੇ ਪੱਖ ਦੇ ਵਿੱਚ ਜਾ ਕੇ ਭੁਗਤ ਜਾਂਦਾ, ਇਹਦਾ ਤਵਾਜਨ ਕਿੱਥੇ ਕੁ ਬਹਿੰਦਾ? ਇਹ ਦੇਖੋ ਜੀ, ਗੱਲ ਇਹ ਹੈ ਵੀ ਜਿਹੜੀ ਇਹ ਸਮੁੱਚੀ ਲਹਿਰ ਦਾ ਪਹਿਲਾਂ ਗੱਲ ਕਰੇ, ਜਿਹੜੀ ਖੱਬੇ ਪੱਖੀ ਜਿਹੜੀ ਵਿਚਾਰਧਾਰਾ ਗਈ, ਉਹ ਚ ਨਕਸਲੀ ਗਰੁੱਪ ਵੀ ਆ ਜਾਂਦੇ ਨੇ, ਸੀਪੀਐਮ ਤੇ ਸੀਪੀਆਈ ਪਾਰਟੀਆਂ ਵੀ ਆ ਜਾਂਦੀਆਂ ਨੇ। ਉਹ ਸਾਰਿਆਂ ਦੀ ਇੱਕ ਜਿਹੜੀ ਬੁਨਿਆਦੀ ਸਮਝ ਆ, ਜਿੱਥੇ ਉਹ ਚ ਨੁਕਸ ਆ, ਉਹ ਸਮਝਦੇ ਵੀ ਧਰਮ ਹਮੇਸ਼ਾ ਫੇਮ ਹੁੰਦਾ, ਧਰਮ ਮਾੜਾ ਹੁੰਦਾ। ਉਹ ਸਿੱਖ ਧਰਮ ਨੂੰ ਤੇ ਹਿੰਦੂ ਧਰਮ ਨੂੰ, ਸਾਰੇ ਧਰਮਾਂ ਨੂੰ ਇੱਕੋ ਰੱਸੇ ਬੰਨਦੇ ਨੇ, ਜਿਸ ਕਰਕੇ ਉਹ ਧਰਮ ਦੇ ਵਿਰੋਧੀ ਹੋਣ ਕਰਕੇ ਦੂਜੇ ਨੰਬਰ ਤੇ ਸਿੱਖ ਨਕਸਲਵਾੜੀ ਲਹਿਰ ਫੇਲ ਹੋ ਚੁੱਕੀ ਸੀ। ਖੱਬੀਆਂ ਪਾਰਟੀਆਂ ਕੋਈ ਤੰਤ ਨਹੀਂ ਸੀ ਮੂਵਮੈਂਟ ਚਲਾਉਣ ਦਾ, ਤਾਂ ਉਹਨਾਂ ਦੇ ਅੰਦਰ ਇੱਕ ਸਰੀਕੇ ਵਾਲੀ ਗੱਲ ਚ ਉਕਸਾੜਾ ਹੋ ਗਿਆ ਸੀ ਕਿ ਲੋਕ ਕੱਲ ਕਹਿੰਦੇ ਮਗਰ ਕਿਉਂ ਲੱਗੇ, ਸਾਡੇ ਮਗਰ ਕਿਉਂ ਨਹੀਂ ਲੱਗਦੇ, ਜੋ ਅਸੀਂ ਗੱਲਾਂ ਕਹਿੰਦੇ ਉਹ ਕਿਉਂ ਨਹੀਂ ਕਰਦੇ। ਸੋ ਜਿਸ ਕਰਕੇ ਪੰਜਾਬ ਦੀ ਜਿਹੜੀ ਸਿੱਖ ਕਿਸਾਨੀ ਆ, ਇੱਕ ਚੱਕਰ ਦੀ ਤਰ੍ਹਾਂ ਉੱਠੀ ਆ, ਕੇਂਦਰ ਸਰਕਾਰ ਦੇ ਖਿਲਾਫ, ਪੰਜਾਬ ਦੇ ਹਿੱਤਾਂ ਦੀ ਖਾਤਰ, ਸਿੱਖਾਂ ਦੀ ਵੱਖਰੀ ਪਛਾਣ ਤੇ ਨਿਆਰੀ ਹਸਤ ਨੂੰ ਬਚਾਉਣ ਦੀ ਖਾਤਰ, ਤਾਂ ਪਾਸ ਹੋਰਾਂ ਵੱਲੋਂ ਉਹਦਾ ਅੰਨੇ ਬਾਅਦ ਜ਼ੋਰਦਾਰ ਵਿਰੋਧ ਕੀਤਾ ਗਿਆ। ਉਹਦਾ ਕੋਈ ਵੱਜਵਾਂ ਨਿਲਸਰ ਨਹੀਂ ਕੀਤਾ ਗਿਆ, ਇਹ ਪੰਜਾਬ ਦੇ ਸਿੱਖਾਂ ਦੇ ਹਿੱਤਾਂ ਦੀ ਗੱਲ ਆ, ਸਾਨੂੰ ਸਰਕਾਰ ਦੇ ਖਿਲਾਫ ਖੜਨਾ ਚਾਹੀਦਾ। ਉਹਦੀ ਬਜਾਏ ਜਦੋਂ ਪਹਿਲਾਂ ਉਹਨਾਂ ਦੇ ਰਿਕਾਰਡ ਸੀ ਕਿ ਜਿਹੜੀ ਨਕਸਲਵਾੜੀ ਲਹਿਰ ਸੀ ਉਹ ਸਰਕਾਰ ਦੇ ਵਿਰੁੱਧ ਪੈਦਾ ਹੋਈ ਸੀ, ਪਰ ਪਾਸ ਹੋਰਾਂ ਨੇ ਕੀ ਕੀਤਾ, ਇਹ ਸਾਰੇ ਕਮਿਟੀ ਨੇ ਸੰਘ ਸ਼ਰਮ ਦੇ ਸਾਰਾ ਹਜ਼ਾਰ ਲਾਤਾ, ਤੇ ਸਰਕਾਰ ਦੇ ਇੱਕੋ ਪਲੇਟਫਾਰਮ ਤੋਂ ਉਹੀ ਗੱਲਾਂ ਸਰਕਾਰ ਕਹਿੰਦੀ ਸੀ, ਉਹੀ ਇਹ ਕਹਿੰਦੇ ਸੀ। ਸੋ ਜਿੱਥੇ ਮੈਂ ਆਪਣੀ ਕਿਤਾਬ ਦੇ ਵਿੱਚ ਗੱਲਾਂ ਕੀਤੀਆਂ, ਜਿੱਥੇ ਪਾਸ ਰਹਿੰਦਾ ਉਹ ਕਿਤਾਬ ਦੇ ਵਿੱਚ, ਮੈਂ ਇਹ ਦਰਸਾਇਆ ਕਿ ਵਿਚਾਰ ਧਾਰਕ ਤੌਰ ਤੇ ਖੱਬੇ ਪੱਖੀਆਂ ਦਾ ਅਤੇ ਸਰਕਾਰ ਦੀ ਬੋਲੀ ਦਾ ਕੋਈ ਬੁਨਿਆਦੀ ਫਰਕ ਨਹੀਂ ਸੀ ਰਹਿ ਗਿਆ। ਜਦ ਦਰਬਾਰ ਸਾਹਿਬ ਤੇ ਹਮਲਾ ਹੋਇਆ,
ਉਦੋਂ ਵੀ ਇਹਨਾਂ ਦੀ ਇੱਕੋ ਹੀ ਬੋਲੀ ਰਹੀ ਹੈ। ਜੀ ਰਾਹੀ ਸਾਹਿਬ, ਅਸੀਂ ਤੁਹਾਨੂੰ ਅਗਲਾ ਸਵਾਲ ਇਹ ਪੁੱਛਣਾ ਚਾਹਾਂਗੇ ਕਿ ਦਰਬਾਰ ਸਾਹਿਬ ਦੇ ਉੱਤੇ ਹੋਏ ਹਮਲੇ ਦੇ ਸੰਦਰਭ ਦੇ ਵਿੱਚ ਇੱਕ ਲੇਖਕ ਹੋਣ ਦੇ ਨਾਤੇ ਪਾਸ਼ ਦਾ ਕੀ ਸਟੈਂਡ ਰਿਹਾ, ਕੀ ਨਜ਼ਰੀਆ ਰਿਹਾ? ਦੇਖੋ ਜੀ, ਆਪਾਂ ਪਹਿਲਾਂ ਵੀ ਗੱਲ ਕਹਿ ਰਹੇ ਹਾਂ ਵੀ ਇਹ ਜਿਹੜੀ ਖੱਬੀ ਲਹਿਰ ਸੀਗੀ, ਆਪਣਾ ਇਨਕਲਾਬੀ ਖਾਸਾ ਤਾਂ ਗੁਆ ਚੁੱਕੀ ਸੀ। ਅੱਛਾ ਜੀ। ਪਾਸ਼ ਵੀ ਆਪਣਾ ਇਨਕਲਾਬੀ ਖਾਸਾ ਤਾਂ ਗੁਆ ਚੁੱਕਾ ਸੀ, ਨਕਸਲਵਾੜੀ ਲਹਿਰ ਵੀ ਆਪਣਾ ਇਨਕਲਾਬੀ ਖਾਸਾ ਗੁਆ ਚੁੱਕੀ ਸੀ 1980 ਤੋਂ ਬਾਅਦ। ਜਦ ਜੂਨ 1984 ਦੇ ਵਿੱਚ ਇੰਦਰਾ ਵੱਲੋਂ ਸ੍ਰੀ ਦਰਬਾਰ ਸਾਹਿਬ ਤੇ ਹਮਲਾ, ਫੌਜੀ ਹਮਲਾ ਕੀਤਾ ਗਿਆ ਜੀ, ਤਾਂ ਉਸ ਤੋਂ ਬਾਅਦ ਜਿਹੜੀ ਸਮੁੱਚੀ ਖੱਬੀ ਲਹਿਰ ਸੀ ਉਹਨਾਂ ਵੱਲੋਂ ਇਸ ਹਮਲੇ ਦੀ ਜੈ ਜੈਕਾਰ ਕੀਤੀ ਗਈ, ਪੂਰੀ ਰੱਜ ਕੇ ਪੂਰੀ ਬੇਹਜਾਈ ਨਾਲ ਇਸ ਹਮਲੇ ਦਾ ਸਮਰਥਨ ਕੀਤਾ ਗਿਆ। ਅੱਛਾ ਜੀ। ਪਾਸ਼ ਵੱਲੋਂ ਵੀ ਸ੍ਰੀ ਦਰਬਾਰ ਸਾਹਿਬ ਤੇ ਹਮਲੇ ਦੀ, ਸ੍ਰੀ ਅਕਾਲ ਤਖ਼ਤ ਦੀ ਤਬਾਹੀ ਤੇ ਜੈ ਜੈਕਾਰ ਕੀਤੀ ਗਈ ਤੇ ਇਹ ਗੱਲ ਕਹੀ ਗਈ ਕਿ ਬਹੁਤ ਵਧੀਆ ਹੋ ਗਿਆ, ਸਰਕਾਰ ਨੇ ਚੰਗਾ ਕੰਮ ਕੀਤਾ, ਇਹਦੇ ਨਾਲ ਅੱਤਵਾਦੀਆਂ ਦੀ ਤੂਹੀ ਤੋੜ ਦਿੱਤੀ ਹੈ। ਉਹਦੇ ਨਾਲ ਹੀ ਮੈਂ ਕਿਤਾਬ ਦੇ ਵਿੱਚ ਇੱਕ ਹੋਰ ਵੀ ਜ਼ਿਕਰ ਕੀਤਾ, ਜਿਹੜੀ ਕਿਤਾਬ ਲਿਖੀ ਹੈ ਜਿੱਥੇ ਪਾਸ਼ ਰਹਿੰਦਾ ਹੈ, ਇਹਦਾ ਮਿੱਤਰ ਸੀ ਪਾਸ਼ ਦਾ ਜਸਵੰਤ ਖੱਟਕੜ ਕਵੀ ਸੀ ਜੀ, ਉਹਨੇ ਉਸ ਤੋਂ ਬਾਅਦ ਪ੍ਰਤੀਕਰਮ ਵਜੋਂ, ਕਿਉਂਕਿ ਉਹਦੇ ਅੰਦਰ ਸਿੱਖ ਸੰਸਕਾਰ ਸੀਗੇ, ਸਿੱਖ ਪਰਿਵਾਰ ਜੰਮਿਆ ਪਿਆ ਸੀ, ਇੱਕ ਕਿਤਾਬ ਲਿਖੀ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਵਾਰ ਜੀ, ਜਿਹਦੇ ਵਿੱਚ ਖਾੜਕੂਆਂ ਦੀ ਲੜਾਈ ਜੋ ਦਿੱਤੀ ਗਈ ਖਾੜਕੂਆਂ ਵੱਲੋਂ, ਉਹਨੂੰ ਬੜਾ ਗਲੋਰੀਫਾਈ ਕੀਤਾ ਗਿਆ ਸੀ ਤੇ ਪਾਸ਼ ਨੂੰ, ਪਾਸ਼ ਨੇ ਕਹਿ ਕੇ ਉਹਨੂੰ ਕਿਤਾਬ ਛਾਪਣ ਤੋਂ ਇਨਕਾਰ ਕਰਤਾ ਕਿ ਇਸ ਮਸਲੇ ਨੂੰ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਇਹਨੂੰ ਇੰਨੀ ਗੰਭੀਰਤਾ ਨਾਲ ਨੀ ਲੈਣਾ ਚਾਹੀਦਾ, ਤਾਂ ਐਵੇਂ ਮੂਲੀ ਗੱਲ ਇੱਟਾਂ ਹੀ, ਕਹਿੰਦਾ ਸਿੱਖ ਹੋਰ ਖੜੀਆਂ ਕਰ ਲੈਣਗੇ। ਅੱਛਾ। ਇੱਟਾਂ ਹੀ ਪਈਆਂ, ਕਹਿੰਦਾ ਸਿੱਖ ਹੋਰ ਖੜੀਆਂ ਕਰ ਲੈਣੇ, ਉਹਨਾਂ ਕੋਲ ਬਥੇਰਾ ਪੈਸਾ ਹੈਗਾ। ਤੇ ਉਹਨੇ ਉਹਦੇ ਜਿਉਂਦੇ ਜੀ ਪਾਸ਼ ਨੇ ਉਹ ਕਿਤਾਬ ਛਾਪਣ ਨੀ ਦਿੱਤੀ। ਜਦ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਵਾਰ ਜਸਵੰਤ ਖੱਟਕੜ ਨੇ ਸੁਣਾਈ ਤਾਂ ਪਾਸ਼ ਦੀ ਮੌਤ ਹੋਣ ਤੋਂ ਬਾਅਦ ਸੁਣਵਾਈ ਆ। ਇਸ ਕਰਕੇ ਜਿਹੜਾ ਪਾਸ਼ ਦਾ ਸਟੈਂਡ ਆ ਉਹ ਪੂਰੀ ਤਰ੍ਹਾਂ ਸਰਕਾਰ ਦੇ ਹੱਕ ਸੀ, ਉਹਨੇ ਇਸ ਹਮਲੇ ਦੀ ਪੂਰੀ ਤਰ੍ਹਾਂ ਜੈ ਜੈਕਾਰ ਕੀਤੀ ਆ ਵੀ ਸਰਕਾਰ ਨੇ ਬਹੁਤ ਚੰਗਾ ਕੰਮ ਕੀਤਾ, ਕਿਉਂਕਿ ਉਹਨੇ ਅੱਤਵਾਦੀਆਂ ਦੀ ਕਹਿੰਦਾ ਸੀ ਉਹ, ਤੇ ਅੱਤਵਾਦੀਆਂ ਦੀ ਤੂਹੀ ਬਣਤੀ ਉਹਨੇ ਸਰਕਾਰ ਨੇ। ਇਸ ਕਰਕੇ ਇੱਕ ਉਹਨੂੰ ਲੋਕ ਲੇਖਕ ਨੀ ਕਿਹਾ ਜਾ ਸਕਦਾ, ਉਹਨੂੰ ਸਰਕਾਰੀ ਲੇਖਕ ਕਿਹਾ ਜਾ ਸਕਦਾ, ਮੈਂ ਜਿਹੜੀ ਗੱਲ ਕਹਿੰਦਾ ਗਾ। ਸੋ ਇਸ ਕਰਕੇ ਜਿਹੜਾ ਲੋਕ ਲੇਖਕ ਸੀ ਉਸ ਵਕਤ ਸੀ, ਜਦੋਂ 77 ਦੇ ਵਿੱਚ ਉਹ ਗੱਲ ਕਰਦਾ ਸੀਗਾ ਨਕਸਲਵਾੜੀ ਲਹਿਰ ਦੀ, ਪਰ ਜਦੋਂ ਇਹ ਡਾਊਨਫਾਲ ਆਇਆ ਤਾਂ ਉਸ ਵਕਤ ਉਹਨੂੰ ਮੈਂ ਸਰਕਾਰੀ ਲੇਖਕ ਦੇ ਤੌਰ ਤੇ ਨਮਾਜ਼ਦਾ, ਸਰਕਾਰੀ ਲੇਖਕ ਬਣ ਗਿਆ ਸੀਗਾ ਜੀ। ਪਾਸ਼ ਦੇ ਬਾਰੇ ਇੱਕ ਹੋਰ ਜ਼ਿਕਰ ਆਉਂਦਾ ਕਿ ਪਾਸ਼ ਬਾਅਦ ਦੇ ਵਿੱਚ ਅਮਰੀਕਾ ਚਲਾ ਗਿਆ, ਅਮਰੀਕਾ ਜਾਣ ਦਾ ਤੁਸੀਂ ਸਬੱਬ ਦੱਸੋ ਕਿ ਸਬੱਬ ਪਾਸ਼ ਦਾ ਕਿਵੇਂ ਬਣਿਆ ਤੇ ਕੀ ਉੱਥੇ ਜਾ ਕੇ ਕਿਸੇ ਸਰਗਰਮੀ ਦੇ ਵਿੱਚ ਪਾਸ਼ ਲੱਗਿਆ? ਦੇਖੋ ਜੀ, ਗੱਲ ਇਹ ਆ ਵੀ ਜਿਵੇਂ 70ਵਾਂ ਤੋਂ 1970 ਤੋਂ ਬਾਅਦ ਨਕਸਲਵਾੜੀ ਲਹਿਰ ਫੇਲ ਹੋਈ ਆ, ਤਾਂ ਸਭ ਤੋਂ ਵੱਧ ਦੇਖੋ ਖੱਬੇ ਪੱਖੀ ਭਗੌੜੇ ਹੋ ਕੇ ਦੇਸ਼ਾਂ ਵਿਦੇਸ਼ਾਂ ਚ ਗਏ ਨੇ ਜੀ, ਜਿਹੜੇ ਅੱਜ ਇਨਕਲਾਬ ਦੀਆਂ ਟਰਾਂ ਮਾਰਦੇ ਨੇ ਅਮਰੀਕਾ ਕੈਨੇਡਾ ਚ ਬੈਠੇ, ਸਾਰੇ ਇੱਥੋਂ ਭਗੌੜੇ ਹੋ ਕੇ ਗਏ ਨੇ, ਉਸ ਤੋਂ ਡਰਦੇ ਆਪਦਾ ਚੰਮ ਬਚਾ ਕੇ ਗਏ ਨੇ, ਉੱਥੇ ਜਾ ਕੇ ਹੁਣ ਬਹੁਤ ਵੱਡੇ ਵੱਡੇ ਇਨਕਲਾਬੀ ਖਾ ਰਹੇ ਨੇ ਜੀ, ਬਹੁਤ ਵੱਡੇ ਇਨਕਲਾਬੀ ਆ, ਇਨਕਲਾਬ ਦੀ ਖਾਤਰ ਕੰਮ ਕਰ ਰਹੇ ਆ, ਜੇ ਉਹਨਾਂ ਚ ਇਨਕਲਾਬੀ ਤੰਤ ਹੁੰਦਾ ਕਾਰਨ ਹੁੰਦਾ ਇੱਥੇ ਰਹਿ ਕੇ ਉਹ ਕੁਰਬਾਨੀਆਂ ਕਰਦੇ, ਇੱਥੇ ਰਹਿ ਕੇ ਉਹ ਲੋਕਾਂ ਚ ਕੰਮ ਕਰਦੇ। ਉਸੇ ਤਰ੍ਹਾਂ ਹੀ ਜਦੋਂ ਲਹਿਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਸੀ ਤੇ ਪਾਸ਼ ਦਾ ਜਿਹੜਾ ਪਰਿਵਾਰ ਸੀ, ਪਾਸ਼ ਦੀ ਭੈਣ ਸੀ, ਮੈਂ ਪਹਿਲਾਂ ਵੀ ਕਿਹਾ ਕਿ ਉਹ ਢੁੱਡੀ ਗਿਆਂ ਵਾਲੇ ਪਰਿਵਾਰ ਜਿਹੜਾ ਸੀਗਾ ਹਰਸ਼ਰਨ ਤਿੱਦੋ ਦਾ, ਉਹ ਅਮਰੀਕਾ ਗਏ ਹੋਏ ਸੀ, ਤਾਂ ਉਹਨਾਂ ਨੇ ਬੈਸਟਰ ਵੀਜ਼ੇ ਤੇ ਪਾਸ਼ ਨੂੰ ਉੱਥੇ 1980 ਦੇ ਵਿੱਚ ਬਾਹਰ ਬੁਲਾ ਲਿਆ। ਅੱਛਾ ਜੀ। ਉੱਥੇ ਪਾਸ਼ ਗਿਆ ਹੋਇਆ ਸੀ, ਅਮਰੀਕਾ ਦੇ ਵਿੱਚ ਜਾ ਕੇ ਕੰਮ ਕਰਨ ਲੱਗਿਆ। ਅਮਰੀਕਾ ਦੇ ਵਿੱਚ ਕੀ ਹੋਇਆ ਵੀ ਪਾਸ਼ ਨੇ ਤੇ ਉਹਦੇ ਭਣੋਲੀਏ ਨੇ ਤੇ ਹੋਰ ਕਾਮਰੇਡਾਂ ਨੇ ਮਿਲ ਕੇ ਇੱਕ ਐਂਟੀ 47 ਫਰੰਟ ਬਣਾਇਆ। ਅੱਛਾ। ਸੋ ਐਂਟੀ 47 ਫਰੰਟ ਪੰਜਾਬ ਚ ਨਾ ਬਣਾ ਕੇ ਵਿਦੇਸ਼ ਵਿੱਚ ਜਾ ਕੇ ਬਣਾਇਆ ਗਿਆ, ਇਹਨਾਂ ਨੇ ਅਮਰੀਕਾ ਦੇ ਵਿੱਚ ਬਣਾਇਆ, ਕਿਉਂਕਿ ਉਸ ਵਕਤ ਖਾੜਕੂ ਮੁੰਡਿਆਂ ਕੋਲ ਐਂਟੀ 47 ਸਾਲਟਾਂ ਆ ਚੁੱਕੀਆਂ ਸੀਗੀਆਂ। ਉਹ ਜਿਹੜਾ 47 ਸਾਲਟਾਂ ਸੀ ਸੀਗੀਆਂ, ਇਹਨਾਂ ਨੇ ਇਹ ਸੀ ਵੀ ਉਹਦਾ ਫਰੰਟ ਦਾ ਨਾਂ ਹੀ ਇਸ ਐਂਟੀ 47 ਫਰੰਟ, ਮਤਲਬ ਖਾੜਕੂ ਦੇ ਵਿਰੁੱਧ ਫਰੰਟ। ਅੱਛਾ ਜੀ। ਇਹਦਾ ਅਰਥ ਸੀ ਖਾੜਕੂ ਦੇ ਵਿਰੁੱਧ ਫਰੰਟ, ਐਂਟੀ 47 ਫਰੰਟ, ਭਾਵੇਂ ਕਹਿੰਦੇ ਸੀ ਕਿ ਅਸੀਂ ਤਾਂ ਇਹ 47 ਦੀ ਜਿਹੜੀ 1947 ਦੀ ਵੰਡ ਹੋਈ ਆ ਉਹਦੇ ਵਿਰੋਧ ਚੋਂ 40 ਫਰੰਟ ਬਣਾਇਆ, ਪਰ ਐਕਚੁਅਲੀ ਜਿਹੜਾ ਸੀ ਖਾੜਕੂਆਂ ਕੋਲ, ਕਿਉਂਕਿ ਉਹ 1947 ਦਾ ਜ਼ਿਕਰ ਸੀਗਾ, ਉਹ 1947 ਦੇ ਖਿਲਾਫ ਇਹਨਾਂ ਨੇ ਉਹ ਫਰੰਟ ਬਣਾਇਆ ਸੀਗਾ। ਅੱਛਾ ਜੀ। ਉੱਥੇ ਪਾਸ਼ ਨੇ ਇੱਕ ਦੋ ਪੈਫਲੇਟ ਵੀ ਕੱਢੇ ਨੇ 1840 ਫਰੰਟ ਦੇ ਵਿੱਚੋਂ, ਉਹ ਫਰੰਟ ਜਿਹੜਾ ਪੈਫਲੇਟ ਕੱਢੇ ਨੇ ਉੱਥੇ ਇਹਨੇ ਖਾੜਕੂਆਂ ਦੇ ਖਿਲਾਫ ਬਹੁਤ ਗਾਲੀ ਗਲੋਚ ਦੇ ਪੱਧਰ ਤੇ ਨੇ ਲਿਖਤਾਂ ਲਿਖੀਆਂ ਨੇ, ਸਿੱਧੀਆਂ ਗਾਲਾਂ ਕੱਢੀਆਂ ਨੇ ਖਾੜਕੂਆਂ ਨੂੰ, ਤੇ ਉੱਥੇ ਇਹਨਾਂ ਦਾ ਕੁਛ ਟਕਰਾਅ ਵੀ ਹੋਇਆ ਹਰਸ਼ਰਨ ਦੋਹਾਂ ਦੇ, ਤੇ ਕਿਸੇ ਗੁਰਦੁਆਰੇ ਦੇ ਬਾਹਰ ਦੀ ਗੋਲੀ ਵੀ ਚੱਲੀ ਆ। ਸੋ ਇਸ ਕਰਕੇ ਉੱਥੇ ਜੋ ਇਹਨੇ ਪੰਜਾਬ ਮਸਲੇ ਦਾ ਜਿਵੇਂ ਇੱਕ ਵਿਦਵਾਨ ਨੂੰ, ਜਿਵੇਂ ਇੱਕ ਲੇਖ ਨੂੰ ਨਿਲਸਜ ਕਰਨਾ ਚਾਹੀਦਾ ਸੀਗਾ, ਇਹਦਾ ਕੋਈ ਚੰਗਾ ਪੱਖ ਵੀ ਹੈ, ਇਹਦੇ ਕੁਛ ਮੰਦੇ ਪੱਖ ਵੀ ਹੈ, ਇੱਕ ਬੈਲੈਂਸ ਰੱਖ ਕੇ ਨਿਲਸਜ ਕਰਨ ਦੀ ਬਜਾਏ
ਜੋ ਸਰਕਾਰ ਬੋਲੀ ਬੋਲਦੀ ਸੀ ਉਹੀ ਬੋਲੀ ਉਦੋਂ ਵੀ ਘਟੀਆ ਪੱਧਰ ਦੀ ਸਰਕਾਰ ਦੀ ਜ਼ਰੂਰਤ ਨਹੀਂ ਸੀ ਉਹ ਖਾੜਕੂ ਨੂੰ ਗਾਲਾਂ ਕੱਢਦੀ ਜਾਂ ਉਹਨਾਂ ਬਾਰੇ ਕੁੱਤੇ ਉਹਨਾਂ ਬਾਰੇ ਕੋਈ ਇਹੋ ਜਿਹੇ ਲੱਕ ਵਰਤਦੀ ਉਹ ਇੱਕ ਹੋਰ ਭਾਸ਼ਾ ਦੀ ਗੱਲ ਕਰਦੀ ਸੀਗੀ ਸਰਕਾਰ ਇਹਨਾਂ ਵੱਲੋਂ ਤਾਂ ਬਹੁਤ ਹੀ ਹੋਸੀ ਸ਼ਬਦਾਵਲੀ ਵਿੱਚ ਖਾੜਕੂ ਮੁੰਡੇ ਨੂੰ ਕੁੱਤੇ ਕਿਹਾ ਗਿਆ ਬਹੁਤ ਘਟੀਆ ਤੋਂ ਘਟੀਆ ਉਹਨਾਂ ਲਈ ਸ਼ਬਦਾਵਲੀ ਵਰਤੀ ਗਈ ਸੋ ਇਸ ਕਰਕੇ ਇਹਨਾਂ ਦਾ ਜਿਹੜਾ ਸੀਗਾ ਸਰਕਾਰ ਦਾ ਇੱਕ ਕਿਸਮ ਹਰਿਆਵਲ ਦਸਤਰੇ ਤੌਰ ਤੇ ਜਿਵੇਂ ਕਹਿੰਦੇ ਸਰਕਾਰ ਦਾ ਇੱਕ ਮੂਹਰਲੇ ਫਰੰਟ ਦੇ ਤੌਰ ਤੇ ਉਹਨੇ ਉਸ ਕੰਮ ਕੀਤਾ ਗਾ ਜਿਹੜਾ ਇੰਟੀਗ੍ਰੇਸ਼ਨ ਫਰੰਟ ਸੀ ਅਮਰੀਕਾ ਦੇ ਵਿੱਚ ਜਾ ਕੇ ਇੱਥੋਂ ਮੁੱਖ ਤੌਰ ਤੇ ਇਹਦਾ ਖਾੜਕੂ ਨਾਲ ਉੱਥੇ ਟਕਾਉ ਬਣਿਆ ਰਾਹੀ ਸਾਹਿਬ ਇਹ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਖਾੜਕੂ ਨੌਜਵਾਨ ਜਿਵੇਂ ਤੁਸੀਂ ਉਹਨਾਂ ਦਾ ਜ਼ਿਕਰ ਕੀਤਾ ਹੈ ਕਿ ਖਾੜਕੂ ਨੌਜਵਾਨ ਬੰਦੂਕ ਦੀ ਨੋਕ ਦੇ ਉੱਤੇ ਉਹਨਾਂ ਨੇ ਲੇਖਕਾਂ ਨੂੰ ਪੰਜਾਬੀਆਂ ਨੂੰ ਡਰਾ ਧਮਕਾ ਕੇ ਰੱਖਿਆ ਉਹਨਾਂ ਦੀ ਲੇਖਣੀ ਬੰਦ ਕਰਵਾ ਦਿੱਤੀ ਪਹਿਲਾਂ ਤੇ ਅਸੀਂ ਇਹ ਜਾਣਨਾ ਚਾਹਾਂਗੇ ਕਿ ਕੀ ਇਹ ਗੱਲ ਸੱਚ ਹੈ ਤੇ ਜੇ ਸੱਚ ਹੈ ਤੇ ਕੀ ਪਾਸ਼ ਦੇ ਨਾਲ ਵੀ ਇਸੇ ਤਰ੍ਹਾਂ ਹੋਇਆ ਇਹ ਗੱਲ ਦਰੁਸਤ ਨੀ ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਲੇਖਕ ਆ ਜੀ ਬਹੁ ਗਿਣਤੀ ਲੇਖਕ ਆ ਪੰਜਾਬ ਦਾ ਜਿਹੜਾ ਬਹੁ ਗਿਣਤੀ ਲੇਖਕ ਆ ਉਹ ਖੱਬੇ ਪੱਖੀ ਲਹਿਰ ਦੇ ਵਿਚਾਰਧਾਰਾ ਦੇ ਬਹੁਤ ਡੂੰਘੇ ਪ੍ਰਭਾਵ ਥੱਲੇ ਆ ਸੋ ਖੱਬੇ ਪੱਖੀ ਲਹਿਰ ਵੱਲੋਂ ਖਾੜਕੂ ਲਹਿਰ ਬਾਰੇ ਅਪਰੋਚ ਅਪਣਾਈ ਗਈ ਆ ਚਾਹੇ ਪੁਰਾਣੇ ਵੇਲਿਆਂ ਦੇ ਵਿੱਚ ਮੈਂ ਤੁਹਾਨੂੰ ਸੋਕੜ ਤੇ ਲੈ ਜਾਂਦਾ ਕਿ ਜਦ ਇੱਥੇ ਅਕਾਲੀਆਂ ਵੱਲੋਂ ਪੰਜਾਬੀ ਸੂਬੇ ਦਾ ਮੋਰਚਾ ਲਗਾਇਆ ਗਿਆ ਜੀ ਉਹਦਾ ਇਹ ਸੀ ਪੰਜਾਬੀ ਬੋਲੀ ਦੇ ਆਧਾਰ ਤੇ ਸੂਬਾ ਬਣਨਾ ਚਾਹੀਦਾ ਉਸ ਵਕਤ ਵੀ ਖੱਬੇ ਪੱਖੀਆਂ ਵੱਲੋਂ ਪੰਜਾਬੀ ਸੂਬੇ ਦਾ ਬਹੁਤ ਤਿੱਖਾ ਵਿਰੋਧ ਕੀਤਾ ਗਿਆ ਕਿ ਪੰਜਾਬੀ ਸੂਬਾ ਇੱਕ ਫਿਰਕੂ ਮੰਗ ਆ ਤੇ ਉਹਨਾਂ ਨੇ ਹਿੰਦੂਆਂ ਜੋ ਆਰੀਆ ਸਮਾਜੀ ਲਾਲਾ ਜਗਤ ਨਾਰਾਇਣ ਹੋਣੀ ਕਹਿੰਦੇ ਸੀ ਉਹੀ ਪੰਜਾਬ ਦੇ ਕੌਮਿਸਟ ਬੋਲੀ ਬੋਲਦੇ ਸੀਗੇ ਇੱਥੇ ਤੱਕ ਜਿਹੜਾ ਪ੍ਰੋਫੈਸਰ ਸੰਤ ਸਿੰਘ ਸੇਖੋਂ ਸੀ ਉਹਦੇ ਵੱਲੋਂ ਤੇ ਕਹਿੰਦੇ ਹੀਰਾ ਸਿੰਘ ਦਰਦ ਵੱਲੋਂ ਪੰਜਾਬੀ ਸੂਬੇ ਦੀ ਹਮਾਇਤ ਕੀਤੀ ਜਾਂਦੀ ਸੀ ਜਿਹੜਾ ਲੇਖਕਾਂ ਦਾ ਬਾਕੀ ਲਾਣਾ ਸੀ ਉਹ ਸਾਰਾ ਪੰਜਾਬੀ ਸੂਬੇ ਦੇ ਵਿਰੋਧ ਚ ਬੋਲਦਾ ਸੀ ਹਾਲਾਂਕਿ ਜਦ ਕੇ ਪੰਜਾਬੀ ਲੇਖਕ ਪੰਜਾਬੀ ਬੋਲੀ ਦੀ ਗੱਲ ਕਰਦੇ ਨੇ ਪੰਜਾਬੀ ਭਾਸ਼ਾ ਦੀ ਗੱਲ ਕਰਦੇ ਨੇ ਪੰਜਾਬੀ ਸੂਬੇ ਮੌਕੇ ਜਿਹੜਾ ਪੰਜਾਬੀ ਦਾ ਲੇਖਕ ਲਾਣਾ ਸੀ ਉਹ ਪੰਜਾਬੀ ਸੂਬੇ ਦਾ ਡਟ ਕੇ ਵਿਰੋਧ ਕਰਦਾ ਸੀ ਸਿਰਫ ਗਿਆਨੀ ਹੀਰਾ ਸਿੰਘ ਦਰਦ ਤੇ ਪ੍ਰੋਫੈਸਰ ਸੰਤ ਸਿੰਘ ਸੇਖੋਂ ਵਰਗੇ ਵਿਦਵਾਨ ਉਹ ਪੰਜਾਬੀ ਸੂਬੇ ਦੀ ਹਮਾਇਤ ਕਰਦੇ ਸੀ ਕਿ ਵਾਕਈ ਠੀਕ ਆ ਪੰਜਾਬੀ ਬੋਲੀ ਦੇ ਆਧਾਰ ਤੇ ਪੰਜਾਬੀ ਸੂਬਾ ਬਣਨਾ ਚਾਹੀਦਾ ਸੋ ਜਿਹੜਾ ਸਾਡਾ ਪੰਜਾਬੀ ਲੇਖਕ ਆ ਇਹ ਕੇਂਦਰੀ ਪੰਜਾਬੀ ਲੇਖ ਸਭਾ ਨਾਲ ਜੁੜਿਆ ਹੋਇਆ ਜ਼ਿਆਦਾਤਰ ਜਿਹੜੀ ਕੇਂਦਰੀ ਪੰਜਾਬੀ ਲੇਖ ਸਭਾ ਇਹ 1955 ਦੇ ਵਿੱਚ ਬਣਾਈ ਹੀ ਕੌਮਿਸਟਾਂ ਵੱਲੋਂ ਗਈ ਸੀ ਸੋ ਸਾਡੇ ਜਿਹੜਾ ਲੇਖਕਾਂ ਦੇ ਉੱਤੇ ਕੌਮਿਸਟ ਵਿਚਾਰਧਾਰਾ ਦਾ ਬਹੁਤ ਭਾਰ ਭਾਰੂ ਆ ਤੇ 1980 ਤੋਂ ਬਾਅਦ ਜਦੋਂ ਅਕਾਲੀ ਮੋਰਚਾ ਲੱਗਿਆ ਤੇ ਜਿਹੜੀ ਬੋਲੀ ਕੌਮਿਸਟ ਪਾਰਟੀਆਂ ਬੋਲਦੀਆਂ ਸੀ ਉਹੀ ਇੱਥੋਂ ਦਾ ਸਾਹਿਤਕਾਰ ਬੋਲਦਾ ਸੀ ਜੇ ਕੌਮਿਸਟ ਪਾਰਟੀਆਂ ਕਹਿੰਦਾ ਸੀ ਕਿ ਅੱਤਵਾਦੀ ਆ ਤੇ ਆਪਾਂ ਸਾਹਿਤਕਾਰ ਮੈਨੂੰ ਅੱਤਵਾਦੀ ਕਹਿੰਦਾ ਸੀਗਾ ਜੇ ਕੌਮਿਸਟ ਪਾਰਟੀਆਂ ਕਹਿੰਦੇ ਅਕਾਲੀ ਮੋਰਚਾ ਫਿਰਕਾ ਪੈਸਾ ਤਾਂ ਸਾਹਿਤਕਾਰ ਵੀ ਕਹਿੰਦਾ ਸੀ ਫਿਰਕਾ ਪੈਸਾ ਸੋ ਪੰਜਾਬੀ ਸਾਹਿਤਕਾਰ ਨੇ ਇੱਕਾਂ ਦੁੱਕਾਂ ਨੂੰ ਛੱਡ ਕੇ ਜਿਵੇਂ ਕਿ ਜਸਵੰਤ ਸਿੰਘ ਕਮਲਾ ਸੰਤ ਸਿੰਘ ਸੇਖੋਂ ਆ ਸਰਦਾਰ ਜਮੇਰ ਸਿੰਘ ਆ ਪਗਾਮ ਗਰੁੱਪ ਵਾਲੇ ਹੋਰ ਅਜਿਹੇ ਲੇਖਕਾਂ ਨੂੰ ਕੁਛ ਛੱਡ ਕੇ ਬਹੁ ਗਿਣਤੀ ਦਾ ਪੰਜਾਬੀ ਲੇਖ ਸੀ ਉਹ ਖੱਬੇ ਪੱਖਿਆਂ ਦੀ ਬੋਲੀ ਹੀ ਬੋਲਦਾ ਸੀ ਅਸੀਂ ਇਹ ਨੀ ਕਿ ਉਹਨਾਂ ਨੇ ਖਾੜਕੂ ਨੇ ਬਲੂਕ ਦੀ ਨੋਕ ਤੇ ਬੰਦ ਕਰਾਈ ਆ ਕਿਉਂਕਿ ਜਿਹੜਾ ਸਰਕਾਰੀ ਬੋਲੀ ਨੂੰ ਹੀ ਲੇਖ ਬੋਲਦਾ ਸੀਗਾ ਉਹਦਾ ਵਿਰੋਧ ਤਾਂ ਖਾੜਕੂ ਨੂੰ ਵੀ ਕਰਨਾ ਪੈਣਾ ਸੀ ਜੀ ਬਿਲਕੁਲ ਖਾੜਕੂ ਨੂੰ ਜਿਹੜੀ ਉਹ ਅੱਤਵਾਦੀ ਕਹਿੰਦਾ ਸੀ ਉਹਨਾਂ ਨੂੰ ਸਰਕਾ ਪ੍ਰਸਤ ਕਹਿੰਦਾ ਸੀਗਾ ਉਹਨੂੰ ਜਨੂੰਨੀ ਕਹਿੰਦਾ ਸੀਗਾ ਉਹਨੂੰ ਮਾਰ ਖੋਲੇ ਟੋਲੇ ਕਹਿੰਦਾ ਸੀ ਉਹਨੂੰ ਬੈਸੀ ਕਹਿੰਦਾ ਸੀ ਸਾਹਿਤਕਾਰ ਉਹ ਸਾਹਿਤਕਾਰ ਕੋਲੇ ਆਪਦਾ ਨਿਲਸਜ ਕੀ ਸੀ ਉਹ ਸਾਹਿਤਕਾਰ ਨੂੰ ਬੁਨਿਆਦੀ ਤੌਰ ਤੇ ਨਿਲਸਜ ਕਰਨਾ ਚਾਹੀਦਾ ਸੀ ਕਿ ਮੁੰਡੇ ਕਿਉਂ ਉੱਠੇ ਨੇ ਸਾਹਿਤਕਾਰ ਤਾਂ ਬਹੁਤ ਸੂਖਮ ਭਾਵੀ ਹੁੰਦਾ ਉਹ ਤਾਂ ਮਨੋਵਿਗਿਆਨ ਦੀ ਸਮਝ ਹੁੰਦੀ ਆ ਕਿ ਕੋਈ ਨੌਜਵਾਨੀ ਲੱਖਾਂ ਦੀ ਗਿਣਤੀ ਚ ਉੱਠ ਭਰੇ ਕੇ ਸਮਾਜ ਦੇ ਵਿੱਚੋਂ ਕੋਈ ਸਮਾਜ ਆਪਣੇ ਧੁਰੇ ਤੋਂ ਹੋਲ ਜਾਏ ਕੋਈ ਵੱਡੇ ਕਾਰਨ ਹੁੰਦੇ ਨੇ ਉਹਦੇ ਪਿੱਛੇ ਜਿਵੇਂ ਕਿ ਦੋਸਤੋਵਸਕੀ ਰੂਸ ਦੇ ਸਾਡੇ ਸਾਹਮਣੇ ਮਿਸਾਲ ਆ ਜੇ ਕੋਈ ਬੰਦਾ ਕ੍ਰਾਈਮ ਵੀ ਕਰਦਾ ਤਾਂ ਦੋਸਤੋਵਸਕੀ ਵਰਗੇ ਨੇ ਉਹਦਾ ਮਨੋਵਿਗਿਆਨਕ ਵਿਸ਼ਲੇਸ਼ਣ ਕੀਤਾ ਕਿਹਨੇ ਕ੍ਰਾਈਮ ਕਿਉਂ ਕੀਤਾ ਅਪਰਾਧੀ ਕਿਉਂ ਬਣਿਆ ਤੇ ਸਾਡੇ ਪੰਜਾਬੀ ਸਾਹਿਤਕਾਰ ਤਾਂ ਇਹ ਸਮਝ ਹੀ ਨਹੀਂ ਸੀ ਉਹਨੇ ਖਾੜਕੂ ਮੁੰਡੇ ਦਾ ਕੋਈ ਵਿਸ਼ਲੇਸ਼ਣ ਨੀ ਕੀਤਾ ਕਿ ਇੰਨੀ ਨੌਜਵਾਨੀ ਉੱਠ ਕੇ ਬੰਦੂਕਾਂ ਚੱਕ ਕੇ ਤੁਰ ਫਿਰ ਕਾਰਨ ਕੀ ਨੇ ਇਹਦੇ ਪਿੱਛੇ ਕੁਛ ਕਾਰਨ ਨੇ ਉਹਦੇ ਸਰਕਾਰ ਜ਼ਿੰਮੇਵਾਰ ਆ ਸਰਕਾਰ ਨੂੰ ਦੋਸ਼ੀ ਤਾਂ ਠਹਿਰਾਇਆ ਹੀ ਨੀ ਉਹਨੇ ਖਾੜਕੂ ਮੁੰਡੇ ਦੇ ਖਿਲਾਫ਼ ਪ੍ਰਚਾਰ ਕਰਨਾ ਸ਼ੁਰੂ ਕੀਤਾ ਸੋ ਇਸ ਕਰਕੇ ਜਿਹੜੇ ਬਹੁਤਾ ਜ਼ਿਆਦਾ ਵਿਰੋਧ ਕਰਦੇ ਸੀ ਖਾੜਕੂ ਦਾ ਤਿੱਖਾ ਖਾੜਕੂਆਂ ਨੇ ਉਹਨਾਂ ਖਿਲਾਫ਼ ਹੀ ਬੋਲੇ ਆ ਇਹਨੇ ਕਿ ਜਣੇ ਖਣੇ ਕਿੰਨੇ ਕੁ ਸਾਹਿਤਕਾਰ ਆ ਤੁਸੀਂ ਲਿਸਟ ਦੇਖ ਲਓ ਇਹ ਸਿਰਫ ਪ੍ਰਚਾਰ ਆ ਸਰਕਾਰ ਦਾ ਜਾਂ ਖੱਬੇ ਪੱਖੇ ਵੱਲੋਂ ਜੀ ਉਹਨੇ ਬੰਦੂਕ ਦੀ ਲੋਕ ਤੇ ਆਵਾਜ਼ ਬੰਦ ਕਰਾਤੀ ਪੰਜਾਬ ਦੇ ਵਿੱਚ 2-4 ਸਾਹਿਤਕਾਰਾਂ ਦਾ ਸਿਰਫ ਕਤਲ ਹੋਇਆ ਇਹ ਨੀ ਕਿ ਹਜ਼ਾਰਾਂ ਸਾਹਿਤਕਾਰਾਂ ਦਾ ਕਤਲ ਹੋ ਗਿਆ ਬਣਾ ਕੇ ਇਹਨੂੰ ਬਹੁਤ ਵੱਡਾ ਪੇਸ਼ ਕੀਤਾ ਜਾਂਦਾ ਸੋ ਗੱਲ ਖਾੜਕੂ ਨਾਲ ਵਿਰੋਧ ਦੀ ਆ
ਜਿਹੜਾ ਸਾਹਿਤਕਾਰ ਕਿਸ ਪੱਧਰ ਤੱਕ ਜਾ ਕੇ ਖਾੜਕੂਆਂ ਦਾ ਵਿਰੋਧ ਕਰਦਾ ਸੀ, ਕਿਸ ਪੱਧਰ ਤੱਕ ਜਾ ਕੇ ਉਹਦੇ ਖਿਲਾਫ਼ ਕੂੜ ਪ੍ਰਚਾਰ ਕਰਦਾ ਸੀ। ਜਿੱਥੋਂ ਤੱਕ ਪਾਸ਼ ਦੀ ਮੈਂ ਗੱਲ ਕੀਤੀ ਹੈ, ਪਾਸ਼ ਦਾ ਜਿਹੜਾ ਕੂੜ ਪ੍ਰਚਾਰ ਸੀ ਉਹ ਸਰਕਾਰੀ ਮੀਡੀਆ ਨੂੰ ਵੀ ਮਾਤ ਪਾ ਗਿਆ ਸੀ। ਅੱਛਾ, ਸੋ ਰਾਹੀ ਸਾਹਿਬ ਗੱਲਾਂ ਕਰਦੇ ਆ ਉਹ ਸੰਤ। ਹਾਂਜੀ, ਇਹਦੇ ਨਾਲ ਹੀ ਇੱਕ ਲੜੀ ਜੁੜਦੀ ਹੈ ਕਿ ਪਾਸ਼ ਇੱਕ ਪੰਜਾਬ ਦੇ ਵਿੱਚ ਸਾਹਿਤ ਲਿਖਦਾ ਰਿਹਾ, ਅਮਰੀਕਾ ਜਾ ਕੇ ਉਹਨੇ ਇੱਕ ਐਂਟੀ 47 ਫਰੰਟ ਬਣਾਇਆ। ਸੋ ਮੋਟੇ ਤੌਰ ਦੇ ਉੱਤੇ ਜੇ ਵੇਖਿਆ ਜਾਵੇ ਤੇ ਪਾਸ਼ ਦਾ ਖਾੜਕੂ ਸੰਘਰਸ਼ ਦੇ ਨਾਲ ਵਿਰੋਧ ਦਾ ਕੀ ਕਾਰਨ ਸੀ, ਜਾਂ ਖਾੜਕੂਆਂ ਦਾ ਪਾਸ਼ ਦੇ ਨਾਲ ਵਿਰੋਧ ਦਾ ਮਸਲਾ ਕੀ ਸੀ? ਦੇਖੋ, ਜਿਹੜਾ ਵਿਰੋਧ ਦਾ ਕਾਰਨ ਤਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਜਿਹੜੀ ਖੱਬੀ ਲਹਿਰ ਸੀ ਜੀ, ਖੱਬੀ ਲਹਿਰ ਪੰਜਾਬੀ ਮੋਰਚੇ ਦੀ ਵਿਰੋਧੀ ਰਹੀ, ਨਗਰ ਕੇ ਪੰਜਾਬੀ ਮੋਰਚਾ ਦਾ ਸਮੂਹ ਪੰਜਾਬੀਆਂ ਦਾ ਮੰਗ ਸੀਗੀ ਕਿ ਪੰਜਾਬੀ ਬੋਲੀ ਦੇ ਆਧਾਰ ਤੇ ਪੰਜਾਬੀ ਸੂਬਾ ਬਣਨਾ ਚਾਹੀਦਾ, ਜਿਹੜੇ ਕਿ ਸਰਕਾਰ ਨੇ ਹੁਣ ਪੰਜਾਬੀ ਬੋਲੀ ਦੇ ਆਧਾਰ ਤੇ ਸੂਬੇ ਬਣਾਤੇ ਸੀਗੇ। ਉਸ ਵਕਤ ਕਾਂਗਰਸਾਂ ਵੱਲੋਂ ਡਟ ਕੇ ਵਿਰੋਧ ਕੀਤਾ ਗਿਆ ਕਿ ਫਿਰਕੂ ਮੰਗ ਅਕਾਲੀਆਂ ਦੀ। ਉਸੇ ਤਰ੍ਹਾਂ ਖੱਬੇ ਪੱਖਿਆਂ ਦੇ ਪਿਛੋਕੜ ਸੀ। ਮੈਂ ਕਹਿ ਰਿਹਾ ਵੀ ਪਾਸ਼ ਨੇ ਜੋ ਵੀ ਲਿਖਿਆ ਬੋਲਿਆ, ਭਾਵੇਂ ਉਹਦੀ ਸ਼ਖਸੀਅਤ ਦਾ ਵਿੱਚ ਦਖਲ ਸੀ, ਪਰ ਜਿਹੜੀ ਪਾਸ਼ ਦੀ ਲੈਣ ਸੀ ਉਹ ਖੱਬੇ ਪੱਖੀ ਪਾਰਟੀਆਂ ਦੀ ਲੈਣ ਸੀ, ਨਕਸਲਿਕਟਾਂ ਵਾਲੇ ਲੈਣ ਸੀ, ਜਿਹੜੇ ਖਾੜਕੂ ਲਹਿਰ ਦਾ, ਅਕਾਲੀ ਮੋਰਚੇ ਦਾ, ਪੰਜਾਬ ਦੀਆਂ ਮੰਗਾਂ ਦਾ ਸਾਰਾ ਅੰਨੇ ਬਾਹ ਵਿਰੋਧ ਕਰ ਰਹੇ ਸੀਗੇ। ਉਸ ਵਕਤ ਜਦੋਂ ਖਾੜਕੂ ਨਾਲ ਪਾਸ਼ ਦੇ ਮੁੱਖ ਵਿਰੋਧ ਦੀ ਮੁੱਖ ਵਜਾਈ ਇਹ ਸੀ ਕਿ ਇਹਦੀ ਬੋਲ ਬਾਣੀ, ਇਹਦੀ ਲੇਖਣੀ ਬਹੁਤ ਘਟੀਆ ਪੱਧਰ ਦੀ ਸੀ। ਸੰਤ ਪਿੰਡਰਾਂ ਵਾਲੇ, ਜਿਹਨੂੰ ਪੰਜਾਬ ਦੀ ਸਿੱਖ ਕੌਮ ਨੇ ਆਪਣਾ ਇੱਕ ਬਹਾਦਰ ਨਾਇਕ ਪ੍ਰਵਾਨ ਕਰ ਲਿਆ ਸੀਗਾ, ਉਹਨੂੰ ਇੱਕ ਧਾਰਮਿਕ ਆਗੂ ਦੇ ਤੌਰ ਤੇ, ਉਹਨੂੰ ਇੱਕ ਜਰਨੈਲ ਦੇ ਤੌਰ ਤੇ ਪ੍ਰਵਾਨ ਕਰ ਚੁੱਕੀ ਸੀ ਸਿੱਖ ਕੌਮ, ਤੇ ਉਹਦੀ ਅਗਵਾਈ ਦੇ ਵਿੱਚੋਂ ਲੜ ਰਹੀ ਸੀਗੀ। ਕਿਉਂਕਿ ਜਿਹੜੇ ਪੁਰਾਣੇ ਜਿਹੜੀ ਲੀਡਰਸ਼ਿਪ ਸੀ ਅਕਾਲੀਆਂ ਦੀ, ਜਿਹੜੀ ਬੈਕ ਚੋਂ ਦਿਖ ਜਾਂਦੀ ਸੀਗੀ, ਉਹ ਤੋਂ ਸਿੱਖ ਕੌਮ ਦਾ ਮੂੰਹ ਤੰਗ ਹੋ ਚੁੱਕਿਆ ਸੀ, ਤੇ ਸੰਤ ਜਰਨੈਲ ਸਿੰਘ ਪਿੰਡਰਾਂ ਵਾਲੇ ਉਹਨੇ ਧਾਰਮਿਕ ਤੇ ਰਾਜਸੀ ਅਗਵਾਈ ਸਿੱਖ ਕੌਮ ਨੇ ਕਬੂਲ ਕਰ ਲਈ ਸੀ। ਪਰ ਜਿਹੜਾ ਪਾਸ਼ ਸੀ, ਸੰਤ ਪਿੰਡਰਾਂ ਵਾਲਿਆਂ ਬਾਰੇ ਬਹੁਤ ਘਟੀਆ ਸ਼ਬਦ ਵਰਤਾ ਸੀ ਆਪਣੀਆਂ ਲੇਖਣੀਆਂ ਦੇ ਵਿੱਚ, ਇਹਨੂੰ ਕੁੱਤਾ ਸਾਧ ਕਹਿੰਦਾ ਸੀ, ਇਹਨੂੰ ਉਸਕਾਰਿਆ ਹੋਇਆ ਸਾਧ ਕਹਿੰਦਾ ਸੀ, ਇਹਨੂੰ ਬੋਬਲਾ ਸਾਧ ਤੱਕ ਸ਼ਬਦ ਉਹਨੇ ਵਰਤੇ ਨੇ ਆਪਣੀਆਂ ਲੇਖਣ ਦੇ ਵਿੱਚ। ਖਾੜਕੂ ਨੂੰ ਸਾਧ ਦੀਆਂ ਹੇੜਾ ਕਹਿੰਦਾ ਹੁੰਦਾ ਸੀਗਾ, ਖਾੜਕੂ ਦੀਆਂ ਸਾਧ ਦੀਆਂ ਹਲਕਾਰੀਆਂ ਹੋਈਆਂ ਹੇੜਾ, ਜਿਹੜੀ ਇਹੋ ਜਿਹੀ ਸ਼ਬਦਾਵਲੀ ਉਹ ਵਰਤਦਾ ਸੀ ਕੋਈ ਵੀ ਲੜਾਕੂ ਧਿਰ ਹੁੰਦੀ ਆ। ਜੇ ਮੈਂ ਕਿਤਾਬ ਦੇ ਵਿੱਚ ਜਿਹੜੀ ਪਾਸ਼ ਬਾਰੇ ਕਿਤਾਬ ਲਿਖੀ ਆ, ਉਹਦੇ ਵਿੱਚ ਇਹ ਗੱਲ ਕਹੀ ਹੈ, ਨਕਸਲਾਈਟਾਂ ਨੂੰ ਸਵਾਲ ਕੀਤਾ ਕਿ ਜੇ ਨਕਸਲਾਈਟਾਂ ਬਾਰੇ ਕੋਈ ਹੋਰ ਬੰਦਾ ਇਹ ਜਿਹੇ ਸ਼ਬਦ ਵਰਤਦਾ, ਕੀ ਨਕਸਲਾਈਟਾਂ ਨੂੰ ਬਖਸ਼ਦੇ? ਬਿਲਕੁਲ ਨਹੀਂ ਬਖਸ਼ਦੇ। ਇਸ ਕਰਕੇ ਕੋਈ ਵੀ ਲੜਾਕੂ ਧਿਰ ਹੁੰਦੀ ਆ, ਕੋਈ ਲੜਾਕੂ ਧਿਰ ਦਾ ਵਿਰੋਧ ਕਰਨ ਦਾ, ਉਹਦੇ ਬਾਰੇ ਕੋਈ ਸ਼ਬਦਾਵਲੀ ਵਰਤਦਾ ਹੁੰਦਾ, ਇੱਕ ਸਾਹਿਤਕਾਰ ਦਾ ਆਪਣਾ ਢੰਗ ਹੁੰਦਾ, ਉਹਦੇ ਕੋਲ ਇੱਕ ਭਾਸ਼ਾ ਦਾ ਸਲੀਕਾ ਹੁੰਦਾ, ਜਿਸ ਉਹ ਭਾਸ਼ਾ ਦੇ ਸਲੀਕੇ ਚ ਉਹਨੇ ਗੱਲ ਕਰਨੀ ਹੁੰਦੀ ਆ। ਇਹ ਤਾਂ ਸਾਰੇ ਸਲੀਕੇ ਖਤਮ ਕਰ ਚੁੱਕਾ ਸੀ ਪਾਸ਼, ਜਿਵੇਂ ਕਿ ਮੈਂ ਤੁਹਾਨੂੰ ਸੰਤਾਂ ਬਾਰੇ ਮੈਂ ਆਪਣੇ ਮੂੰਹੋਂ ਗੱਲਾਂ ਕਹਿੰਦਾ ਚੰਗੀਆਂ ਹੀ ਲੱਗਦੀਆਂ, ਜੋ ਪਾਸ਼ ਨੇ ਸ਼ਬਦ ਵਰਤੇ ਨੇ ਸੰਤਾਂ ਵੱਲੋਂ ਲਿਖਤਾਂ ਦੇ ਵਿੱਚ ਮੌਜੂਦ ਨੇ। ਸੋ ਇਸ ਕਰਕੇ ਉਹਦਾ ਖਾੜਕੂ ਨਾਲ ਮੁੱਖ ਵਿਰੋਧ ਇਸ ਗੱਲ ਤੋਂ ਪੈਦਾ ਹੋਇਆ, ਖਾੜਕੂ ਕਮਲੇ ਹੋਈ ਇੱਕ ਸੰਤਾਂ ਦੀ ਚੱਕੀ ਤੁਰੇ ਫਿਰਦੇ ਸੀ ਕਿ ਜਿਹੜਾ ਮੂੰਹ ਰਿਹਾ ਗਾ ਤੇ ਉਹਦੇ ਗੋਲੀ ਮਾਰ ਦੋ, ਜਿਹੜਾ ਮੂੰਹ ਰਿਹਾ ਗਾ ਗੋਲੀ ਮਾਰ। ਬਿਲਕੁਲ, ਜਿਹੜੀ ਪੇਸ਼ਕਾਰੀ ਹੈ ਅਜੇ ਤੱਕ ਸੁਰਾਵਲੀ ਤੋਂ ਹੋਇਆ, ਹਾਂਜੀ, ਪੇਸ਼ਕਾਰੀ ਹੈ ਜਿਹੜੀ ਅਜੇ ਤੱਕ ਖਾੜਕੂਆਂ ਦੀ ਇਸੇ ਸੰਦਰਭ ਦੇ ਵਿੱਚ ਕੀਤੀ ਗਈ ਹੈ ਕਿ ਉਹ AK-47 ਨੂੰ ਖੜੋਣਿਆਂ ਵਾਂਗੂ ਲਈ ਫਿਰਦੇ ਸਨ ਤੇ ਜਿਹੜਾ ਸਾਹਮਣੇ ਆਇਆ ਉਹਨੂੰ ਮਾਰ ਦਿੰਦੇ ਸਨ। ਪਾਸ਼ ਦੀ ਮੌਤ ਦੇ ਬਾਰੇ ਦੇ ਵਿੱਚ ਇੱਕ ਅਸੀਂ ਸਵਾਲ ਜ਼ਰੂਰ ਪੁੱਛਣਾ ਚਾਹਾਂਗੇ ਕਿ ਪਾਸ਼ ਦੀ ਮੌਤ ਦੇ ਬਾਰੇ ਦੇ ਵਿੱਚ ਕਾਫੀ ਭੰਬਲ ਭੁੱਸੇ ਨੇ, ਜੇ ਉਹਦੇ ਬਾਰੇ ਤੁਹਾਨੂੰ ਕੋਈ ਜਾਣਕਾਰੀ ਹੋਵੇ ਤਾਂ। ਬਿਲਕੁਲ ਜੀ, ਮੈਨੂੰ ਜਾਣਕਾਰੀ ਆ, ਮੈਂ ਪੂਰੀ ਖੋਜ ਕੀਤੀ ਆ ਪਾਸ਼ ਦੀ ਮੌਤ ਬਾਰੇ। ਦੇਖੋ, ਪਾਸ਼ ਦਾ ਜਿਹੜਾ ਪਿੰਡ ਦੇ ਵਿੱਚ ਕਰੈਕਟਰ ਸੀਗਾ ਜੀ, ਇਹਦਾ ਪਿੰਡ ਦੇ ਵਿੱਚ ਕਰੈਕਟਰ ਕੋਈ ਬਹੁਤ ਵਧੀਆ ਨਹੀਂ ਸੀਗਾ ਸ਼ੁਰੂ ਤੋਂ ਹੀ। ਅੱਛਾ ਜੀ, ਜਦੋਂ ਨਕਸਲਵਾੜੀ ਲਹਿਰ ਤੋਂ ਲੈ ਕੇ ਇਹਦੀ ਇਹਨਾਂ ਨੇ ਕਿਤਾਬ ਛਾਪੀ ਹੋਈ ਆ ਪਾਸ਼ ਦੀਆਂ ਚਿੱਠੀਆਂ ਆਪਣੇ ਆਪ ਨਾਲ ਗੱਲਾਂ, ਉਹ ਚਿੱਠੀਆਂ ਦੇ ਵਿੱਚ ਜਿਹੜੀ ਪਾਸ਼ ਦੀ ਡਾਇਰੀ ਉਹਨੇ ਲਿਖੀ ਆ ਜੀ, ਡਾਇਰੀ ਦੇ ਵਿੱਚ ਉਹਦੀ ਵਿੱਚ ਲਿਖਤਾ ਤਾਂ ਉਹ ਡਾਇਰੀ ਦੇ ਵਿੱਚ ਪਿੰਡ ਦੀਆਂ ਕੁੜੀਆਂ ਨਾਲ ਜੋ ਇਸ਼ਕ ਮੁਸ਼ਕ ਕਰਦਾ ਸੀ, ਜੋ ਪਿੰਡ ਦੇ ਵਿੱਚ ਉਹਦਾ ਕਰੈਕਟਰ ਸੀ, ਜੋ ਉਹ ਕਰਦਾ ਸੀ, ਉਹ ਡਾਇਰੀ ਦੇ ਵਿੱਚ ਸਾਰਾ ਕੁਛ ਦਰਜ ਆ, ਤੁਸੀਂ ਉਹ ਡਾਇਰੀ ਪੜ੍ਹ ਸਕਦੇ ਹੋ। ਡਾਇਰੀ ਦਾ ਨਾਂ ਹੈਗਾ ਆਪਣੇ ਆਪ ਨਾਲ ਗੱਲਾਂ। ਉਹ ਡਾਇਰੀ ਉਹਨੇ 1976 ਤੋਂ ਲੈ ਕੇ 1975 ਤੱਕ ਵੀ ਦਰਜ ਨੇ ਕਿ ਅੱਜ ਮੇਰੇ ਕੋਲ ਫਲਾਣੀ ਕੁੜੀ ਆ ਗਈ, ਅੱਜ ਮੈਂ ਫਲਾਣੇ ਮੋੜ ਤੇ ਖੜ ਕੇ ਫਲਾਣੀ ਕੁੜੀ ਨੂੰ ਛੇੜਿਆ, ਫਲਾਣੇ ਦੀ ਗੁਆਂਢੀਆਂ ਦੀ ਕੁੜੀ ਮੈਨੂੰ ਅਖਬਾਰ ਫੜਾਉਣ ਆ ਗਈ, ਮੈਂ ਉਹ ਕੁੜੀ ਫੜ ਲਈ ਘਰੇ, ਇਹੋ ਜਿਹਾ ਕੁਛ ਵੀ ਪਾਸ਼ ਨੇ ਆਪਣੀ ਡਾਇਰੀ ਦੇ ਵਿੱਚ ਦਰਜ ਕੀਤਾ ਹੋਇਆ। ਅੱਛਾ ਜੀ, ਦੇਖੋ ਮੈਂ ਉਹੀ ਕੰਪੇਅਰ ਕੀਤਾ ਕਿ ਜਿਹੜਾ ਸੰਤ ਰਾਮ ਉਦਾਸੀ ਸੀ ਜਾਂ ਸਾਡੇ ਜਿਹੜਾ ਇੱਕ ਸਿੱਖ ਧਰਮ ਆ ਜਾਂ ਸਾਡਾ ਪੰਜਾਬੀ ਸੱਭਿਆਚਾਰ ਆ, ਉਹਦੇ ਵਿੱਚ ਪਿੰਡ ਦਾ ਕੀ ਇਲਾਕੇ ਦੀ ਹਰ ਕੁੜੀ ਨੂੰ ਵੀ ਆਪਣੀ ਧੀ ਭੈਣ ਸਮਝਿਆ ਜਾਂਦਾ ਹੈ, ਪਰ ਪਾਸ਼ ਦਾ ਕੀ ਸੀ? ਪਾਸ਼ ਇਲਾਕਾ ਦਾ ਕੀ? ਉਹ ਤਾਂ ਹਰ ਗਲੀ ਗੁਆਂਢ ਦੀ ਕੁੜੀ ਨੂੰ ਵੀ ਮਸੂਕ ਸਮਝਦਾ ਸੀ। ਤੁਸੀਂ ਤਾਂ ਲਿਖਤਾਂ ਪੜੋ, ਉਹਦੀ ਜਿਹੜੀ ਡਾਇਰੀ ਆ ਆਪਣੇ ਆਪ ਨਾਲ ਗੱਲਾਂ 1971 ਤੋਂ ਲੈ ਕੇ 1975 ਤੱਕ ਉਹ ਐਂਟਰੀਆਂ ਪਾਈਆਂ ਨੇ, ਉਹ ਪੜੋ। ਅੱਜ ਫਲਾਣਿਆਂ ਦੀ ਕੁੜੀ ਮੇਰੇ ਕੋਲ ਆ ਗਈ, ਅੱਜ ਫਲਾਣਿਆਂ ਦੀ ਕੁੜੀ ਮੇਰੇ ਕੋਲ ਆ ਗਈ ਹੈ ਜੀ। ਸੋ ਪਾਸ਼ ਦਾ ਜਿਹੜਾ ਕਿਰਦਾਰ ਸੀ ਆਪਣੇ ਇਲਾਕੇ ਦੇ ਵਿੱਚ, ਇੱਕ ਸ਼ਰਾਬੀ ਕਬਾਬੀ ਵਾਲਾ ਕਿਰਦਾਰ ਸੀਗਾ ਉਹਦਾ, ਇੱਕ ਗੈਰ ਜ਼ਿੰਮੇਵਾਰ ਜੇ ਇਨਸਾਨ ਦਾ ਕਿਰਦਾਰ ਸੀ, ਉਹਨੂੰ ਪਿੰਡ ਦੇ ਵਿੱਚ ਵੀ ਇਸ ਨਜ਼ਰੀਏ ਤੋਂ ਦੇਖਿਆ ਜਾਂਦਾ ਸੀਗਾ। ਸੋ ਜੋ ਵੀ ਉਹਦਾ
ਪਹਿਲਾਂ ਉਹਦਾ ਨਾਂ ਜਿਹੜਾ ਸੀਗਾ ਉਹਦਾ ਨਾਂ ਇਹ ਕਾਮਰੇਡ ਹੀ ਖੁਦ ਮੰਨਦੇ ਨੇ ਕਿ ਉਹਦਾ ਨਾਂ ਤਾਂ ਅਵਤਾਰ ਸਿੰਘ ਸੀਗਾ। ਅੱਛਾ। ਉਹਦਾ ਸੰਧੂ ਘੋਸ਼ ਸੀ, ਨਾਂ ਉਹਦਾ ਅਵਤਾਰ ਸਿੰਘ ਸੀ। ਉਹਦਾ ਪਿੰਡ ਦੀ ਕੋਈ, ਉਹ ਆਪ ਪਾਸ਼ ਕਹਿੰਦਾ ਕਿ ਪਿੰਡ ਦੀ ਕਿਸੇ ਪਾਸ਼ ਉਹ ਨਾਂ ਦੀ ਕੁੜੀ ਨਾਲ ਮੇਰਾ ਇਸ਼ਕ ਸੀ, ਜਿਹ ਤੋਂ ਉਹਨੇ ਆਪਣਾ ਨਾਂ ਪਾਸ਼ ਰੱਖ ਲਿਆ ਬਾਅਦ ਦੇ। ਅੱਛਾ ਜੀ। ਉਹਦਾ ਪਾਸ਼ ਨਾਂ ਰੱਖਣ ਦਾ ਪਿਛੋਕੜ ਵੀ ਉਹਦਾ ਇਸ਼ਕ ਆ। ਸੋ ਇਸ ਕਰਕੇ ਉਹ ਕੋਈ ਆਸ਼ਕ ਮਿਜਾਜ ਬੰਦਾ ਸੀ, ਕੋਈ ਗੈਰ ਜ਼ਿੰਮੇਵਾਰ ਜਾਂ ਇਨਸਾਨ ਸੀ, ਉਹ ਕੋਈ ਜ਼ਿੰਮੇਵਾਰ ਇਨਸਾਨ ਨਹੀਂ ਸੀ। ਜਦੋਂ ਉਹ ਇੱਥੇ 1986 ਦੇ ਵਿੱਚ, ਮੈਂ ਪਹਿਲਾਂ ਗੱਲ ਕੀਤਾ, ਅਮਰੀਕਾ ਚਲਿਆ ਗਿਆ ਤਾਂ ਅਮਰੀਕਾ ਦੇ ਵਿੱਚ ਉਹ ਬਿਲਟਰ ਵੀਜ਼ੇ ਤੇ ਗਿਆ ਸੀ। ਉੱਥੇ ਉਹ ਕਿਸੇ ਪੈਟਰੋਲ ਪੰਪ ਤੇ ਕੰਮ ਕਰਦਾ ਫੜਿਆ ਗਿਆ ਸੀਗਾ। ਅੱਛਾ। ਇਹ ਤੱਥ ਨੂੰ ਕੋਇਆ ਜਾਂਦਾ ਕਾਮਰੇਡਾਂ ਵੱਲੋਂ, ਉੱਥੇ ਪੈਟਰੋਲ ਪੰਪ ਤੇ ਕੰਮ ਕਰਦਾ ਫੜਿਆ ਗਿਆ, ਜਿਸ ਕਰਕੇ ਉਹ ਜਦੋਂ ਦੁਬਾਰਾ ਅਮਰੀਕਾ ਗਿਆ ਕਿਰਤ ਕਰਨ ਤੋਂ ਰੋਕਿਆ ਗਿਆ। ਇਹ ਗੱਲ ਨੂੰ ਕਲੀਅਰ ਕਰ ਦਿਓ ਕਿ ਪੈਟਰੋਲ ਪੰਪ ਤੇ ਕੰਮ ਕਰਦਾ ਫੜਿਆ ਕਿਉਂ ਗਿਆ ਉਹ? ਦੇਖੋ ਗੱਲ ਇਹਦਾ ਸੀਗਾ, ਜਿਹੜਾ ਕਾਨੂੰਨ ਆ ਅਮਰੀਕਾ ਦੇ ਜੀ, ਉਹਦੇ ਵਿੱਚ ਇਹੀ ਆ ਗੱਲ ਵੀ ਜਾ ਕੇ ਉੱਥੇ ਜਿਹੜਾ ਕੋਈ ਬੰਦਾ ਬੈਟਰ ਦੇ ਤੌਰ ਤੇ ਜਾਂਦਾ ਜਾਂ ਬੈਟਰ ਦੇ ਤੌਰ ਤੇ ਜਾਂਦਾ, ਤੁਹਾਡੇ ਤੋਂ ਤੁਸੀਂ ਵੱਧ ਜਾਣਦੇ ਹੋ ਜੀ, ਉਹ ਕੰਮ ਨਹੀਂ ਕਰ ਸਕਦਾ, ਕੌਣ ਫਿਰ ਸਕਦਾ ਜੀ। ਪਰ ਉਹ ਲਿਆ ਉਹਨੇ ਬੈਟਰ ਵੀ ਅਸੀਂ, ਪਰ ਜਾ ਕੇ ਉੱਥੇ ਕੰਮ ਕਰਦਾ ਸੀਗਾ। ਅੱਛਾ ਜੀ। ਜਿਹਦੇ ਕਰਕੇ ਉੱਥੇ ਕਿਸੇ ਨਜ਼ਰ ਚ ਆ ਗਿਆ ਜਾਂ ਹੋਰ ਹੈਗਾ, ਜਿਹਦੇ ਕਰਕੇ ਉਹਦੇ ਉੱਤੇ ਪਤਾ ਲੱਗਾ ਵੀ ਇੱਥੇ ਕੰਮ ਕਰਦਾ ਕੇ ਬੈਟਰ ਵੀਜ਼ੇ ਦੇ ਤੌਰ ਤੇ। ਅੱਛਾ। ਸੋ ਫੜੇ ਜਾਣ ਦਾ ਕਾਰਨ ਇਹ ਸੀਗਾ ਵੀ ਜੀ, ਫੜੇ ਜਾਣ ਦਾ ਕਾਰਨ ਇਹ ਸੀਗਾ ਕਿ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਕੰਮ ਕਰ ਰਿਹਾ ਸੀ, ਨਾ ਕਿ ਉਹ ਕਿਰਤ ਕਰਦਾ ਸੀਗਾ। ਇਸ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੰਮ ਕਰ ਰਿਹਾ ਸੀ, ਨਾ ਕਿ ਲੀਗਲ ਤਰੀਕੇ ਦੇ ਨਾਲ। ਵੀਜ਼ਾ ਬ੍ਰੀਚ ਹੋਣ ਕਰਕੇ ਉਸ ਨੂੰ ਫੜਿਆ ਗਿਆ। ਹਾਂਜੀ ਹਾਂਜੀ ਹਾਂ, ਉਹ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਕੰਮ ਕਰਦਾ ਸੀਗਾ। ਉਸ ਤੋਂ ਬਾਅਦ ਉਹ ਕੀ ਹੋਇਆ ਕਿ ਜਦੋਂ ਦੁਬਾਰਾ ਇੰਗਲੈਂਡ ਦੇ ਨਾਲ ਅਮਰੀਕਾ ਦੇ ਐਂਟਰ ਹੋਣ ਲੱਗਾ ਤਾਂ ਉਹਨੂੰ ਅਮਰੀਕਾ ਸਰਕਾਰ ਨੇ ਉੱਥੇ ਐਂਟਰੀ ਨਹੀਂ ਦਿੱਤੀ। ਅੱਛਾ। ਇੰਗਲੈਂਡ ਹੁੰਦਾ ਹੋਇਆ ਪੰਜਾਬ ਆ ਗਿਆ। ਅੱਛਾ ਜੀ। ਇੰਗਲੈਂਡ ਦੇ ਵਿੱਚ ਉਹਨੇ ਉੱਥੇ ਕੁਛ ਸਮਾਂ ਰੁਕਿਆ ਤੇ ਜਿਵੇਂ ਉੱਥੋਂ ਦਾ ਬੜਾ ਮਸ਼ਹੂਰ ਅਨਾਊਂਸਰ ਆ ਸਾਥੀ ਲੁਧਿਆਣਵੀ। ਅੱਛਾ ਜੀ। ਸਾਥੀ ਲੁਧਿਆਣਵੀ ਨੇ ਉਹਦੇ ਨਾਲ ਇੱਕ ਇੰਟਰਵਿਊ ਕੀਤੀ ਤੇ ਦੇਸ਼ ਪ੍ਰਦੇਸ਼ ਅਖਬਾਰ ਵਿੱਚ ਛਪੀ ਆ ਉਹ। ਸਾਥੀ ਲੁਧਿਆਣਵੀ ਨੇ ਉਹਨੂੰ ਪੁੱਛਿਆ ਕਿ ਜਿਹੜੇ ਮਤਲਬ ਡਾਕਟਰ ਹਰਭਜਨ ਸਿੰਘ ਆ, ਅਜੀਤ ਕੌਰ ਆ, ਸੰਤ ਸਿੰਘ ਸੇਖੋਂ ਆ, ਇਹ ਦਰਬਾਰ ਸਾਹਿਬ ਦੇ ਹਮਲੇ ਦੇ ਉੱਤੇ ਬੜਾ ਲਿਖਦੇ ਨੇ, ਬੜਾ ਉਹ ਦੁੱਖ ਮਨਾਉਂਦੇ ਨੇ, ਇਹਦੇ ਬਾਰੇ ਤੇਰਾ ਕੀ ਖਿਆਲ ਆ? ਪਾਸ਼ ਨੇ ਇਹਨਾਂ ਸਾਹਿਤਕਾਰਾਂ ਬਾਰੇ ਬਹੁਤ ਘਟੀਆ ਸ਼ਬਦ ਵਰਤੇ ਨੇ, ਕਹਿੰਦਾ ਐਵੇਂ ਰੋਣ ਪਿੱਟਣ ਕਰੀ ਜਾਂਦੇ ਨੇ ਦਰਬਾਰ ਸਾਹਿਬ ਦੇ ਹਮਲੇ ਬਾਰੇ, ਇਹ ਕਹਿੰਦਾ ਏਡੀ ਕਿੱਡੀ ਗੱਲ ਹੋ ਗਈ ਉਹ। ਉੱਥੇ ਨਾ ਸਾਹਿਤਕਾਰਾਂ ਬਾਰੇ ਵੀ ਸਾਥੀ ਲੁਧਿਆਣਵੀ ਨੇ ਇੰਟਰਵਿਊ ਦੇ ਵਿੱਚ ਉਹਨੇ ਬੜਾ ਘਟੀਆ ਸ਼ਬਦ ਵਰਤੇ ਨੇ। ਜੋ ਸਾਥੀ ਲੁਧਿਆਣਵੀ ਨੇ ਇੰਟਰਵਿਊ ਹੋਈ ਆ ਦੇਸ਼ ਪ੍ਰਦੇਸ਼ ਅਖਬਾਰ ਚ 1987 ਦੇ ਵਿੱਚ ਛਪੀ ਆ, ਉਹਦੇ ਵਿੱਚ ਵੀ ਉਹਨੇ ਖਾੜਕੂਆਂ ਬਾਰੇ, ਸਿੱਖਾਂ ਬਾਰੇ ਬਹੁਤ ਘਟੀਆ ਸ਼ਬਦ ਵਰਤੇ ਨੇ। ਇੱਥੋਂ ਤੱਕ ਅਜੀਤ ਕੌਰ ਬਾਰੇ, ਡਾਕਟਰ ਹਰਭਜਨ ਸਿੰਘ ਬਾਰੇ, ਪ੍ਰੋਫੈਸਰ ਸੰਤ ਸਿੰਘ ਸੇਖੋਂ ਬਾਰੇ, ਜਿਹੜੇ ਕਿ ਸਾਡੇ ਮਾਣਯੋਗ ਸਾਹਿਤਕਾਰ ਨੇ, ਉਹਨਾਂ ਬਾਰੇ ਵੀ ਘਟੀਆ ਸ਼ਬਦ ਵਰਤੇ ਨੇ ਕਿ ਐਵੇਂ ਰੋਈ ਪਿੱਟੀ ਜਾਂਦੇ ਨੇ ਦਰਬਾਰ ਸਾਹਿਬ ਦੇ ਹਮਲੇ ਬਾਰੇ ਉਹ। ਅੱਛਾ ਜੀ। ਸੋ ਇਸ ਕਰਕੇ ਜਿਹੜਾ ਉਹਦਾ ਇੱਥੇ ਪੰਜਾਬ ਆ ਗਿਆ, ਪੰਜਾਬ ਆ ਕੇ ਵੀ ਉਹਨੇ ਜਿਹੜੀਆਂ ਉਹਦੀਆਂ ਸਰਗਰਮੀਆਂ ਸੀਗੀਆਂ ਉਹ ਕਿਸੇ ਪਾਰਟੀ ਨਾਲ ਤਾਂ ਜੁੜਿਆ ਨਹੀਂ ਹੋਇਆ ਸੀਗਾ, ਇੱਥੇ ਆ ਕੇ ਵੀ ਉਹ ਖਾੜਕੋਂ ਦੇ ਖਿਲਾਫ਼ ਬੋਲਦਾ ਰਿਹਾ, ਸੰਤਾਂ ਦੇ ਖਿਲਾਫ਼ ਬੋਲਦਾ ਰਿਹਾ। ਉਹਦੀ ਇੱਥੇ ਮੰਡਲੀ ਜਿਹੜੀ ਸੀਗੀ ਬਹੁਤ ਹੀ ਜਸਵੰਤ ਖੜਕੜ ਦੀ ਤੇ ਹੋਰ ਦੇ ਮਿੱਤਰਾਂ ਦੀ ਸ਼ਰਾਬ ਪੀਣ ਵਾਲੀ ਮੰਡਲੀ ਸੀ, ਉਹ ਦਿਨ ਰਾਤ ਸ਼ਰਾਬ ਪੀਂਦੇ ਸੀ, ਉਹਦੇ ਕੋਲ ਚਲੇ ਗਏ, ਉੱਥੇ ਸ਼ਰਾਬ ਪੀ ਲਈ, ਉੱਥੇ ਸਿਗਰਟਾਂ ਪੀ ਲਈਆਂ। ਸੋ ਇਸ ਕਰਕੇ ਜਦੋਂ ਵੀ ਉਹਦੀ ਮੌਤ ਹੋਈ ਆ, 22 ਮਾਰਚ 1988 ਦੀ ਗੱਲ ਆ ਇਹ, 22 ਮਾਰਚ 1988 ਦੀ ਰਾਤ ਨੂੰ ਚੁਬਾਰੇ ਦੇ ਉੱਤੇ ਉਹਦੀ ਮੰਡਲੀ ਜੁੜੀ ਸੀਗੀ। ਅੱਛਾ ਜੀ। ਚੁਬਾਰੇ ਦੇ ਉੱਤੇ ਮੰਡਲੀ ਜੁੜੀ, ਜਿਹੜਾ ਨਕਸਲੇਟਾਂ ਦਾ ਆਗੂ ਆ ਦਰਸ਼ਨ ਖਟਕੜ, ਉਹ ਵੀ ਉਹਦੇ ਕੋਲ ਪਹੁੰਚਿਆ ਹੋਇਆ ਸੀਗਾ। ਦਰਸ਼ਨ ਖਟਕੜ ਦੇ ਉਸ ਵਗੇ ਸਰਕਾਰੀ ਬਾਡੀਗਾਰਡ ਲਏ ਹੋਏ ਸੀਗੇ, ਉਹ ਵੀ ਨਕਸਲੇਟ ਮੂਵਮੈਂਟ ਦਾ ਆਗੂ ਆ, ਉਹਨਾਂ ਨੇ ਸਰਕਾਰ ਕੋਲੋਂ ਹਥਿਆਰ ਲੈ ਕੇ ਖਾੜਕੋਂ ਦਾ ਮੁਕਾਬਲਾ ਕੀਤਾ ਸੀਗਾ ਦਰਸ਼ਨ ਖਟਕੜ ਉਹਨਾਂ ਨੇ। ਅੱਛਾ ਜੀ। ਸੋ ਦਰਸ਼ਨ ਖਟਕੜ ਵੀ ਉਹਦੇ ਕੋਲ ਚੁਬਾਰੇ 'ਚ ਪਹੁੰਚਿਆ ਸੀ, ਉੱਥੇ ਉਹਨੇ ਸ਼ਰਾਬ ਪੀਤੀ, ਸ਼ਰਾਬ ਪੀ ਕੇ ਉਹਨੇ ਸੰਤ ਭਿੰਡਰਾਂ ਵਾਲਿਆਂ ਨੂੰ ਖਾੜਕੋਂ ਨੂੰ ਗਾਲਾਂ ਕੱਢੀਆਂ, ਬਹੁਤ ਉੱਚੀ ਉੱਚੀ ਲਲਕਾਰੇ ਮਾਰੇ। ਅੱਛਾ ਜੀ। ਇਸ ਵਕਤ ਪਿੰਡ ਤੋਂ ਗਵਾਹ ਮੌਜੂਦ ਨੇ, ਰਾਤ ਨੂੰ ਉਹਨੇ ਬਹੁਤ ਕੜਮੱਥ ਪਾਇਆ ਚੁਬਾਰੇ ਤੇ ਚੜ ਕੇ, ਖਾੜਕੋਂ ਨੂੰ ਨੰਗੀਆਂ ਗਾਲਾਂ ਕੱਢੀਆਂ ਕਿ ਦੇਖ ਲਓ ਸਾਨੂੰ ਦੇਖਣਾ, ਸੰਤ ਭਿੰਡਰਾਂ ਵਾਲੇ ਨੂੰ ਗਾਲਾਂ ਕੱਢੀਆਂ, ਅਸੀਂ ਤੁਹਾਡੀਆਂ ਇੱਕ ਸੰਤਾਲੀ ਬੰਦ ਕਰ ਦਾਂਗੇ, ਅਸੀਂ ਤੁਹਾਡੀਆਂ ਦੇਗ ਭਰ ਦਾਂਗੇ, ਕੜਾਹ ਭਰ ਦਾਂਗੇ, ਤੁਹਾਨੂੰ ਕੜਾਹ ਖਾਣਾ ਨੂੰ ਦੇਖਾਂਗੇ। ਉਹ ਜਿਹੜਾ ਰਾਤ ਨੂੰ ਉਹਨੇ ਗਾਲਾਂ ਕੱਢੀਆਂ ਸ਼ਰਾਬ ਪੀ ਕੇ, ਸਵੇਰ ਮੌਕੇ ਜਿਹੜੇ ਦਰਸ਼ਨ ਖੱਟ ਕਰਾਉਣ ਸੀ ਉਹ ਤਾਂ ਚਲੇ ਗਏ ਉਹਦੇ ਕੋਲੋਂ, ਉਹ ਤੇ ਹੰਸਰਾ ਜਿਹਨਾਂ ਦਾ ਮੁੰਡਾ ਉੱਥੋਂ ਦਾ ਪਿੰਡ ਦਾ ਸੀ, ਉਹ ਲੈ ਕੇ ਉਹਦੇ ਮੋਟਰ ਤੇ ਹੋਰ ਚਲੇ ਗਏ। ਇਸ ਕਰਕੇ ਹੋ ਸਕਦਾ ਵੀ ਉਸ ਸਮੇਂ ਖਾੜਕੂ ਉਹਦੇ ਪਿੰਡ ਦੇ ਵਿੱਚ ਹੀ ਰੁਕਿਆ ਹੋਣ ਕਿਸੇ ਕੰਟੈਕਟ ਕੋਲੇ, ਜਾਂ ਉੱਥੇ ਕਿਸੇ ਕੰਟੈਕਟ ਨੇ ਖਾੜਕੂ ਉਹਨਾਂ ਦੀ ਰਾਤ ਦੀ ਰਿਪੋਰਟ ਕਰਤੀ ਹੋਵੇ। ਅੱਛਾ। ਉਹਨੇ ਉੱਥੇ ਪੂਰੀ ਭੜਕਾਟ ਪੈਦਾ ਕੀਤੀ ਆ, ਕੋਈ ਮੌਤ ਦਾ ਜ਼ਿੰਮੇਵਾਰੀ ਨਹੀਂ ਕਿ ਉਹੀ ਮੌਤ ਆ ਗਈ ਉਹਦੀ, ਜਾਂ ਖਾੜਕੂ ਨੂੰ ਜਾ ਕੇ ਐਕਸ਼ਨ ਕਰਤਾ। ਉਹਨੇ ਚੁਬਾਰੇ ਤੇ ਚੜ ਕੇ ਗਾਲਾਂ ਕੱਢੀਆਂ, ਸ਼ਰਾਬ ਪੀਤਾ, ਪੂਰਾ ਖਰੂਦ ਪਾਇਆ, ਉਹਨੇ ਪੂਰੀ ਭੜਕਾਟ ਪੈਦਾ ਕੀਤੀ ਆ। ਸੋ ਇਹ ਜਿਹੀ ਭੜਕਾਟ ਆ ਜਿਹੜੀ ਕੋਈ ਵੀ ਖਾੜਕੂ ਜਾਂ ਲੜਾਕੂ ਤੇਰਾ ਕੋਈ ਵੀ ਬਰਦਾਸ਼ਤ ਨਹੀਂ ਕਰਦੀ, ਇਹ ਨਕਸਲਟਾਂ ਨੇ ਵੀ ਨਹੀਂ ਕੀਤੀ। ਆਪਣੇ ਸਮੇਂ ਚ 70-71 ਦੇ ਵਿੱਚ ਜੇ ਕੋਈ ਨਕਸਲਟਾਂ ਨੂੰ ਗਾਲਾਂ ਕੱਢ ਰਿਹਾ, ਨਕਸਲਟਾਂ ਨੇ ਉਹਨੂੰ ਵੀ ਸੋਧਿਆ, ਉਹਨਾਂ ਵੀ ਸਫਾਇਆ ਕੀਤਾ ਗਾ।
ਸੋ ਇਸ ਕਰਕੇ ਜਿਹੜੀ ਵੀ ਕੋਈ ਲੜਾਕੂ ਧਿਰਾ ਉਹਦਾ ਵਿਰੋਧ ਕਰਨ ਦਾ ਆਪਣਾ ਇੱਕ ਢੰਗ ਹੁੰਦਾ, ਉਹ ਸਾਰੇ ਵਿਰੋਧ ਦੇ ਜਿਹੜੇ ਸੀਗੇ ਟੰਗ ਪਾਸ, ਉਹ ਸਾਰੇ ਨੇ ਸਿੱਖ ਦੇ ਟੰਗ ਦੇ ਸੀ ਇੱਕ ਪਾਸੇ, ਸੋ ਪਾਸ ਦਾ ਜਿਹੜਾ ਸੀਗਾ ਵਿਰੋਧ ਦਾ ਟੰਗ ਸਿਰਫ ਇੱਕ ਫੂਹੜ ਕਿਸਮ ਦਾ ਵਿਰੋਧ ਦਾ ਟੰਗ ਸੀ, ਲਲਕਾਰੇ ਮਾਰਨੇ, ਇਹਨਾਂ ਕੋਲ ਟਾਈਮ ਸੀ ਖਾੜਕੂਆਂ ਦਾ ਮੁਕਾਬਲਾ ਕਰਨ ਦਾ, ਕੋਈ ਵਿਰੋਧ ਕਰਨ ਦਾ ਵੀ ਸਾਡੇ ਕੋਲ ਕੋਈ ਵੱਡੀ ਫੋਰਸ ਆ ਸੀ ਉਹਦਾ ਮੁਕਾਬਲਾ ਕਰ ਲਾਂਗੇ, ਸਿਰਫ ਆਪਣੇ ਕੋਲ ਜਵਾਨ ਤੇ ਕਲਮ ਸੀ, ਉਹ ਜਵਾਨ ਤੇ ਕਲਮ ਦੇ ਸਿਰ ਤੇ ਖਾੜਕੂਆਂ ਦਾ ਵਿਰੋਧ ਕਰਦੇ ਸੀ, ਸੋ ਇਹਦੀ ਮੌਤ ਦਾ ਜ਼ਿੰਮੇਵਾਰ ਇਹ ਨੀ ਕਿ ਖਾੜਕੂਆਂ ਇਹਨੇ ਬਾਅਦ ਨੂੰ ਕਤਲ ਕਰਤਾ, ਜਿਹੜਾ ਇਹਨੇ ਚੁਆਰੇ ਦੇ ਵਿੱਚ ਖੜ ਕੇ ਗਾਲਾਂ ਕੱਢੀਆਂ ਖਰੂਦ ਪਾਇਆ ਉਹਦਾ ਇਹਨੇ ਭੜਕਾਹਟ ਪੈਦਾ ਕਰਨ ਦੇ ਨਾਲ ਹੀ ਇਹਦਾ ਜ਼ਿੰਮੇਵਾਰ ਹੈ। ਸੋ ਰਾਹੀ ਸਾਹਿਬ, ਇੱਥੋਂ ਤੱਕ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਪਾਸ਼ ਦੀ ਜਿਹੜੀ ਸ਼ਖਸੀਅਤ ਏ ਉਹ ਇੱਕ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਤੇ ਗੈਰ ਇਖਲਾਕੀ ਇਨਸਾਨ ਦੇ ਤੌਰ ਦੇ ਉੱਤੇ ਉੱਭਰ ਕੇ ਆਉਂਦੀ ਹੈ, ਇਹਨਾਂ ਸਭ ਹਾਲਾਤਾਂ ਦੇ ਮੱਦੇਨਜ਼ਰ ਕਾਮਰੇਡਾਂ ਦੇ ਵੱਲੋਂ ਪਾਸ਼ ਨੂੰ ਫਿਰ ਇੰਨਾ ਜ਼ਿਆਦਾ ਉਭਾਰਿਆ ਕਿਉਂ ਜਾਂਦਾ ਹੈ? ਦੇਖੋ ਇਸ ਗੱਲਾਂ ਦੋ ਨੇ, ਕਾਮਰੇਡਾਂ ਵੱਲੋਂ ਨੀ, ਮੈਂ ਕਹਿੰਦਾ ਸਰਕਾਰ ਵੱਲੋਂ ਵੀ ਉਭਾਰਿਆ ਜਾਂਦਾ, ਜਿਹੜਾ 1988 ਤੋਂ ਬਾਅਦ ਪਾਸ਼ ਨੂੰ ਚੱਕਿਆ, ਪਹਿਲਾਂ 1988 ਤੱਕ ਪਾਸ਼ ਨੂੰ ਕੋਈ ਨਹੀਂ ਜਾਣਦਾ, ਖਤਮ ਹੋ ਚੁੱਕਿਆ ਸੀਗਾ, ਨਾ ਇਹਦੀ ਕਦੇ ਕਵਿਤਾ ਦੀ ਗੱਲ ਹੁੰਦੀ ਸੀ। 1970-71 ਦੇ ਵਿੱਚ ਲਾਹੌਰ ਬੁੱਕ ਸ਼ਾਪ ਨੇ ਜਿਹੜੀਆਂ ਕਿਤਾਬਾਂ ਛਾਪੀਆਂ ਸੀਗੀਆਂ, ਉਹ ਉਹਨੇ ਮਰਨ ਤੱਕ ਕਿਤਾਬਾਂ ਉਹ ਜਿਉਂਦੀਆਂ ਤੋਂ ਥੋੜੀ ਬਹੁਤੀਆਂ 500-400 ਬਹਿ ਗਈਆਂ, ਬਾਕੀ ਦੀਆਂ ਉਹਦੇ ਕੋਲ ਐਡੀਸ਼ਨਾਂ ਪਈਆਂ ਸੀ। ਇਹਦੀ ਕਵਿਤਾ ਨੂੰ ਲੋਕ ਭੁੱਲ ਭੁਲਾ ਗਏ ਸੀ, ਪਾਸ਼ ਨੂੰ ਭੁੱਲ ਭੁਲਾ ਗਏ ਸੀ। 1988 ਤੋਂ ਬਾਅਦ ਜਦੋਂ ਪਾਸ਼ ਨੂੰ ਚੱਕਿਆ ਗਿਆ, ਉਹਨੇ ਦੋ ਕਾਰ ਸੀ, ਸਰਕਾਰ ਵੱਲੋਂ ਵੀ ਤੇ ਪੰਜਾਬ ਦੇ ਖੱਬੇ ਪੱਖਿਆਂ ਵੱਲੋਂ, ਉਹਨੇ ਇੱਕੋ ਇੱਕ ਕਾਰ ਸੀ ਵੀ ਪਾਸ਼ ਨੂੰ ਹਥਿਆਰ ਬਣਾ ਕੇ ਖਾੜਕੂ ਲਹਿਰ ਨੂੰ ਬਦਨਾਮ ਕਰਨਾ। ਤੇ ਦੇਖੋ ਜੀ, ਪਾਸ਼ ਤਾਂ ਖਾੜਕੂ ਦੇ ਖਿਲਾਫ ਸੱਚ ਬੋਲਦਾ ਸੀ, ਤੇ ਖਾੜਕੂ ਨੇ ਸਾਹਿਤ ਕਾਰਨ ਵੀ ਨੀ ਛੱਡੇ, ਖਾੜਕੂ ਤਾਂ ਜਿਹੜੀ ਕੋਈ ਸੱਚ ਦੀ ਆਵਾਜ਼ ਆ, ਸਾਹਿਤ ਕਰਨ ਦੀ ਆਵਾਜ਼ ਆ, ਉਹਨੂੰ ਬੰਦੂਕ ਦੇ ਜ਼ੋਰ ਤੇ ਬੰਦ ਕਰਾਉਣਾ ਚਾਹੁੰਦੇ ਨੇ। ਦੇਖੋ ਉਹਨੇ ਪਾਸ਼ ਮਾਰਤਾ, ਇਹਦਾ ਏਡਾ ਵੱਡਾ ਕਰਮ ਕਰਤਾ, ਪਾਸ਼ ਤਾਂ ਸਰਕਾਰ ਦੇ ਖਿਲਾਫ ਸੀ, ਪਾਸ਼ ਤਾਂ ਨਕਸਲਾਈਟ ਲਹਿਰ ਦਾ ਕਵੀ ਸੀ, ਉਹ ਜਿਹੜੀ ਸਰਕਾਰ ਵੀ ਉਹਦਾ ਇਹ ਪ੍ਰਚਾਰ ਕਰਦੀ ਰਹੀ। ਨਕਸਲਾਈਟਾਂ ਵੱਲੋਂ ਇਸ ਤੱਥ ਨੂੰ ਇੱਕ ਹੋਰ ਵੀ ਗੌਰ ਕਰਨ ਵਾਲਾ ਤੱਥ ਆ ਕਿ ਜਿਸ ਦਿਨ ਪਾਸ਼ ਦਾ ਕਤਲ ਹੋਇਆ 23 ਮਾਰਚ 1988 ਨੂੰ, ਉਸ ਦਿਨ ਵੀ ਪਾਸ਼ ਨੇ ਬਾਹਰ ਚਲੇ ਜਾਣਾ ਸੀ, ਜਹਾਜ਼ ਚੜਨਾ ਸੀ ਦਿੱਲੀ ਤੋਂ। ਉਹਨੇ ਪਾਸ਼ ਨੇ ਕਿਵੇਂ ਬਾਹਰ ਜਾਣਾ ਸੀਗਾ, ਉਹਨੇ ਬ੍ਰਾਜ਼ੀਲ ਦਾ ਵੀਜ਼ਾ ਲਿਆ ਹੋਇਆ ਸੀਗਾ। ਅੱਛਾ ਜੀ, ਬ੍ਰਾਜ਼ੀਲ ਦਾ ਵੀਜ਼ਾ ਲਿਆ ਹੋਇਆ ਸੀ, ਬ੍ਰਾਜ਼ੀਲ ਤੋਂ ਉਹਨੇ ਅਰਜਨਟੀਨਾ ਰਾਹੀਂ, ਉਹਦੇ ਜਿਹੜੇ ਭਰੋਏ ਸੀ ਹਰਸਰਨ ਤੇ ਦੋਹਰੀ, ਉਹਨਾਂ ਨੇ 2 ਨੰਬਰ ਤੇ ਰਾਹੀਂ ਫਿਰ ਉਹਨੂੰ ਅਮਰੀਕਾ ਸਮਗਲ ਕਰਨਾ ਸੀ। ਅੱਛਾ ਜੀ, ਉਹਨੇ ਗੈਰ ਕਾਨੂੰਨੀ ਢੰਗ ਨਾਲ ਉਹਨੇ ਅਮਰੀਕਾ ਦੇ ਵਿੱਚ ਫਿਰ ਦਾਖਲ ਹੋਣਾ ਸੀਗਾ, ਬ੍ਰਾਜ਼ੀਲ ਤੇ ਅਰਜਨਟੀਨਾ ਰਾਹੀਂ ਜਾ ਕੇ। ਇਹ ਤੱਥਾਂ ਨੂੰ ਇਹ ਨੀ ਕਹਿ ਰਿਹਾ ਕਿ ਇਹ ਤੱਥਾਂ ਨੂੰ ਇਗਨੋਰ ਕਰ ਰਹੇ ਨੇ, ਇਹ ਤੱਥਾਂ ਨੂੰ ਲੁਕਾਇਆ ਜਾ ਰਿਹਾ ਜੀ। ਉਹਦਾ ਕੋਈ ਇੱਥੇ ਲੜਾਈ ਲੜਨ ਨਹੀਂ ਸੀ ਆਇਆ, ਉਹ ਕਹਿੰਦੇ ਪਾਸ਼ ਇੱਥੇ ਲੜਾਈ ਲੜਨ ਆਇਆ ਸੀ ਖਾੜਕੂ ਦੇ ਖਿਲਾਫ, ਪਾਸ਼ ਲੰਘੇ ਧਰ ਲੜਨ ਆਇਆ ਸੀ, ਉਹ ਲੜਨ ਨਹੀਂ ਸੀ ਆਇਆ। ਪਹਿਲਾਂ ਤੱਥ ਤਾਂ ਇਹ ਆ ਕਿ ਅਮਰੀਕਾ ਨੇ ਡਿਪੋਰਟ ਕਰਤਾ ਸੀ, ਉਹਨੂੰ ਮਜਬੂਰੀ ਬਸ ਆਉਣਾ ਪਿਆ। ਦੂਜੀ ਗੱਲ ਇਹ ਆ ਕਿ ਉਹ 2 ਨੰਬਰ ਰਾਹੀਂ ਫਿਰ ਅਮਰੀਕਾ ਜਾ ਰਿਹਾ ਸੀਗਾ, ਉਸੇ ਦਿਨ ਹੀ ਉਹਨੇ ਜਹਾਜ਼ ਚੜਨਾ ਸ਼ੁਰੂ ਕੀਤਾ ਰਾਤ ਨੂੰ ਦਿੱਲੀ ਤੋਂ, ਜਿਸ ਤੋਂ ਉਹਦਾ ਕਤਲ ਹੋਇਆ ਗਾ। ਸੋ ਉਹਨੂੰ ਇਹ ਸੀ ਕਿ ਮੈਂ ਤਾਂ ਚਲੇ ਜਾਣਾ ਰਾਤ ਨੂੰ, ਮੈਂ ਜੋ ਮਰਜ਼ੀ ਖਰੂਦ ਪਾ ਲਾਂ, ਕੱਲ ਨੂੰ ਮੈਂ ਵਾਪਸ ਚਲਾ ਜਾਣਾ, ਮੈਂ ਸਿੱਖ ਸਾਈਡ ਉੱਥੇ ਆਪਣੇ ਅਮਰੀਕਾ ਪਹੁੰਚਣਾ, ਉੱਥੇ ਜੋ ਮਰਜ਼ੀ ਬੋਲੀ ਜਾਊਂਗਾ। ਉਹਨੂੰ ਪਤਾ ਨੀ ਸੀਗਾ ਵੀ ਕੋਈ ਇਹ ਜਿਹਾ ਭਾਣਾ ਵੀ ਵਰਤ ਸਕਦਾ। ਸੋ ਇਸ ਕਰਕੇ ਇਹ ਤੱਥਾਂ ਨੂੰ ਜਿਹੜਾ ਸਰਕਾਰ ਵੱਲੋਂ ਵੀ ਤੇ ਖੱਬੇ ਪੱਖਿਆਂ ਵੱਲੋਂ ਵੀ ਪਾਸ਼ ਦੀ ਜੈ ਜੈਕਾਰ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਖਾੜਕੂ ਲਹਿਰ ਨੂੰ ਬਦਨਾਮ ਕੀਤਾ ਜਾ ਸਕੇ, ਖਾੜਕੂ ਲਹਿਰ ਨੂੰ ਪੰਡਾ ਜਾ ਸਕੇ, ਨਿੰਦਾ ਜਾ ਸਕੇ। ਤੇ ਮੈਂ ਸਭ ਤੋਂ ਸਾਨੂੰ ਸਰਕਾਰ ਵੱਲੋਂ ਜਦੋਂ ਕਹਿੰਦੇ ਆ ਕਿ ਸਰਕਾਰ ਵੱਲੋਂ ਵੀ ਪਾਸ਼ ਦੀ ਜੈ ਜੈਕਾਰ ਕੀਤੀ ਜਾਂਦੀ ਆ, ਇਹ ਗੱਲ ਸਾਰਿਆਂ ਨੂੰ ਬੜੀ ਦੁੱਖਦਾਈ ਲਾਉ ਜੀ। ਸਰਕਾਰ ਕਿਵੇਂ ਕਰਦੀ ਆ? ਹਰਿਆਣੇ ਦੇ ਵਿੱਚ ਕਰਨਾਲ ਸ਼ਹਿਰ ਬਾਰੇ ਸਾਰੇ ਲੋਕ ਜਾਣਦੇ ਨੇ। ਬਿਲਕੁਲ, ਹੋਸਪਿਟਲ ਦੇ ਨਾਲ, ਹਾਂ ਹੋਸਪਿਟਲ ਦੇ ਨਾਲ ਪਾਸ਼ ਯਾਦਗਾਰੀ ਲਾਇਬ੍ਰੇਰੀ ਪੁਲਿਸ ਲਾਈਨ ਦੇ ਵਿੱਚ ਪੁਲਿਸ ਵੱਲੋਂ ਬਣਾਈ ਗਈ ਆ। ਮੈਂ ਉੱਥੇ ਸਵਾਲ ਕੀਤਾ ਕਿ ਤੁਸੀਂ ਪਾਸ਼ ਦੀ ਲਾਇਬ੍ਰੇਰੀ ਕਿਉਂ ਬਣਾਈ ਆ ਪੁਲਿਸ ਵੱਲੋਂ? ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਕਿਉਂਕਿ ਪਾਸ਼ ਆਤੰਕਵਾਦੀਆਂ ਦੇ ਖਿਲਾਫ਼ ਲੜਦਾ ਸੀਗਾ, ਵੀ ਜੋ ਵੀ ਆਤੰਕਵਾਦੀਆਂ ਦੇ ਖਿਲਾਫ਼ ਲੜਿਆ, ਸਾਹਿਤਕਾਰ ਚਾਹੇ ਉਹ ਪੁਲਿਸ ਵਾਲੇ ਆ, ਸਾਰੇ ਇਹ ਦੇਸ਼ ਦੇ ਸ਼ਹੀਦ ਨੇ, ਦੇਸ਼ ਦੇ ਸ਼ਹੀਦਾਂ ਦੀ ਯਾਦ ਦਿਵਸ ਲਾਇਬ੍ਰੇਰੀ ਬਣਾਉਣੀ ਆ। ਉਹ ਪਾਸ਼ ਨੂੰ ਨਕਸਲੈਟ ਦੇ ਤੌਰ ਤੇ ਨੀ ਮੰਨਦੀ ਸਰਕਾਰ, ਉਹਨੂੰ ਕਹਿੰਦੇ ਆਤੰਕਵਾਦੀਆਂ ਦੇ ਖਿਲਾਫ਼ ਲੜਾਈ ਲੜੀ ਆ। ਸੋ ਇਸ ਕਰਕੇ ਜਿੱਥੇ ਹੋਰ ਪੁਲਿਸ ਵਾਲੇ ਨੇ ਫੋਟੋ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਪਾਸ਼ ਦੀ ਫੋਟੋ ਲਾਈ ਹੋਈ ਆ ਕਿ ਆਤੰਕਵਾਦੀਆਂ ਇੱਥੋਂ ਸ਼ਹੀਦ ਹੋਏ ਆ। ਸੋ ਇਸ ਕਰਕੇ ਕੋਈ ਅਣਹੋਣੀ ਗੱਲ ਨੀ ਹੋਣੀ ਕਿ ਕੱਲ ਨੂੰ ਚੰਡੀਗੜ੍ਹ ਦੇ ਵਿੱਚ ਜਾਂ ਪੁਲਿਸ ਲਾਈਨ ਜਿਹੜੀ ਹੈਗੀ ਆਪਣੀ ਜਲੰਧਰ, ਉੱਥੇ ਵੀ ਪਾਸ਼ ਦੀ ਯਾਦ ਦੇ ਵਿੱਚ ਸਰਕਾਰ ਜਾਲਗੜ੍ਹ ਬਣਾ ਸਕਦੀ ਆ। ਜਿਹੜਾ ਉਹਦਾ ਸੇਵਾ ਗੀ, ਉਹਦਾ ਬੋਰ ਕੰਮ ਟੰਗ ਆ, ਉਹ ਪੂਰੀ ਤਰ੍ਹਾਂ ਸਰਕਾਰ ਦੇ ਹੱਕ ਧੋਤਿਆ। ਸਰਕਾਰ ਵੱਲੋਂ ਕੀ ਕੀਤਾ ਗਿਆ ਵੀ ਜਿਹੜੀਆਂ ਯੂਨੀਵਰਸਿਟੀਆਂ ਦੇ ਵਿੱਚ ਪਾਸ਼ ਦੀ ਕਵਿਤਾ ਤੇ ਐਂਥਲ ਪੀਐਚਡੀ ਦਾ ਹੜ ਲਿਆ ਤਾ,
ਹਰ ਸਟੂਡੈਂਟ ਨੂੰ ਕਹਿੰਦਾ ਤੁਸੀਂ ਪਾਸ ਤੇ ਪੀਐਚਡੀ ਕਰੋ, ਪਾਸ ਤੇ ਐਮਫਿਲ ਕਰੋ, ਕਿਉਂਕਿ ਪਾਸ ਨੂੰ ਚੱਕਣ ਦਾ ਇੱਕੋ ਇੱਕ ਢੰਗ ਆ ਵੀ ਜਦੋਂ ਪਾਸ ਨੂੰ ਚੱਕੋਗੇ ਪਾਸ ਇੱਕ ਹਥਿਆਰ ਬਣ ਗਿਆ ਸਰਕਾਰ ਦੇ ਹੱਥ ਚ, ਤਾਂ ਤੁਸੀਂ ਖਾੜਕੂ ਲਹਿਰੋਂ ਬਦਨਾਮ ਕਰਨ ਦਾ ਇੱਕ ਢੰਗ ਬਣ ਗਿਆ। ਸੋ ਇਸ ਕਰਕੇ ਸਰਕਾਰ ਵੱਲੋਂ ਤੇ ਖੱਬੇ ਪੱਖਿਆਂ ਵੱਲੋਂ ਪਾਸ ਨੂੰ ਚੱਕਣ ਦਾ ਇੱਕੋ ਇੱਕ ਢੰਗ ਆ ਵੀ ਖਾੜਕੂ ਲਹਿਰ ਨੂੰ ਬਦਨਾਮ ਕਰੋ। ਦੇਖੋ ਜੀ ਉਹਨੇ ਇੱਕ ਸ਼ਰੀਫ ਸਾਹਿਤਕਾਰ ਨੂੰ ਖਤਮ ਕਰਤਾ ਜਿਹੜਾ ਸੱਚ ਬੋਲਦਾ ਸੀ, ਦੇਖੋ ਕਿੰਨਾ ਮਾੜਾ ਕੀਤਾ ਖਾੜਕੂਆਂ ਨੇ। ਸੋ ਇਸ ਕਰਕੇ ਖਾੜਕੂ ਲਹਿਰ ਦੇ ਬਦਨਾਮ ਕਰਨ ਦਾ ਇੱਕ ਪਾਸ ਹਥਿਆਰ ਬਣ ਚੁੱਕੇ ਸਰਕਾਰ ਦੇ ਹੱਥ ਦੇ ਵਿੱਚ। ਜੀ ਰਾਹੀ ਸਾਹਿਬ, ਮੌਤ ਇੱਕ ਅਸੀਮ ਸੱਚਾਈ ਏ, ਇੱਕ ਨਾ ਇੱਕ ਦਿਨ ਸਭ ਨੇ ਚਲੇ ਜਾਣਾ, ਮੇਰੀ ਵੀ ਵਾਰੀ ਆ ਜਾਣੀ ਹੈ। ਸੋ ਇਸ ਸੱਚਾਈ ਨੂੰ ਮੰਨਦਿਆਂ ਹੋਇਆਂ ਤੇ ਇਸ ਸੱਚਾਈ ਦੀ ਕਦਰ ਕਰਦਿਆਂ ਹੋਇਆਂ ਇੱਕ ਸਵਾਲ ਇਹ ਮੈਂ ਪੁੱਛਣਾ ਚਾਹੁੰਦਾ ਕਿ ਪਿੱਛੇ ਜੇ ਪਾਸ਼ ਦੇ ਪਿਤਾ ਜੀ ਸੋਹਣ ਸਿੰਘ ਸੰਧੂ ਹੁਣੀ ਉਹ ਚਲਾਣਾ ਕਰ ਗਏ ਨੇ, ਤੇ ਉਹਨਾਂ ਨੂੰ ਜਿਹੜੇ ਖੱਬੇ ਪੱਖੀ ਧਿਰਾਂ ਨੇ ਜਾਂ ਜਿਹੜੀਆਂ ਪੰਜਾਬ ਦੇ ਕਾਮਰੇਡ ਨੇ ਉਹਨਾਂ ਦੇ ਵੱਲੋਂ ਉਹਨਾਂ ਦੀ ਮੌਤ ਨੂੰ ਖਾਸ ਤੌਰ ਦੇ ਉੱਤੇ ਉਭਾਰ ਕੇ ਬੜੇ ਹੀਰੋਇਜ਼ਮ ਦੇ ਤੌਰ ਦੇ ਉੱਤੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਸੋਹਣ ਸਿੰਘ ਸੰਧੂ ਹੁਣਾਂ ਦੀ ਕੀ ਦੇਣ ਹੈ ਤੇ ਕਿਉਂ ਉਹਨਾਂ ਦੀ ਇੰਨੀ ਜੈ ਜੈਕਾਰ ਹੋ ਰਹੀ ਹੈ? ਦੇਖੋ ਜੀ, ਮੈਂ ਪਹਿਲਾਂ ਗੱਲ ਕੀਤੀ ਹੈ ਵੀ ਜਿਹੜਾ ਇੱਕ ਗਿਣੀ ਮਿੱਥੇ ਢੰਗ ਨਾਲ ਸਰਕਾਰੀ ਮੀਡੀਆ ਵੱਲੋਂ ਤੇ ਖੱਬੇ ਪੱਖੀ ਮੀਡੀਆ ਵੱਲੋਂ ਪਾਸ਼ ਦਾ ਪਿਤਾ ਇਹ ਨੀ, ਪਾਸ਼ ਦੀ ਸਵਰਗ ਮਤ ਵਾਸੀ ਮਾਤਾ, ਪਾਸ਼ ਦੇ ਰਿਸ਼ਤੇਦਾਰਾਂ ਨੂੰ, ਪਾਸ਼ ਦੇ ਚਾਚੇ ਤਾਂ ਉਹਨੂੰ ਵੀ ਚੱਕਿਆ ਜਾ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਪਾਸ਼ ਉਹਨਾਂ ਲਈ ਹਥਿਆਰ ਬਣ ਚੁੱਕਿਆ। ਜਿੱਥੋਂ ਤੱਕ ਪਾਸ਼ ਦੇ ਪਿਤਾ ਜੀ ਦਾ ਸੰਬੰਧ ਆ, ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਕਿਉਂਕਿ ਹਰ ਜਿਹੜਾ ਪਿਤਾ ਉਹ ਸਤਿਕਾਰਯੋਗ ਆ। ਪਰ ਜਿੱਥੋਂ ਤੱਕ ਜਦੋਂ ਪਾਸ਼ ਨਕਸਲਵਾੜੀ ਲਹਿਰ 'ਚ ਕੰਮ ਕਰ ਰਿਹਾ ਸੀ ਤਾਂ ਉਹੀ ਪਿਤਾ ਜਿਹੜਾ ਪਾਸ਼ ਨੂੰ ਗਾਲਾਂ ਕਰਦਾ ਹੁੰਦਾ ਸੀ ਕਿ ਮੇਰਾ ਪੁੱਤ ਨਲਾਇਕ ਆ, ਮੇਰਾ ਪੁੱਤ ਬੇਵਕੂਫ ਆ, ਇਹ ਲਹਿਰ ਸ਼ਾਮਿਲ ਹੋਇਆ। ਕਿਉਂਕਿ ਇੱਕ ਫੌਜੀ ਸੀ, ਫੌਜੀ ਅਫਸਰ ਦੀ ਜਿਹੜੀ ਸੋਚ ਹੁੰਦੀ ਆ ਤੁਹਾਨੂੰ ਪਤਾ, ਉਹ ਪੋਲੀਟਿਕਸ ਤੋਂ ਜਾਂ ਸਮਾਜੀ ਸੇਵਾ ਤੋਂ ਕਾਫੀ ਦੂਰ ਹੁੰਦਾ। ਉਹ ਪਾਸ਼ ਨੂੰ ਗਾਲਾਂ ਹੀ ਕੱਢਦਾ ਸੀ। ਪਾਸ਼ ਨੇ ਜਦੋਂ ਵਿਆਹ ਵੀ ਕਰਾ ਲਿਆ, ਪਾਸ਼ ਕਦੇ ਸਕੂਲ ਖੋਲਦਾ ਸੀ, ਕਦੇ ਪਾਸ਼ ਕੁਛ ਕਰਦਾ ਸੀ, ਰੁਜ਼ਗਾਰ ਦੀ ਖਾਤਰ ਦਰ ਦਰ ਭਟਕਦਾ ਫਿਰਦਾ ਸੀ। ਉਦੋਂ ਉਹਦੇ ਪਿਤਾ ਜੀ ਵੱਲੋਂ, ਉਹਦੇ ਰਿਸ਼ਤੇਦਾਰ ਵੱਲੋਂ ਕਿਸੇ ਨੇ ਪਾਸ਼ ਨੂੰ ਪੁੱਛਿਆ ਨੀ। ਉਦੋਂ ਉਹਦੇ ਪਿਓ ਨੂੰ ਲੱਗਦਾ ਸੀ ਕਿ ਪਾਸ਼ ਮੇਰੇ ਤਾਂ ਨਲਾਇਕ ਆ, ਜਿਹੜੇ ਦਾ ਤੇ ਮੈਂ ਤੋੜਨਾ ਚਾਹੁੰਦਾ ਸੀ ਉਹਨੇ ਨਹੀਂ ਤੁਰਿਆ। ਉਹ ਲਹਿਰ ਵਿੱਚ ਸ਼ਾਮਿਲ ਹੋ ਕੇ ਪਰਿਵਾਰ ਦਾ ਨੁਕਸਾਨ ਕੀਤਾ ਹੈ, ਆਪਣੇ ਫਿਊਚਰ ਦਾ ਨੁਕਸਾਨ ਕੀਤਾ ਹੈ। ਪਰ ਜਦੋਂ ਪਾਸ਼ ਦੀ ਮੌਤ ਹੋ ਗਈ, ਪਿਤਾ ਜੀ ਉਹਦੇ ਅਮਰੀਕਾ ਚਲੇ ਗਏ, ਤਾਂ ਲੋਕਾਂ ਵੱਲੋਂ ਜਦੋਂ ਮਾਨ ਧਨ ਮਿਲਣਾ ਸ਼ੁਰੂ ਹੋ ਗਿਆ ਤਾਂ ਉਹ ਵੀ ਪਾਸ਼ ਦੀ ਜੈ ਜੈਕਾਰ ਕਰਨ ਲੱਗ ਗਿਆ। ਸੋ ਪਾਸ਼ ਦੇ ਪਿਤਾ ਜੀ ਬਾਰੇ ਪਿਛਲੇ ਦਿਨ ਇੱਕ ਵੱਡਾ ਡਰਾਮਾ ਹੋਇਆ, ਦੋ ਬੰਦਿਆਂ ਵੱਲੋਂ ਡਰਾਮਾ ਕੀਤਾ ਗਿਆ। ਇੱਕ ਕਨੇਡਾ ਵੱਸਦਾ ਗਾ ਪਾਸ਼ ਟਰੱਸਟ ਦਾ ਕਨਵੀਨਰ ਸੁਰਿੰਦਰ ਧੰਜਲ, ਤੇ ਦੂਜਾ ਗਾ ਸਾਡੇ ਸੁਰਖ ਰੇਖਾ ਦਾ ਕਾਮਰੇਡ ਹੈ ਮੋਲਕ ਸਿੰਘ। ਉਹਨਾਂ ਵੱਲੋਂ ਪਾਸ਼ ਦੀ ਯਾਦ ਦੇ ਵਿੱਚ ਦੋ ਕਿਤਾਬਾਂ ਐਡਿਟ ਕੀਤੀਆਂ ਗਈਆਂ। ਇੱਕ ਤਾਂ ਪਾਸ਼ ਦੀ ਸ਼ਰਧਾਂਜਲੀ ਵਜੋਂ ਲਿਖੀਆਂ ਗਈਆਂ ਕੱਚ ਘਰੜ ਕੇ ਸਿੰਘ ਕਵਿਤਾਵਾਂ ਸਿੰਘ ਆ, ਉਹਦਾ ਨਾਂ ਰੱਖਿਆ ਗਿਆ ਪਾਸ਼ ਦਾ ਸੂਰਜ ਸੀ। ਅੱਛਾ ਜੀ। ਐਡਿਟ ਉਹਨਾਂ ਵੱਲੋਂ ਕੀਤੀ ਗਈ ਸੁਰਿੰਦਰ ਧੰਜਲ ਤੇ ਮੋਲਕ ਸਿੰਘ ਵੱਲੋਂ, ਤੇ ਨਾਲ ਪਾਤਾ ਐਡੀਟਰ ਸੋਹਣ ਸਿੰਘ ਸੰਧੂ ਦਾ। ਅੱਛਾ ਜੀ। ਪਾਸ਼ ਦੇ ਪਿਤਾ ਜੀ, ਕਿਉਂਕਿ ਪਾਸ਼ ਦੇ ਪਿਤਾ ਨੂੰ ਵੀ ਉਭਾਰਨ ਦਾ ਕਰਕੇ ਤਾਂ ਮੋਲਕ ਵੱਲੋਂ ਕੀਤਾ ਗਿਆ। ਉਦੋਂ ਬਾਅਦ ਖਿਤਾਬ ਹੋਰ ਪਾਸ਼ ਬਾਰੇ ਲੋਚਨਾ ਦੇ ਲੇਖਕ ਦੀ ਛਾਪੀ ਸਾਹਿਤ ਦਾ ਸਾਗਰ ਪਾਸ਼। ਅੱਛਾ ਜੀ। ਉਹਦਾ ਨਾਮ ਵੀ ਸੋਹਣ ਸਿੰਘ ਸੰਧੂ ਦਾ ਲਿਖਤਾ, ਤੇ ਕੰਮ ਉਹ ਧੰਜਲ ਵੱਲੋਂ ਤੇ ਮੋਲਕ ਸਿੰਘ ਵੱਲੋਂ ਕੀਤਾ ਗਿਆ। ਸੋ ਉਹਨਾਂ ਵੱਲੋਂ ਗਿਣੇ ਮਿੱਥੇ ਢੰਗ ਨਾਲ ਵਿਚਾਰੇ ਸੋਹਣ ਸਿੰਘ ਸੰਧੂ ਨੂੰ ਇਸ ਤਰ੍ਹਾਂ ਉਭਾਰਨਾ, ਪਾਸ਼ ਤੋਂ ਬਾਅਦ ਵਾਰਸ ਬਣਾ ਕੇ ਪੇਸ਼ ਕਰਨਾ, ਉਹਦੇ ਬਾਰੇ ਜਿਹੜੇ ਲੇਖ ਲਿਖਣੇ, ਮੇਰੇ ਹਿਸਾਬ ਨਾਲ ਇਹ ਇੱਕ ਦੰਭ ਆ। ਸਤਿਕਾਰ ਕਰਦੇ ਆ, ਸਤਿਕਾਰ ਕਰਨਾ ਬਣਦਾ, ਪਰ ਜਦੋਂ ਕੋਈ ਦੇਣ ਹੀ ਹੈ ਨੀ ਜੀ, ਨਾ ਉਹਦੀ ਕੋਈ ਸਾਹਿਤ ਨੂੰ ਦੇਣਾ, ਨਾ ਉਹਦੀ ਕੋਈ ਲਹਿਰ ਨੂੰ ਦੇਣਾ, ਉਹਨੂੰ ਇੱਕ ਹੀਰੋ ਬਣਾ ਕੇ ਪੇਸ਼ ਕਰਨਾ, ਮੈਂ ਕਹਿੰਦਾ ਲੋਕਾਂ ਨਾਲ ਧੋਖਾ। ਇਹ ਜੇ ਪਿਤਾ ਠੀਕ ਆ, ਉਹ ਪੁੱਤ ਦਾ ਦੁੱਖ ਵੀ ਹੋਊਗਾ, ਉਹਨੇ ਕਸ਼ਟ ਵੀ ਚੱਲੇ ਹੋਣਗੇ, ਤਸੀਹੇ ਵੀ ਚੱਲੇ ਹੋਣਗੇ। ਸੋਹਣ ਸਿੰਘ ਸੰਧੂ ਤੋਂ ਇਲਾਵਾ ਹਜ਼ਾਰਾਂ ਬਾਪਾਂ ਨੇ ਹਜੇ ਕਸ਼ਟ ਝੱਲਣ, ਜਿਹਨਾਂ ਦੇ ਪੁੱਤ ਨਕਸਲਾਈਟ ਲਹਿਰ 'ਚ ਸ਼ਹੀਦ ਹੋਏ ਨੇ, ਜਿਹਨਾਂ ਦੇ ਪੁੱਤ ਨਕਸਲਾਈਟ ਲਹਿਰ 'ਚ ਹੋਏ ਨੇ, 31-33 ਸਾਲ ਅੰਡਰਗਰਾਊਂਡ ਰਹੇ ਨੇ, ਉਹਨੇ ਪੁਲਿਸ ਦੀਆਂ ਮਾਰਾਂ ਝੱਲੀਆਂ ਨੇ, ਰੂਹ ਪੋਸ਼ ਹੋਏ ਨੇ, ਦਾੜੀਆਂ ਪਟਾਈਆਂ ਨੇ। ਸੋਹਣ ਸਿੰਘ ਸੰਧੂ ਨੇ ਤਾਂ ਥਾਣੇ ਦਾ ਮੂੰਹ ਨੀ ਦੇਖਿਆ ਪਾਸ਼ ਪਿੱਛੇ। ਜਾਂ ਤਾਂ ਇਹ ਕਹੋ ਵੀ ਸੋਹਣ ਸਿੰਘ ਸੰਧੂ ਨੇ ਥਾਣਾ 'ਚ ਬੇਪੱਤੀਆਂ ਕਰਾਈਆਂ ਨੇ, ਪਾਸ਼ ਪਿੱਛੇ ਜੋ ਨਕਸਲਾਈਟ ਮੂਵਮੈਂਟ ਸੀ ਪਾਸ਼, ਉਹਨੇ ਦਸਾਦਰ ਝੱਲੇ ਨੇ, ਉਹਨੇ ਸਾਰਾ ਕੁਛ ਝੱਲਿਆ, ਉਹਨੇ ਤਾਂ ਕੁਛ ਵੀ ਨੀ ਝੱਲਿਆ। ਲਿਖਤ ਦੀ ਅਸੀਂ ਗੱਲ ਕਰ ਰਹੇ ਹਾਂ, ਅਮੋਲਕ ਸਿੰਘ ਹੁਣਾਂ ਦੀ ਜਿਹੜੀ ਲਿਖਤ ਹੈ, ਜਿਹਦੇ ਵਿੱਚ ਇਹ ਗੱਲ ਇੱਕ ਲੈਣ ਇੱਕ ਪੰਕਤੀ ਲਿਖੀ ਹੋਈ ਹੈ ਕਿ ਸੋਹਣ ਸਿੰਘ ਸੰਧੂ ਪਾਸ਼ ਦੇ ਹਮਖਿਆਲੀਆਂ ਦੇ ਪਿਤਾ ਬਣ ਚੁੱਕੇ ਸਨ, ਤੇ ਜਦੋਂ ਤੁਸੀਂ ਦੱਸਦੇ ਹੋ ਕਿ ਸੋਹਣ ਸਿੰਘ ਸੰਧੂ ਦੀ ਪਾਸ਼ ਦੇ ਨਾਲ ਹੀ ਨਹੀਂ ਸੀ ਬਣਦੀ, ਸੋ ਇਹ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਕਿੰਨਾ ਕੁ ਇਹਦੇ ਵਿੱਚ ਵਜਨ ਹੈ? ਦੇਖੋ 1988 ਤੋਂ ਬਾਅਦ ਬਣਿਆ ਹਮਖਿਆਲੀਆਂ ਦਾ ਪਿਤਾ। ਅੱਛਾ, ਵੈਸੇ ਪਿਤਾ ਬਣ ਗਿਆ ਸੀਗਾ, ਉਹ ਸੈੱਟ ਸੀਗਾ ਪਾਸ਼ ਦਾ ਪਿਤਾ 1988 ਤੋਂ ਬਾਅਦ, ਉਹਨੂੰ ਮੰਨ ਲੈਣਾ ਪਿਤਾ,
ਜਿਹੜੀ ਇਹ ਪਾਸ਼ ਵਾਲੀ ਧਿਰ ਸੀ ਉਹਨੂੰ ਪਿਤਾ ਮੰਨ ਲਿਆ 1988 ਤੋਂ ਬਾਅਦ 1988 ਤੋਂ ਪਹਿਲਾਂ ਨੀ 1988 ਤੋਂ ਪਹਿਲਾਂ ਤਾਂ ਨਾ ਕੋਈ ਪਾਸ਼ ਨੂੰ ਜਾਣਦਾ ਸੀ ਨਾ ਉਹਦੇ ਪਿਤਾ ਜੀ ਨੂੰ ਜਾਣਦਾ ਸੀ ਕੋਈ ਨਹੀਂ ਜਾਣਦਾ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਜਾਣਦਾ ਉਹਨੂੰ ਤੇ ਸੋਹਣ ਸਿੰਘ ਸੰਧੂ ਕੌਣ ਆ 1988 ਤੋਂ ਬਾਅਦ ਜਦੋਂ ਮੈਂ ਤੁਹਾਨੂੰ ਦੱਸਿਆ ਕਿ ਪਾਸ਼ ਦੀ ਜੈ ਜੈਕਾਰ ਕਰਨੀ ਸ਼ੁਰੂ ਹੋਈ ਉਸ ਸਮੇਂ ਸੋਹਣ ਸਿੰਘ ਸੰਧੂ ਨੂੰ ਮਾਣ ਧੰਨ ਮਿਲਣਾ ਸ਼ੁਰੂ ਹੋ ਗਿਆ ਪਾਸ਼ ਦਾ ਪਿਤਾ ਪਾਸ਼ ਦਾ ਪਿਤਾ ਤਾਂ ਉਦੋਂ ਵਕਤ ਜਿਹੜਾ ਪਾਸ਼ ਦਾ ਟਰੱਸਟ ਬਣਿਆ ਉਹਦਾ ਮੈਂਬਰ ਬਣ ਗਿਆ ਤਾਂ ਉਹਨਾਂ ਵੱਲੋਂ ਪਾਸ਼ ਦੇ ਦਿਨ ਮਨਾਉਣੇ ਸ਼ੁਰੂ ਹੋ ਗਏ ਤੇ ਜਦੋਂ ਹੁਣ ਕਿਸੇ ਬੰਦੇ ਨੂੰ ਕੋਈ ਮਾਣ ਧੰਨ ਮਿਲਦਾ ਹੋਵੇ ਵਾਧੂ ਦਾ ਤੇ ਲੋਕਾਂ ਵੱਲੋਂ ਤਾਂ ਲਾਜ਼ਮੀ ਹੈ ਫਿਰ ਮੂਹਰੇ ਫੋਰ ਫਰੰਟ ਤੇ ਬਹਿ ਜਾਂਦਾ ਹੁੰਦਾ ਉਸ ਸਮੇਂ ਜਿਹੜਾ ਉਹਦੇ ਪਾਸ਼ ਦੇ ਪਿਤਾ ਸੋਹਣ ਸਿੰਘ ਸੰਧੂ ਆ ਉਸ ਵਕਤ ਉਹ ਪਾਸ਼ ਦੇ ਪ੍ਰੋਗਰਾਮ ਕਰਵਾਉਣ ਚ ਹੋਰ ਕਰਵਾਉਣ ਚ ਇਸ ਧਿਰ ਤੇ ਸਿਰਕੇ ਨੂੰ ਹੱਥ ਰੱਖਤਾ ਫਿਰ ਉਹਨੂੰ ਪਿਤਾ ਜੀ ਨੇ ਇਸ ਧਰਨੇ ਨੂੰ ਮੰਨ ਲਿਆ ਤੇ ਸਾਪਰਾ ਦਿੱਤਾ ਜੀ ਜਦੋਂ ਤੈਨੂੰ ਮਾਰ ਤਾਂ ਹੁੰਦਾ ਉਹ ਪਿਤਾ ਕਿਵੇਂ ਨਾ ਬਣੂਗਾ ਪਿਤਾ ਉਦੋਂ ਬਣਨ ਦੀ ਗੱਲ ਸੀ ਜੋ 70-71 ਦੇ ਵਿੱਚ ਥਾਣਾ ਚ ਉਹਦੀਆਂ ਬੇਪਤੀਆਂ ਝੱਲਦਾ ਥਾਣਾ ਦੇ ਵਿੱਚ ਉਹ ਕਰਵਾਉਂਦਾ ਜਿਵੇਂ ਕਿ ਇੱਕ ਪ੍ਰੋਫੈਸਰ ਹਰਭਜਨ ਸਿੰਘ ਨੇ ਹੁਣ ਅਮਰੀਕਾ ਰਹਿੰਦੇ ਨੇ ਜੀ ਉਹ ਵੀ ਸਾਹਿਤਕਾਰ ਨੇ ਉਹਦੇ ਪਰਿਵਾਰ ਕਾਲਾ ਸਿੰਘ ਉਹਦਾ ਪਿੰਡ ਉਹਦੇ ਪਰਿਵਾਰ ਨੇ ਕੁਰਬਾਨੀ ਕੀਤੀ ਆ ਉਹਦੇ ਪਿਤਾ ਦੀਆਂ ਦਾੜੀਆਂ ਪੱਟੀਆਂ ਗਈਆਂ ਉਹਦੀ ਮਾਤਾ ਦੀਆਂ ਬੇਪਤੀਆਂ ਕੀਤੀਆਂ ਲਿਜਾ ਕੇ ਥਾਣਾ ਦੇ ਵਿੱਚ ਇੱਥੋਂ ਤੱਕ ਉਹਦੇ ਪਿਤਾ ਜੀ ਦੀ ਮੌਤ ਵੀ ਹੋ ਚੁੱਕੀ ਆ ਉਹ ਜਿਹੜੇ ਅਮੋਲ ਖੁਆ ਦੇ ਉਹ ਬਾਪੂ ਦਾ ਬਾਪ ਨਹੀਂ ਬਣੇ ਸੋਹਣ ਸਿੰਘ ਸੰਧੂ ਦਾ ਜ਼ਰੂਰ ਬਾਪ ਬਣ ਗਿਆ ਉਹ 1988 ਤੋਂ ਬਾਅਦ ਦੁੱਖ ਦੀ ਗੱਲ ਆ ਇਹ ਵੀ ਜਿਹੜੇ ਇੱਕ ਇਹੋ ਜਿਹੇ ਸਾਹਿਤਕਾਰ ਨੇ ਜਾਂ ਇਹੋ ਜਿਹੇ ਲੋਕਾਂ ਦੇ ਲੇਖਕ ਨੇ ਜਾਂ ਲੋਕਾਂ ਦੇ ਕਹਿੰਦੇ ਸੀ ਲੋਕਾਂ ਦੇ ਸੰਘਰਸ਼ਸ਼ੀਲ ਕਾਮੇ ਆ ਤੂੰ ਇਹੋ ਜਿਹੀਆਂ ਗੱਲਾਂ ਫੁਕਰੀਆਂ ਜਿਹੀਆਂ ਕਰਨ ਇਹ ਗੱਲਾਂ ਸ਼ਰਮ ਆਉਂਦੀਆਂ ਗੱਲਾਂ ਕਰਨ ਤੇ ਠੀਕ ਆ ਪਾ ਸੋਹਣ ਸਿੰਘ ਸੰਧੂ ਇੱਕ ਆਮ ਇਨਸਾਨ ਸੀ ਆਮ ਇਨਸਾਨ ਦੇ ਤੌਰ ਤੇ ਨੇ ਪਰਿਵਾਰ ਨੂੰ ਸੈੱਟ ਕੀਤਾ ਫੌਜ ਦੇ ਵਿੱਚ ਉਹਨੇ ਨੌਕਰੀ ਕੀਤੀ ਆ ਸੋ ਜਿਸ ਕਰਕੇ ਉਹਨੂੰ ਜਿਵੇਂ ਉਭਾਰਿਆ ਜਾ ਰਿਹਾ ਹੈ ਉਹਦੇ ਕੋਈ ਬਹੁਤ ਵੱਡੀ ਕੁਰਬਾਨੀ ਹੁੰਦੀ ਆ ਉਹ ਲੋਕਾਂ ਨਾਲ ਵੀ ਦੰਭ ਆ ਆਪਣੇ ਆਪ ਨਾਲ ਵੀ ਦੰਭ ਆ ਮੈਂ ਸਮਝਦਾ ਉਸਦਾ ਦੰਭ ਨੀ ਕਰਨਾ ਚਾਹੀਦਾ ਠੀਕ ਆ ਉਹਦੀ ਸਤਿਕਾਰ ਕਰਦੇ ਆ ਉਹਦੀ ਮੌਤ ਉਹਦਾ ਦੁੱਖ ਆ ਉਹਨੂੰ ਇਹ ਜਿਹੇ ਦੁੱਖ ਦੇ ਤੌਰ ਤੇ ਲੈਣਾ ਚਾਹੀਦਾ ਉਹਨੂੰ ਇਹ ਉਭਾਰ ਨਾ ਕੋਈ ਬਹੁਤ ਵੱਡਾ ਪਿਤਾ ਬਣ ਚੁੱਕਾ ਉਹਨੂੰ ਪਿਤਾ ਬਣਨੇ ਸੀ ਉਹਦੇ ਕੋਲ ਘਾਟਾ ਕੋਈ ਸੀ ਉਹਦੇ ਕੋਲ ਪੈਸੇ ਆਉਂਦੇ ਸੀ ਉਹਨੂੰ ਮਾਨ ਤਾਂ ਮਿਲਦਾ ਸੀ ਉਹਨੂੰ ਬੱਲੇ ਬੱਲੇ ਕਹਿੰਦੇ ਬੱਲੇ ਵੀ ਬੱਲੇ ਤੁਸੀਂ ਭਾਸ਼ ਦਾ ਦਿਨ ਮਨਾ ਰਹੇ ਹੋ ਪਾਠ ਨੂੰ ਚੱਕ ਰਹੇ ਹੋ ਆਹੀ ਉਹਦਾ ਪਿਤਾ ਦਾ ਰੋਲ ਆ ਜੇ ਉਹ ਪਿਤਾ ਦਾ ਬਣਦਾ ਫੇਰ ਸਾਨੂੰ ਪਤਾ ਲੱਗਦਾ ਵੀ ਉਹਨੇ ਥਾਣਾ ਚ ਬੇਪਤੀਆਂ ਕਰਾਈਆਂ ਸੀ ਸੋਹਣ ਸਿੰਘ ਸੰਧੂ ਉਹ ਲੋਕ ਤਾਂ ਦਾਅਵਾ ਕਰਨ ਜਿਹੜੇ ਲੋਕ ਪਾਸ਼ ਦੇ ਹਮਖਿਆਲੀ ਨੇ ਤੇ ਜਿਨ੍ਹਾਂ ਨੇ ਸੋਹਣ ਸਿੰਘ ਸੰਧੂ ਦੇ ਜ਼ਰੀਏ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਾਅਦ ਦੇ ਵਿੱਚ ਕਿਸੇ ਪੱਧਰ ਤੇ ਜਾ ਕੇ ਕੁਝ ਫਾਇਦੇ ਲਏ ਨੇ ਪਰ ਜਿਹੜੇ ਅਖਬਾਰਾਂ ਦੇ ਮਾਲਕ ਜਿਹੜੇ ਅਖਬਾਰਾਂ ਦੇ ਸੰਪਾਦਕ ਆਪਣੇ ਆਪ ਨੂੰ ਉਸ ਲਹਿਰ ਤੋਂ ਅੱਜ ਤੱਕ ਲਹਿਦਾ ਕਰਦੇ ਆਏ ਨੇ ਕਿ ਮੈਂ ਕੋਈ ਨੈਕਸਲਾਈਟ ਨਹੀਂ ਮੈਂ ਕੋਈ ਕਾਮਰੇਡ ਨਹੀਂ ਗਾ ਮੈਂ ਇੱਕ ਸਿਰਫ ਆਮ ਇਨਸਾਨ ਹਾਂ ਮੈਂ ਮਨੁੱਖਤਾਵਾਦੀ ਹਾਂ ਸੋ ਉਹਨਾਂ ਲੋਕਾਂ ਦੇ ਵੱਲੋਂ ਇਸ ਝੂਠ ਤੇ ਕੂੜ ਪ੍ਰਚਾਰ ਨੂੰ ਆਪਣੇ ਅਖਬਾਰਾਂ ਦੇ ਵਿੱਚ ਗੈਸਟ ਐਡੀਟੋਰੀਅਲ ਤੇ ਛਾਪਣਾ ਤੁਸੀਂ ਕੀ ਸਮਝਦੇ ਹੋ ਕਿ ਉਹਨਾਂ ਦੀ ਕਿਸ ਸੋਚ ਦਾ ਪ੍ਰਗਟਾਵਾ ਕਰਦਾ ਹੈ ਦੇਖੋ ਜੀ ਇਹਦੇ ਵਿੱਚ ਦੋ ਧਰਾਵਾਂ ਨੇ ਦੋ ਗੱਲਾਂ ਨੇ ਜੀ ਵੀ ਇੱਕ ਤਾਂ ਜਿਹੜੇ ਮਤਲਬ ਖੱਬੇ ਪੱਖੀਆਂ ਦੇ ਮੈਗਜ਼ੀਨ ਨਿਕਲਦੇ ਨੇ ਪੰਜਾਬ ਦੇ ਵਿੱਚ ਥੋੜੀ ਥੋੜੀ ਗਿਣਤੀ ਦੇ ਵਿੱਚ ਜੀ ਉਹ ਤਾਂ ਇੱਕ ਰਾਜਸੀ ਲਾਈਨ ਆ ਉਹਨਾਂ ਦੀ ਖਾੜਕੂ ਲਹਿਰ ਦੇ ਖਿਲਾਫ ਸਿੱਖਾਂ ਦੇ ਖਿਲਾਫ ਅਕਾਲੀ ਮੋਰਚੇ ਦੇ ਖਿਲਾਫ ਉਹ ਤਾਂ ਉਸ ਲਹਿਰ ਨਾਲ ਜਿਹੜੇ ਹੈਗੇ ਆ ਸਿਆਸੀ ਲਾਈਨ ਆ ਉਹਦੀ ਬਣਾਈ ਹੋਈ ਉਸ ਲਾਈਨ ਦੇ ਅਨੁਸਾਰ ਚੱਲਦੇ ਨੇ ਉਸੇ ਕਰਕੇ ਉਹ ਪਾਸ਼ ਦੀ ਜੈ ਜੈਕਾਰ ਕਰਦੇ ਨੇ ਉਹਦੇ ਪਿਤਾ ਜੀ ਦੀ ਜੈ ਜੈਕਾਰ ਕਰਦੇ ਨੇ ਪਾਸ਼ ਦੇ ਲਿਖਤਾਂ ਦੀ ਜੈ ਜੈਕਾਰ ਕਰਦੇ ਨੇ ਪਾਸ਼ ਨੂੰ ਨਾਇਕ ਬਣਾ ਕੇ ਪੇਸ਼ ਕਰਦੇ ਨੇ ਉਹ ਤਾਂ ਇੱਕ ਸਿਆਸੀ ਲਾਈਨ ਆ ਦੂਜੇ ਤੌਰ ਤੇ ਕੁਛ ਜਿਹੜੇ ਪੰਜਾਬੀ ਅਖਬਾਰ ਆ ਬਾਹਰੋਂ ਨਿਕਲਦੇ ਨੇ ਇੱਥੇ ਨਿਕਲਦੇ ਨੇ ਉਹਦੇ ਵਿੱਚ ਕੁਛ ਲੈਕ ਆਫ ਨੌਲੇਜ ਵੀ ਹੋ ਸਕਦਾ ਉਹਨਾਂ ਨੂੰ ਪਾਸ਼ ਦੀ ਅਸਲੀਅਤ ਦਾ ਨਹੀਂ ਪਤਾ ਹੋ ਸਕਦਾ ਪਾਸ਼ ਅਸਲੀਅਤ ਚ ਕੀ ਸੀ ਅਸਲੀਅਤ ਚ ਉਹਦੀ ਵਿਚਾਰਧਾਰਾ ਕੀ ਸੀ ਉਹ ਕਿਹਦੇ ਹੱਕ ਚ ਭੁਗਦਾ ਸੀ ਕਿਹਦੇ ਵਿਰੋਧ ਚ ਭੁਗਦਾ ਸੀ ਖਾੜਕੂਆਂ ਵੱਲੋਂ ਜਿਹੜਾ ਕਤਲ ਕੀਤਾ ਉਹਦੇ ਅਸਲ ਕਾਰਨ ਕੀ ਸੀ ਉਹਨਾਂ ਵਿਚਾਰਾਂ ਨੂੰ ਉਹਦੇ ਬਾਰੇ ਬਹੁਤਾ ਗਿਆਨ ਵੀ ਹੈ ਨਹੀਂ ਕਿਉਂਕਿ ਪਾਸ਼ ਤੇ ਹੱਕ ਦੇ ਵਿੱਚ ਖੱਬੇ ਪੱਖਿਆਂ ਵੱਲੋਂ ਸਰਕਾਰ ਵੱਲੋਂ ਉਹਨੂੰ ਨਾਇਕ ਐਡਾ ਨਾਇਕ ਬਣਾ ਕੇ ਪੇਸ਼ ਕਰਤਾ ਤੇ ਸਾਰੇ ਤੱਥ ਛੁਪਾ ਲਏ ਉਹਦੀ ਅਸਲੀਅਤ ਛੁਪਾ ਲਈ ਸੋ ਉਹਦੀ ਅਸਲੀਅਤ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਸੋ ਇਸ ਕਰਕੇ ਉਹ ਜਿਹੜੇ ਅਖਬਾਰ ਨੇ ਜਾਂ ਹੋਰ ਇਸ ਤਰ੍ਹਾਂ ਦਾ ਮੀਡੀਆ ਉਹ ਭੋਲੇ ਪਾਈ ਪਾਸ਼ ਨੂੰ ਨਾਇਕ ਮੰਨ ਚੁੱਕਿਆ ਉਹ ਭੋਲੇ ਪਾਈ ਪਾਸ਼ ਦੀ ਜੈ ਜੈਕਾਰ ਕਰਨ 'ਚ ਸ਼ਾਮਿਲ ਹੋ ਜਾਂਦਾ ਸੋ ਇਸ ਕਰਕੇ ਉਹਨਾਂ ਦਾ ਬਹੁਤਾ ਕਸੂਰ ਨਹੀਂ ਕਸੂਰ ਉਹਦੇ ਵਿੱਚ ਇਹੀ ਆ ਕਿ ਜੋ ਪਾਸ਼ ਦੀ ਸਰਕਾਰ ਵੱਲੋਂ ਖੱਬੇ ਪੱਖੇ ਵੱਲੋਂ ਹਵਾ ਬਣਾਈ ਗਈ ਆ ਉਹਦੇ ਵਿੱਚ ਅਸਲ ਤੱਥ ਉਹਦੀ ਅਸਲ ਜ਼ਿੰਦਗੀ ਛੁੱਪ ਚੁੱਕੀ ਆ ਉਹਨੂੰ ਇੱਕ ਨਾਇਕ ਬਣਾ ਕੇ ਪੇਸ਼ ਕਰਤਾ ਉਹੀ ਜਿਹੜੇ ਮੋਲਕ ਸਿੰਘ ਹੋ ਰਹੀ ਆ ਇੱਕ ਹੋਰ ਤੱਥ ਨੋਟ ਕਰਨ ਵਾਲਾ ਉਹੀ ਮੋਲਕ ਸਿੰਘ ਹੁਣੀ 1988 ਤੋਂ ਪਹਿਲਾਂ ਪਾਸ਼ ਨੂੰ ਗਾਲਾਂ ਕੱਢਦੇ ਹੁੰਦੇ ਸੀ ਸ਼ਰਾਬੀ ਕਬਾਬੀ ਆ ਤੀਵੀਂ ਬਾਜ ਇਹ ਲੰਡਰ ਬੰਦਰਾ ਟੋਲਾ ਇਹ ਤੱਥ ਆ ਜਿਹੜਾ ਪੰਜਾਬ ਲੋਕ ਸੱਭਿਆਚਾਰਕ ਮੰਚ ਹੈ ਮੋਲਕ ਸਿੰਘ ਹੋਣਾ ਵੱਲੋਂ ਬੁਲਾਇਆ ਹੋਇਆ ਇਹਦੀ ਮੀਟਿੰਗ ਹੋਈ ਸੀ ਮਾਲਾ ਗੇਲਾ ਪਿੰਡਾ ਨਵਾਂ ਸ਼ਹਿਰ ਕੋਲੇ ਉੱਥੇ ਕਿਸੇ ਬੰਦੇ ਸੁਝਾਅ ਰੱਖਤਾ ਪਰਮਜੀਤ ਦੇਹਲ ਨੇ
ਤੇ ਪਾਸ਼ ਨੂੰ ਵੀ ਇਹਦਾ ਮੈਂਬਰ ਲੈ ਲਓ ਪੰਜਾਬ ਲੋਕ ਸੱਭਿਆਚਾਰਕ ਮੰਚ ਦਾ, ਅਮੋਲਕ ਸਿੰਘ ਹੋਰਾਂ ਵੱਲੋਂ ਇੱਕ ਸਾਇੰਟਿਸਟ ਆ, ਸੁਖਪਾਲ ਸਿੰਘ ਕਵੀ ਵੀ ਆ, ਅਮਰੀਕਾ ਰਹਿੰਦਾ ਇਸ ਤੋਂ ਪਾਸ਼ ਦਾ ਬਹੁਤ ਵੱਡਾ ਫੈਨ ਬਣਿਆ ਹੋਇਆ, ਉਹਦੇ ਵੱਲੋਂ ਇਹ ਗੱਲ ਜ਼ੋਰ ਢੰਗ ਨਾਲ ਕਹੇਗੀ ਕਿ ਪਾਸ਼ ਗੈਰ ਜ਼ਿੰਮੇਵਾਰ ਇਨਸਾਨ ਆ, ਤੀਵੀਂਵਾਦ ਆ, ਸ਼ਰਾਬੀ ਖਬਾਬੀ ਆ, ਨਸ਼ੇਬਾਜ਼ ਆ, ਇਹੋ ਜਿਹਾ ਨਸ਼ੇਬਾਜ਼ ਨੂੰ ਅਸੀਂ ਪਲਸ ਮੰਚ ਦੇ ਵਿੱਚ ਕਿਵੇਂ ਲੈ ਸਕਦੇ ਹਾਂ, ਅਸੀਂ ਪੰਜਾਬ ਲੋਕ ਸੱਭਿਆਚਾਰਕ ਮੰਚ ਦੇ ਵਿੱਚ ਉਹਨੂੰ ਕਿਵੇਂ ਸ਼ਾਮਿਲ ਕਰ ਸਕਦੇ ਹਾਂ, ਇਹ ਤੱਥ ਨੇ ਕਿ ਰਿਕਾਰਡ ਚ ਆ ਸਾਰੀਆਂ ਗੱਲਾਂ, ਉਹਨਾਂ ਲੋਕਾਂ ਨੂੰ ਜਵਾਬ ਦੇਣਾ ਬਣਦਾ ਯਾਰ ਤੁਹਾਡੀ ਜ਼ਮੀਰ ਕੀ ਆ, ਤੁਸੀਂ 1988 ਤੋਂ ਪਹਿਲਾਂ ਤੁਹਾਨੂੰ ਤੀਵੀਂਵਾਜ਼ ਕਹਿੰਦੇ ਸੀ, ਉਹਨੂੰ ਸ਼ਰਾਬੀ ਕਬਾਬੀ ਕਹਿੰਦੇ ਸੀ, ਉਹਨੂੰ ਨਸ਼ੇਬਾਜ਼ ਕਹਿੰਦੇ ਸੀਗੇ, ਅੱਜ ਉਹ ਲੈ ਕੇ ਬਣ ਗਿਆ ਪਾਸ਼, ਅੱਜ ਦੁੱਧ ਓਕਾ ਹੋ ਗਿਆ, ਇਹਦੇ ਬਾਰੇ ਉਹਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਲੋਕਾਂ ਨੇ, ਇੱਕ ਸਿਰੇ ਜਾ ਕੇ ਲੋਕਾਂ ਤੋਂ ਲੋਕਾਂ ਨੂੰ ਜਵਾਬ ਮੰਗਣਾ ਚਾਹੀਦਾ, ਇਸ ਕਰਕੇ ਜਿਹੜੇ ਮੀਡੀਆ ਹੈਗਾ, ਜਿਹੜੇ ਅਖਬਾਰ ਨੇ, ਇਹਨਾਂ ਵਿਚਾਰਾਂ ਨੂੰ ਇਸ ਦਾ ਪਤਾ ਨੀ ਗਿਆ, ਮੈਂ ਸਮਝਦਾ ਮਾਫ਼ ਕਰਨ ਯੋਗ ਨੇ, ਉਹਨੂੰ ਅਸਲ ਦਾ ਪਤਾ ਨੀ, ਜਿਹੜਾ ਰਿਕਾਰਡ ਚ ਮੈਂ ਤੁਹਾਨੂੰ ਦੱਸ ਰਿਹਾਗਾ ਜੀ, ਫੇਸਬੁੱਕ ਦੇ ਜ਼ਰੀਏ ਸਾਨੂੰ ਸਵਾਲ ਪੁੱਛਿਆ ਗਿਆ ਕਿ ਹੈਰਾਨੀ ਵਾਲੀ ਗੱਲ ਹੈ, ਸੰਤ ਸਿੰਘ ਸੇਖੋਂ ਅਜੀਤ ਕੌਰ ਤੇ ਹਰਭਜਨ ਸਿੰਘ ਦੀ ਵਿਰੋਧਤਾ ਕਰਦਾ ਰਿਹਾ ਪਾਸ਼, ਸੋ ਉਹਨਾਂ ਨੇ ਇਹਦੇ ਵੇਰਵੇ ਪੁੱਛੇ ਨੇ ਕਿ ਇਹ ਵੇਰਵੇ ਹੋਰ ਜੇ ਡੰਗਾਈ ਵਿੱਚ ਜਾਣਾ ਹੋਏ ਇਹ ਇੰਟਰਵਿਊ ਕਿੱਥੋਂ ਮਿਲ ਸਕਦੀ ਹੈ ਸਾਥੀ ਲੁਧਿਆਣਵੀ ਵਾਲੀ? ਦੇਖੋ ਸਾਥੀ ਲੁਧਿਆਣੇ ਵਾਲੀ ਜਿਹੜੀ ਇੰਟਰਵਿਊ ਆ ਜੀ, ਉਹ ਜਲੰਧਰ ਤੋਂ ਰਸਾਲਾ ਨਿਕਲਦਾ ਪ੍ਰੇਮ ਪ੍ਰਕਾਸ਼ ਦਾ ਲਕੀਰ, ਅੱਛਾ ਜੀ, ਹਾਂ ਉਹ ਲਕੀਰ ਰਸਾਲੇ ਦੇ ਫੋਨ ਕਰਕੇ ਪ੍ਰੇਮ ਪ੍ਰਕਾਸ਼ ਤੋਂ ਉਹ ਇੰਟਰਵਿਊ ਮੰਗਾਈ ਜਾ ਸਕਦੀ ਆ, ਉਹ ਪਹਿਲਾਂ ਦੇਸ਼ ਤੋਂ 1987 ਦੇ ਵਿੱਚ ਦੇਸ਼ ਪ੍ਰਦੇਸ਼ ਅਖਬਾਰ ਛਪੀ ਆ ਲੰਡਨ ਦੇ ਵਿੱਚ, ਲੰਡਨ ਤੋਂ ਹਾਸਲ ਕੀਤੀ ਜਾ ਸਕਦੀ ਆ, ਫਿਰ ਉਹ ਰੀਪ੍ਰਿੰਟ ਕੀਤੀ ਆ ਪ੍ਰੇਮ ਪ੍ਰਕਾਸ਼ ਨੇ ਆਪਣੇ ਪਰਚੇ ਲਕੀਰ ਦੇ ਵਿੱਚ 1990 ਦੇ ਵਿੱਚ, ਉਹ ਪ੍ਰੇਮ ਪ੍ਰਕਾਸ਼ ਨੂੰ ਫੋਨ ਕਰਕੇ ਪ੍ਰੇਮ ਪ੍ਰਕਾਸ਼ ਤੋਂ ਪਰਚੇ ਦੇ ਵਿੱਚ ਉਹ ਇੰਟਰਵਿਊ ਮੰਗਵਾਈ ਜਾ ਸਕਦੀ ਆ, ਸੋ ਜੇ ਮਤਲਬ ਥੋੜੇ ਜਿਹੇ ਦਿਨ ਠਹਿਰ ਸਕਦੇ ਨੇ ਇਹ ਪਾਠਕ ਜਾਂ ਸਰੋਤੇ ਸੱਜਣ, ਫਿਰ ਆਪਾਂ ਉਹ ਇੰਟਰਵਿਊ ਫੇਸਬੁੱਕ ਤੇ ਵੀ ਪਾ ਸਕਦੇ ਹਾਂ, ਹਾਂ ਜ਼ਰੂਰ ਜੀ, ਜਿਹੜੀ ਲਕੀਰ ਪਰਚੇ ਤੋਂ ਲੈ ਕੇ ਫੇਸਬੁੱਕ ਤੇ ਹੀ ਉਹ ਪਾਈ ਜਾ ਸਕਦੀ ਆ, ਸੋ ਇਸ ਕਰਕੇ ਉਹ ਹਾਸਲ ਕਰਨਾ ਕੋਈ ਔਖਾ ਗੱਲ ਨੀ, ਉਹ ਮਟੀਰੀਅਲ ਪ੍ਰਿੰਟ ਦੇ ਵਿੱਚ ਆ, ਰਿਕਾਰਡ ਦੇ ਵਿੱਚ ਆ, ਕੋਈ ਔਖਾ ਰਿਕਾਰਡ ਨੀ ਗਾ, ਉਹ ਹਾਸਲ ਹੋ ਸਕਦਾ ਪਰ ਉਹਨੂੰ ਥੋੜਾ ਜਿਹਾ ਦੇਰ ਲੱਗੂ, ਐਸੇ ਟਾਈਮ ਮੁਸ਼ਕਲ ਆ ਜੀ। ਰਾਜੀ ਸਾਹਿਬ ਇਹਦੇ ਨਾਲ ਹੀ ਹੋਰ ਵੀ ਬਹੁਤ ਸਾਰੇ ਜਿਹੜੇ ਸਾਡੇ ਲਿਸਨਰ ਨੇ ਫੇਸਬੁੱਕ ਤੇ ਸਾਨੂੰ ਉਹਨਾਂ ਦੇ ਮੈਸੇਜ ਆ ਰਹੇ ਨੇ ਕਿ ਹਾਲੇ ਤੱਕ ਇਸ ਬਾਰੇ ਦੇ ਵਿੱਚ ਵੀ ਭੁਲੇਖੇ ਦੇ ਵਿੱਚ ਹੀ ਰੱਖਿਆ ਗਿਆ, ਸੋ ਬਹੁਤ ਬਹੁਤ ਧੰਨਵਾਦੀ ਨੇ ਖਾਸ ਤੌਰ ਤੇ ਅਨੂ ਹਰਲੀਨ ਸਿੰਘ ਤੁਹਾਡੇ ਕਿ ਤੁਸੀਂ ਇੰਨੀ ਜਾਣਕਾਰੀ ਉਸ ਬਾਰੇ ਵਿੱਚ ਦੱਸੀ ਏ। ਇੱਕ ਇਸ ਸੰਦਰਭ ਦੇ ਵਿੱਚ ਮੈਂ ਆਖਰੀ ਸਵਾਲ ਤੁਹਾਨੂੰ ਪੁੱਛਾਂਗਾ ਕਿ ਜੇ ਅਸੀਂ ਸਮੁੱਚੇ ਪੰਜਾਬ ਨੂੰ ਬਿਨਾਂ ਕਿਸੇ ਧਰਮ ਮਜ਼ਹਬ ਤੋਂ ਅਲੈਦਾ ਕਰਕੇ ਵੇਖੀਏ ਤੇ ਸਮੁੱਚੇ ਪੰਜਾਬ ਨੂੰ ਜਾਂ ਪੰਜਾਬੀ ਨੂੰ ਪਾਸ਼ ਦੀ ਕੀ ਦੇਣ ਹੈ, ਜਾਂ ਸਮੁੱਚਾ ਪੰਜਾਬ ਜਾਂ ਪੰਜਾਬੀ ਪਾਸ਼ ਨੂੰ ਕਿਵੇਂ ਲੈਣਾ ਚਾਹੇਗਾ? ਦੇਖੋ ਜਿੱਥੋਂ ਤੱਕ ਸਮੁੱਚੇ ਪੰਜਾਬ ਦੀ ਗੱਲ ਕਰਦੇ ਆ ਜੀ, ਉਹਦੇ ਵਿੱਚੋਂ ਜਿਹੜਾ ਸਮੁੱਚੇ ਪੰਜਾਬ ਵਿੱਚ ਬਹੁਤ ਵੱਡੀ ਗਿਣਤੀ ਸਿੱਖ ਭਾਈਚਾਰਾ ਜੀ, ਸਿੱਖ ਭਾਈਚਾਰੇ ਨਾਲ ਬਹੁਤ ਵੱਡੇ ਦੁਖਾਂਤ ਵਾਪਰੇ ਨੇ ਪਿਛਲੇ ਸਮੇਂ ਦੇ ਵਿੱਚ, ਇਹਦਾ ਹੋਲੋਕਾਸਟ ਵੀ ਹੋਇਆ, ਜੀਨੋਸਾਈਡ ਵੀ ਹੋਇਆ ਜੀ, ਬਹੁਤ ਵੱਡੇ ਵੱਡੇ ਸਾਕੇ ਵਾਪਰੇ ਨੇ, ਬੀਵੀ ਸੀ ਦਾ ਸਭ ਤੋਂ ਵੱਡਾ ਸਾਕਾ ਤੇ ਇਹੀ ਆ ਕਿ ਜਿਹੜਾ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ, ਅਕਾਲੀ ਤੋਂ ਬਾਅਦ ਇਹ ਬੀਵੀ ਸੀ ਦੇ ਵਿੱਚ ਜਿਹੜੀ ਸਾਡੀ ਸਰਕਾਰ ਕਹੀ ਜਾਂਦੀ ਆ ਉਹਦੇ ਵੱਲੋਂ ਹਮਲਾ ਕੀਤਾ ਗਿਆ, ਜਿਹੜੀ ਉਹਦੀ ਪੰਜਾਬੀ ਕਵਿਤਾ ਨੂੰ ਦੇਣ ਆ ਉਹ ਕਹੀ ਜਾ ਸਕਦਾ 1970-71 ਦੇ ਵਿੱਚ ਉਹਦੀ ਪੰਜਾਬੀ ਕਵਿਤਾ ਨੂੰ, ਉਸ ਸਮੇਂ ਜਿਹੜੀ ਮੂਵਮੈਂਟ ਨਕਸਲਵਾੜੀ ਲਹਿਰ ਦੇ ਉੱਭਰੀ ਹੋਈ ਸੀ ਉਹਨੇ ਉਸ ਮੂਵਮੈਂਟ ਨੂੰ ਪੇਸ਼ ਕਰਨ ਦੇ ਵਿੱਚ, ਉਸ ਮੂਵਮੈਂਟ ਨੂੰ ਉਭਾਰਨ ਦੇ ਵਿੱਚ ਉਸ ਦੀ ਕਵਿਤਾ ਦਾ ਇੱਕ ਦੇਣ ਆ। ਉਸ ਤੋਂ ਬਾਅਦ ਜੇ ਉਹ ਕਹੋ ਵੀ ਜਿਹੜੀ ਪੰਜਾਬ ਦੇ ਸਮੁੱਚੇ ਮੁੱਦੇ ਤੇ ਮਸਲੇ ਆ, ਸਮੁੱਚੀ ਦੇਣ ਆਪਣਾ ਮੁਲਾਂਕਣ ਜਦੋਂ ਵੈਲੂਏਟ ਆਪਾਂ ਇੱਥੋਂ ਕਰਦੇ ਹੁੰਦੇ ਹਾਂ ਕਿ ਜੇ ਬਾਅਦ ਦੇ ਵਿੱਚ ਜਿਹੜੀ ਪੰਜਾਬ ਦੇ ਵਿੱਚ ਕੋਈ ਡਿਵੈਲਪਮੈਂਟ ਹੋ ਰਹੀ ਆ, ਪੰਜਾਬ ਦੇ ਵਿੱਚ ਹੋਰ ਲਹਿਰਾਂ ਚੱਲਦੀਆਂ ਨੇ ਜਿਹੜੀਆਂ ਪੰਜਾਬ ਦੇ ਹੱਕ ਦੇ ਵਿੱਚ ਨੇ, ਪੰਜਾਬ ਦੇ ਹਿੱਤਾਂ ਦੇ ਵਿੱਚ ਨੇ, ਉਹਨੂੰ ਇੱਕ ਸਾਹਿਤਕਾਰ ਉਹਨਾਂ ਲਹਿਰਾਂ ਪ੍ਰਤੀ ਕੀ ਅਪਰੋਚ ਆ ਉਹਦੀ, ਉਹਨੂੰ ਕਿਵੇਂ ਲੈਂਦਾ, ਉਹਦਾ ਮੈਸੇਜ ਕੀ ਆ, ਉਹਨੂੰ ਆਪਣੇ ਸਾਹਿਤ ਰਾਹੀਂ ਉਹਦੀਆਂ ਕੀ ਪੇਸ਼ਕਾਰੀ ਕਰਦਾ, ਉਹਦੇ ਵਿੱਚ ਪਾਸ਼ ਦੀ ਜਿਹੜੀ ਦੇਣ ਆ ਉਹ ਬਿਲਕੁਲ ਨੈਗੇਟਿਵ ਆ, ਨਿਗੂਣੀ ਦੇਣ ਆ, ਉਹਦੀ ਕੋਈ ਐਡੀ ਵੱਡੀ ਦੇਣ ਨੀ ਜਿਸ ਕਰਕੇ ਉਹਨੂੰ ਇਸ ਰੂਪ ਚ ਪੰਜਾਬ ਦਾ ਨਾਇਕ ਮੰਨਿਆ ਜਾ ਸਕੇ ਜਾਂ ਪੰਜਾਬ ਦਾ ਲੋਕ ਕਵੀ ਮੰਨ ਲਿਆ ਜਾਵੇ, ਉਹਦੇ ਮੁਕਾਬਲੇ ਸੰਤ ਰਾਮ ਉਦਾਸੀ ਦੀ ਬਹੁਤ ਵੱਡੀ ਦੇਣ ਆ। ਦੂਜੀ ਗੱਲ ਇਹ ਵੀ ਨੋਟ ਕਰਨ ਵਾਲੀ ਗੱਲ ਕਿ ਜੋ ਪਾਸ਼ ਨੇ ਕਵਿਤਾ ਲਿਖੀ ਆ ਉਹ ਆਮ ਲੋਕਾਂ ਦੇ ਪੱਧਰ ਦੀ ਕਵਿਤਾ ਨੀ ਗੀ, ਉਹਨੇ ਖੁੱਲੀ ਕਵਿਤਾ ਲਿਖੀ ਆ ਜਿਹੜੀ ਵੈਸਟਰਨ ਸਟਾਈਲ ਦੀ ਕਵਿਤਾ ਗੀ, ਉਹ ਕੁਛ ਬੁੱਧੀਜੀਵੀਆਂ ਨੇ ਪੱਧਰ ਦੀ ਕਵਿਤਾ ਲਿਖੀ ਆ, ਜਿਹੜੀ ਸੰਤ ਰਾਮ ਉਦਾਸੀ ਨੇ ਲਿਖੀ ਆ ਉਹ ਜਿਹੜੇ ਗੀਤ ਨੇ ਉਹ ਕਵਿਤਾ ਗੀ, ਉਹ ਆਮ ਹਾਲੀਆਂ ਪਾਲੀਆਂ ਦੇ ਪੱਧਰ ਦੀ ਗੱਲ ਆ। ਜਿਹੜਾ ਪੰਜਾਬ ਦਾ ਕਵੀ ਆ ਵੱਡਾ ਇਨਕਲਾਬੀ ਕਵੀ ਉਹ ਸੰਤ ਰਾਮ ਉਦਾਸੀ ਆ, ਪਾਸ ਸਿਰਫ ਤੇ ਸਿਰਫ ਚੰਦਕ ਬੁੱਧੀਜੀਵੀਆਂ ਦਾ ਕਵੀ ਆ, ਉਹਦੀ ਕਵਿਤਾ ਚੰਦਕ ਬੁੱਧੀਜੀਵੀ ਨੇ ਸਮਝਾਉਣ ਵਾਲੀ, ਉਹਨੇ ਖੁੱਲੀ ਕਵਿਤਾ ਲਿਖੀ ਆ। ਸੋ ਪਾਸ ਬਾਰੇ ਜਿਹੜੀਆਂ ਆਹ ਗੱਲਾਂ ਕੀਤੀਆਂ ਨੇ, ਪਾਸ ਦਾ ਸੂਰਜ ਸੀ, ਪਾਸ ਸਹਿਦ ਦਾ ਸਾਗਰ ਸੀ, ਇਹ ਬਹੁਤ ਵੱਡੀਆਂ ਫੜਾਂ ਨੇ
ਇਹ ਵਧਾ ਚੜਾ ਕੇ ਕੀਤੀਆਂ ਗਈਆਂ ਗੱਲਾਂ ਨੇ। ਪਾਸ਼ ਦੀ ਇੱਕ ਛੋਟੀ ਜਿਹੀ ਦੇਣ ਜ਼ਰੂਰ ਆ ਪੰਜਾਬੀ ਸਾਹਿਤ ਨੂੰ, ਐਡੀ ਵੱਡੀ ਦੇਣ ਨੀ ਕਿ ਪੰਜਾਬ ਪਾਸ਼ ਨੂੰ ਸਾਹਿਤ ਦਾ ਸਾਗਰ ਆਖਿਆ ਜਾ ਸਕੇ। ਸਾਹਿਤ ਦਾ ਸਾਗਰ ਉਸ ਸਾਹਿਤਕਾਰ ਨੂੰ ਆਖਿਆ ਜਾ ਸਕਦਾ ਕਿ ਜਿਹਨੇ ਨਾਵਲ ਤੇ ਵੀ ਕੰਮ ਕੀਤਾ ਹੋਵੇ, ਜਿਹਨੇ ਕਹਾਣੀ ਤੇ ਵੀ ਕੰਮ ਕੀਤਾ ਹੋਵੇ, ਜਿਹਨੇ ਨਾਟਕਾਂ 'ਚ ਵੀ ਕੰਮ ਕੀਤਾ ਹੋਵੇ, ਜਿਹਨੇ ਆਲੋਚਨਾ 'ਚ ਵੀ ਕੰਮ ਕੀਤਾ ਹੋਵੇ, ਜਿਹਨੇ ਕਵਿਤਾ ਵੀ ਲਿਖੀ ਹੋਵੇ, ਜਿਹਨੇ ਸਮਾਜੀ ਸਿਆਸੀ ਲੇਖ ਵੀ ਲਿਖੇ ਹੋਣ, ਉਸ ਲੇਖਕ ਨੂੰ ਹੀ ਸਾਹਿਤ ਦਾ ਸਾਗਰ ਕਿਹਾ ਜਾ ਸਕਦਾ। ਜਿਵੇਂ ਕਿ ਬੰਗਾਲੀਆਂ ਕੋਲ ਰਵਿੰਦਰ ਨਾਥ ਟੈਗੋਰ ਆ, ਪੰਜਾਬੀਆਂ ਦੇ ਵਿੱਚ ਅਸੀਂ ਪ੍ਰੋਫੈਸਰ ਸੰਤ ਸਿੰਘ ਸੇਖੋਂ ਨੂੰ ਸਾਹਿਤ ਦਾ ਸਾਗਰ ਕਹਿ ਸਕਦੇ ਹਾਂ ਕਿਉਂਕਿ ਉਹਨਾਂ ਸਾਰੀਆਂ ਵਿਧਾਵਾਂ 'ਚ ਲਿਖਿਆ। ਸੋ ਪਾਸ਼ ਨੇ ਸਿਰਫ ਸਿਰਫ ਕਵਿਤਾ ਲਿਖੀ ਆ, ਉਹ ਵੀ 70-71 ਦੇ ਦੌਰ 'ਚ, ਉਦੋਂ ਬਾਅਦ ਪਾਸ਼ ਨੇ ਕੁਛ ਨੀ ਲਿਖਿਆ। ਪਾਸ਼ ਨੇ ਜੋ ਲਿਖਿਆ ਉਹ ਤੁਹਾਡੇ ਸਾਹਮਣੇ ਲਿਖਿਆ ਵੀ 1947 ਫਰੰਟ ਦੇ ਵਿੱਚ ਉਹਨੇ ਖਾੜਕੂ ਲਹਿਰ ਦੇ ਖਿਲਾਫ਼, ਅਕਾਲੀਆਂ ਦੇ ਖਿਲਾਫ਼, ਸਿੱਖਾਂ ਦੇ ਖਿਲਾਫ਼ ਕੁਛ ਲੇਖ ਲਿਖੇ ਨੇ, ਜਿਹਦੇ ਕਰਕੇ ਉਹਦੀ ਕੋਈ ਬਹੁਤ ਵੱਡੀ ਦੇਣ ਨੀ ਸਾਹਿਤ ਦੇ ਵਿੱਚ। ਸੋ ਪਾਸ਼ ਦੀ ਕਾਨੂੰਨੀ ਦੇਣ ਆ ਸਾਹਿਤ ਦੇ ਵਿੱਚ, ਉਹਨੂੰ ਸਾਹਿਤ ਦਾ ਸਾਗਰ ਜਾਂ ਸਾਹਿਤ ਦਾ ਸੂਰਜ ਨੀ ਕਿਹਾ ਜਾ ਸਕਦਾ, ਇਹ ਅਤਕਥਨੀਆਂ ਨੇ। ਸੋ ਜੀ ਰਾਹੀ ਸਾਹਿਬ, ਇੱਕ ਮੈਂ ਸਾਨੂੰ ਪ੍ਰਵਾਨ ਕਰਨਾ ਚਾਹੀਦਾ ਜੀ, ਰਾਹੀ ਸਾਹਿਬ ਬ੍ਰੇਕ ਦੇ ਦੌਰਾਨ ਸਾਡੇ ਇੱਕ ਸਰੋਤਿਆਂ ਦੀ ਸਾਨੂੰ ਕਾਲ ਆਈ ਹੈ ਤੇ ਉਹਨਾਂ ਨੇ ਪੁੱਛਿਆ ਕਿ ਸੰਤ ਰਾਮ ਉਦਾਸੀ ਦੀ ਮੌਤ ਬਾਰੇ ਦੱਸੋ ਕਿ ਉਹਨਾਂ ਦਾ ਕਹਿਣਾ ਕਿ ਉਹਦੇ ਬਾਰੇ ਦੇ ਵਿੱਚ ਵੀ ਭੰਬਲ ਭੂਸੇ ਨੇ, ਜੇ ਕੁਛ ਪਤਾ ਹੋਵੇ ਤਾਂ ਜੀ। ਦੇਖੋ ਜਿੱਥੋਂ ਤੱਕ ਹੁਣੇ ਮੇਰੀ ਕਿਤਾਬ ਆਈ ਹੈ ਨਵੀਂ, ਹਾਂਜੀ, ਸੰਤ ਰਾਮ ਉਦਾਸੀ ਸਿਮਰਤੀ ਗ੍ਰੰਥ, ਉਹਦੇ ਵਿੱਚ ਮੈਂ ਖੱਬੀ ਲਹਿਰ ਦਾ 150 ਪੇਜ ਮੇਰੀ ਸੰਪਾਦਕੀ ਆ ਜੀ, ਉਹਦੇ ਵਿੱਚ ਮੈਂ ਖੱਬੀ ਲਹਿਰ ਦਾ ਜੁਝਾਰੂ ਕਵਿਤਾ ਦਾ ਸਿਸਟਮੈਟਿਕ ਢੰਗ ਨਾਲ ਅਨਲਿਸਿਸ ਕੀਤਾ ਗਾ। ਉਹਦੇ ਵਿੱਚ ਮੈਂ ਪਾਸ਼ ਤੇ ਸੰਤ ਰਾਮ ਉਦਾਸੀ ਦਾ ਵੀ ਕੰਪੇਅਰ ਕੀਤਾ ਜੀ। ਜਿਹੜਾ ਸੰਤ ਰਾਮ ਉਦਾਸੀ ਸੀ ਇਹ ਪੂਰੀ ਤਰ੍ਹਾਂ ਸਿੱਖ ਵਿਰਸੇ ਨਾਲ, ਧਰਮ ਨਾਲ, ਸਿੱਖ ਧਰਮ ਨਾਲ, ਇਤਿਹਾਸ ਨਾਲ, ਆਪਣੇ ਸੰਸਕਾਰਾਂ ਨਾਲ ਪੂਰੀ ਤਰ੍ਹਾਂ ਜੁੜਿਆ ਹੋਇਆ ਸੀ। ਉਹਦੇ ਉੱਤੇ ਸਿੱਖੀ ਦਾ ਬਹੁਤ ਜ਼ਬਰਦਸਤ ਪ੍ਰਭਾਵ ਸੀ ਜੀ। ਉਹਦੇ ਮੁਕਾਬਲੇ ਜਿਹੜਾ ਪਾਸ਼ ਸੀ ਇਹ ਜੜਹੀਣ ਸੀ, ਇਹ ਆਪਣੇ ਜੜਾਂ ਤੋਂ ਟੁੱਟ ਚੁੱਕਿਆ ਸੀ, ਦਾੜੀ ਮੁੱਛਾਂ ਸ਼ੇਵ ਕਰਾ ਕੇ, ਸ਼ਰਾਬ ਪੀਣੀ, ਸਿਗਰਟਾਂ ਪੀਣੀਆਂ ਸ਼ਰੇਆਮ ਪਿੰਡ 'ਚ ਕਰਕੇ, ਉਹਦਾ ਸਿੱਖੀ ਨਾਲ ਕੀ ਪੰਜਾਬੀ ਸੱਭਿਆਚਾਰ ਨਾਲ ਵੀ ਕੋਈ ਬਹੁਤ ਵਾਸਤਾ ਨਹੀਂ ਸੀਗਾ। ਸਾਡੇ ਪੰਜਾਬੀ ਸੱਭਿਆਚਾਰ ਵਿੱਚ ਵੀ ਤੁਰੇ ਫਿਰਦੇ ਸ਼ਰੇਆਮ ਸਿਗਰਟਾਂ ਪੀਣੀਆਂ, ਸ਼ਰਾਬ ਪੀਣੀ, ਉਹਨੂੰ ਬੁਰਾ ਮੰਨਿਆ ਜਾਂਦਾ। ਸੋ ਜਿਹੜਾ ਸੰਤ ਰਾਮ ਉਦਾਸੀ ਸੀ ਉਹ ਗੁਰਦੁਆਰਾ ਵਿੱਚ ਜਾ ਕੇ ਵੀ ਆਪਣੇ ਇਤਿਹਾਸਕ ਵਿਰਸੇ ਵਾਲੀਆਂ ਕਵਿਤਾਵਾਂ ਬੋਲਦਾ ਸੀ। ਉਹਨੇ ਆਪਣੀ ਕਵਿਤਾ ਦੇ ਵਿੱਚ ਇਤਿਹਾਸਕ ਵਿਰਸੇ ਨੂੰ ਗਲੋਰੀਫਾਈ ਕੀਤਾ। ਉਹਨੇ ਨਕਸਲਵਾੜੀ ਲਹਿਰ ਨੂੰ ਉਭਾਰਨ ਦੀ ਖਾਤਰ ਜਿਹੜਾ ਪੁਰਾਣੇ ਸਿੱਖ ਇਤਿਹਾਸ ਦੇ ਬਿੰਬ ਸੀ, ਪੁਰਾਣੇ ਸਿੱਖ ਇਤਿਹਾਸ ਨੂੰ, ਪੁਰਾਣੇ ਜਿਹੜਾ ਸਿੱਖ ਨਾਇਕ ਨੇ, ਗੁਰੂ ਗੋਬਿੰਦ ਸਿੰਘ ਨੇ, ਬੰਦਾ ਬਹਾਦਰ ਆ, ਭਾਈ ਬਿਆਲਾ ਜੀ ਆ, ਭਾਈ ਮਤੀ ਦਾਸ ਜੀ ਆ, ਉਹ ਨਾਇਕਾਂ ਨੂੰ ਆਪਣੇ ਕਵਿਤਾ ਦੇ ਵਿੱਚ ਲੈ ਕੇ ਆਇਆ। ਇਸ ਕਰਕੇ ਜਿਹੜਾ ਸੰਤ ਰਾਮ ਉਦਾਸੀ ਆ ਉਹ ਲੋਕ ਕਵੀ ਆ, ਉਹ ਕਹਿੰਦੇ ਸਿੱਖ ਵਿਰਸੇ ਦਾ ਸੰਸਕਾਰਾਂ ਨਾਲ, ਧਰਮ ਨਾਲ ਪੂਰੀ ਤਰ੍ਹਾਂ ਜੁੜਿਆ ਹੋਇਆ ਸੀ। ਪਾਸ਼ ਉਹਦੇ ਮੁਕਾਬਲੇ ਜੜਹੀਣ ਸੀ, ਇਹ ਆਪਣੇ ਸੰਸਕਾਰਾਂ ਨਾਲੋਂ, ਆਪਣੇ ਵਿਰਸੇ ਨਾਲੋਂ, ਸਿੱਖੀ ਨਾਲੋਂ ਬਹੁਤ ਦੂਰ ਹੋ ਚੁੱਕਿਆ ਸੀਗਾ, ਉਹਦਾ ਤਾਂ ਕੋਈ ਟਿਕਾਣਾ ਹੀ ਨੀ ਸੀ। ਸੋ ਇਸ ਕਰਕੇ ਜਦੋਂ ਮਤਲਬ ਸੰਤ ਰਾਮ ਉਦਾਸੀ ਦੀ ਮੌਤ ਹੋਈ ਆ, ਉਹ ਵੀ ਖੂਬਸੂਰਤ ਮੇਲ ਆ ਕਿ ਉਸ ਵਕਤ ਨਵੰਬਰ 1986 ਦੇ ਵਿੱਚ ਹਰ ਸਾਲ ਦੀ ਤਰ੍ਹਾਂ ਹੀ ਆਪਣੇ ਨੰਦੇੜ ਤੇ ਤਖ਼ਤ ਹਜ਼ੂਰ ਸਾਹਿਬ ਤੇ ਇੱਕ ਤਾਂ ਗੁਰਤਾ ਦਿਵਸ ਮਨਾਇਆ ਜਾ ਰਿਹਾ ਸੀ, ਇੱਕ ਛੋਟੇ ਸਾਹਿਬ ਜੀ ਦਾ ਸ਼ਹੀਦੀ ਦਿਵਸ ਮਨਾਇਆ ਜਾਂਦਾ, ਹਰ ਸਾਲ ਹੀ ਉਹ ਮਨਾਇਆ ਜਾਂਦਾ। ਸੰਤ ਰਾਮ ਉਦਾਸੀ ਉੱਥੇ ਕਵੀ ਦਰਬਾਰ 'ਚ ਕਵਿਤਾ ਬੋਲਣ ਲਈ ਗਿਆ ਹੋਇਆ ਸੀ। ਜਦੋਂ ਵਾਪਸੀ ਤੇ ਆ ਰਿਹਾ ਸੀ 6 ਨਵੰਬਰ 1986 ਨੂੰ, ਤਾਂ ਰਸਤੇ ਦੇ ਵਿੱਚ ਉਹਦੀ ਟ੍ਰੇਨ ਦੇ ਵਿੱਚ ਅਚਨਚੇਤ ਮੌਤ ਹੋਈ ਆ ਜੀ। ਨੰਦੇੜ ਤੇ ਮਨਮਾਰ ਸਟੇਸ਼ਨ ਦੇ ਵਿਚਕਾਰ ਉਹਦੀ ਮੌਤ ਹੋਈ ਆ। ਉਹਦੀ ਮੌਤ ਕੁਦਰਤੀ ਢੰਗ ਨਾਲ, ਕੋਈ ਹਾਰਟ ਅਟੈਕ ਨਾ ਕਹਿ ਲਓ ਜਾਂ ਬ੍ਰੇਨ ਦੀ ਨਾੜੀ ਫਟਣ ਨਾਲ ਹੋਈ ਆ, ਉਹਦੀ ਮੌਤ ਨਾੜੀ ਫਟਣ ਨਾਲ ਹੋਈ ਆ। ਉਸ ਵਕਤ ਵੀ ਸ੍ਰੀ ਹਜ਼ੂਰ ਸਾਹਿਬ ਤੋਂ ਵਾਪਸ ਆ ਰਿਹਾ ਸੀ। ਪਾਸ਼ ਤੇ ਸੰਤ ਰਾਮ ਉਦਾਸੀ ਦਾ ਮੇਲ ਹੀ ਕੋਈ ਨੀ, ਉਹਦੀ ਜ਼ਮੀਨ ਸਮਾਨ ਦਾ ਫਰਕ ਆ। ਉਸ ਵਕਤ ਵੀ ਉੱਥੇ ਉਹ ਸ਼ਰਧਾਂਜਲੀ ਭੇਟ ਕਰਨ ਗਿਆ ਸੀ ਆਪਣੇ ਸ਼ਹੀਦਾਂ ਨੂੰ। ਸੋ ਪਾਸ਼ ਜਿਹੜਾ ਹੈਗਾ ਜੜਹੀਣ ਆ, ਇਹਦਾ ਆਪਣੇ ਨਾਇਕਾਂ ਨਾਲ, ਆਪਣੇ ਵਿਰਸੇ ਨਾਲ ਕੋਈ ਵੀ ਵਾਹ ਵਾਸਤਾ ਨਹੀਂ ਸੀ। ਇਸੇ ਕਰਕੇ ਇਹਦਾ ਖਾੜਕੋ ਨਾਲ, ਸਿੱਖ ਲਹਿਰ ਨਾਲ ਕਾਲੀ ਮੋਰਚਾ ਘਰੋਂ ਪੈਦਾ ਹੁੰਦਾ ਸੀ। ਸੰਤ ਰਾਮ ਉਦਾਸੀ ਦੀ ਹਮਾਇਤ ਕਰਦਾ ਸੀਗਾ, ਖਾੜਕੂ ਲਹਿਰ ਦੀ ਵੀ, ਕਾਲੀ ਮੋਰਚੇ ਦੀ ਵੀ। ਸੋ ਦੋਨਾਂ ਵਿੱਚ ਜ਼ਮੀਨ ਸਮਾਨ ਦਾ ਫਰਕ ਆ। ਦੋਨੇ ਨਕਸਲਵਾੜੀ ਲਹਿਰ ਦੀ ਵਿਦਾਇਸ਼ ਆ। ਇਹ ਵੀ ਹੈ ਨਕਸਲਵਾੜੀ ਲਹਿਰ ਦੀ, ਸੰਤ ਰਾਮ ਉਦਾਸੀ ਵੀ ਨਕਸਲਵਾੜੀ ਲਹਿਰ ਦਾ ਇਨਕਲਾਬੀ ਕਵੀ ਆ, ਪਾਸ਼ ਵੀ ਕਵੀ ਆ, ਪਰ ਪਾਸ਼ ਉਦੋਂ ਬਾਰੇ ਗਲਤ ਰਾਹ ਤੇ ਚੱਲ ਗਿਆ, ਸੰਤ ਰਾਮ ਉਦਾਸੀ ਸੀ ਠੀਕ ਆਪਣੇ ਵਿਰਸੇ ਵਾਲੇ ਰਾਹ ਤੇ ਤੁਰਦਾ ਰਿਹਾ ਜੀ। ਸੋ ਰਾਹੀ ਸਾਹਿਬ ਇਹਦੇ ਫਿਲਹਾਲ ਇੰਨਾ ਹੀ ਕਿਹਾ ਜਾ ਸਕਦਾ ਹੈ। ਹਾਂਜੀ, ਸੋ ਰਾਹੀ ਸਾਹਿਬ ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਤੋਂ ਵੀ ਅਹਿਮ ਮਸਲਿਆਂ ਦੇ ਉੱਤੇ ਤੁਹਾਡੇ ਤੋਂ ਇਸੇ ਤਰੀਕੇ ਦੇ ਨਾਲ ਸ਼ਮੂਲੀਅਤ ਕਰਵਾਉਂਦੇ ਰਹੀਏ। ਅੱਜ ਤੁਸੀਂ ਸਾਡੇ ਲਈ ਸਮਾਂ ਕੱਢਿਆ, ਬਹੁਤ ਬਹੁਤ ਮਿਹਰਬਾਨੀ ਜੀ। ਮੇਰੇ ਵੱਲੋਂ ਵੀ ਕੌਮੀ ਆਵਾਜ਼ ਦੇ ਸਰੋਤਿਆਂ ਤੇ ਪ੍ਰਬੰਧਕ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।